ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਆਪਣੇ ਨਾਲ ਅੱਜ ਪੰਥ ਦੇ ਮਹਾਨ ਪ੍ਰਸਿੱਧ ਵਿਦਵਾਨ ਸੰਤ ਗਿਆਨੀ ਹਰੀ ਸਿੰਘ ਜੀ ਉਹ ਜੁੜੇ ਹਨ। ਸੋ ਜੋ ਕਿ ਸੈਮੀਨਾਰ ਹੈ ਸਿੰਘਾਂ ਵੱਲੋਂ ਰੱਖਿਆ ਗਿਆ, ਉਹਦੇ ਵਿੱਚ ਵੀ ਜੋ ਸੰਪਰਦਾਵਾਂ ਹਨ ਉਹਨਾਂ ਦੀ ਕੀ ਵਿਸ਼ੇਸ਼ਤਾ, ਇਸ ਤਰ੍ਹਾਂ ਕੁਝ ਕੁ ਸਵਾਲ ਨੇ ਸੰਗਤ ਵੱਲੋਂ, ਉਹ ਆਪਾਂ ਸਾਧ ਸੰਗਤ ਮਹਾਂਪੁਰਖਾਂ ਨੂੰ ਪੁੱਛਾਂਗੇ ਅਤੇ ਉਹਨਾਂ ਦੇ ਜਵਾਬ ਜਿਸ ਤਰ੍ਹਾਂ ਦੇਣਗੇ। ਅਤੇ ਨਾਲ ਭਾਈ ਜੀਵਨਪਾਲ ਸਿੰਘ ਜੀ, ਗਿਆਨੀ ਜੀਵਨਪਾਲ ਸਿੰਘ ਜੀ, ਉਹ ਇੰਗਲਿਸ਼ ਦੇ ਵਿੱਚ ਸਾਧ ਸੰਗਤ ਜੀ ਟਰਾਂਸਲੇਟ ਕਰਨਗੇ ਅਤੇ ਇਸੇ ਤਰ੍ਹਾਂ ਸਿੰਘ ਰਿਕਾਰਡਿੰਗ ਕਰ ਰਹੇ ਨੇ ਅਤੇ ਬਾਅਦ ਵਿੱਚ ਔਨਲਾਈਨ ਵੀ ਉਹ ਪਾਉਣਾ ਕਰਨਗੇ। ਸੋ ਬਾਬਾ ਜੀ, ਪਹਿਲਾ ਸਵਾਲ ਉਹਨਾਂ ਦਾ ਸਿੰਘਾਂ ਵੱਲੋਂ ਹੈ ਜੀ, ਬਈ ਸੰਪਰਦਾ ਦਾ ਕੀ ਅਰਥ ਹੈ? ਦੇਖੋ ਜੀ, ਕੋਈ ਵੀ ਸ਼ਬਦ ਹੈ ਸਿੰਘ ਜੀ, ਜਿਹੜਾ ਸ਼ਬਦ ਵੀ ਅਸੀਂ ਵਰਤੋਂ ਵਿੱਚ ਲੈ ਕੇ ਆਉਂਦੇ ਹਾਂ, ਅਤੇ ਉਸ ਸ਼ਬਦ ਦੇ ਅਰਥ ਤਾਂ ਜਾਣਨੇ ਚਾਹੀਦੇ ਨੇ। ਬਹੁਤ ਵਧੀਆ ਤੁਹਾਡਾ ਸਵਾਲ ਹੈ। ਮੈਂ ਕਹੂੰਗਾ ਸੈਂਕੜੇ ਸ਼ਬਦ ਇਹੋ ਜਿਹੇ ਨੇ ਜਿਹੜੇ ਅਸੀਂ ਨਿੱਤ ਦੀ ਵਰਤੋਂ ਵਿੱਚ ਤਾਂ ਲਿਆਉਂਦੇ ਹਾਂ, ਪਰ ਉਹਨਾਂ ਦਾ ਅਰਥ ਸਾਨੂੰ ਪਤਾ ਨਹੀਂ ਹੁੰਦਾ ਵੀ ਕੀ। ਇਸ ਸੰਪਰਦਾ ਦੇ ਵਿੱਚ ਇਹੀ ਇੱਕ ਵਿਸ਼ੇਸ਼ਤਾ ਹੈ ਕਿ ਜੋ ਕੁਛ ਵੀ ਪੜ੍ਹਾਇਆ ਜਾਂਦਾ ਹੈ, ਜਿਹੜਾ ਗ੍ਰੰਥ ਪੜ੍ਹਾਇਆ ਜਾਂਦਾ ਪਹਿਲਾਂ ਉਹਦੇ ਅਰਥ ਦੱਸੇ ਜਾਂਦੇ। ਵੀ ਕਿਸੇ ਵੀ ਸ਼ਬਦ ਦਾ ਅਰਥ ਕਰਨਾ, ਨਹੀਂ ਤਾਂ ਫਿਰ ਆਮ ਦੇਖਣ ਵਿੱਚ ਆ ਰਿਹਾ ਵੀ ਸ਼ਬਦ ਦੀ ਪਰਿਭਾਸ਼ਾ ਨਹੀਂ ਹੁੰਦੀ। ਜਿਵੇਂ ਇਤਿਹਾਸ ਹੈ, ਇਤਿਹਾਸ ਦੀ ਕੀ ਪਰਿਭਾਸ਼ਾ ਹੈ, ਅਤੇ ਜਦੋਂ ਪੁੱਛੋ ਫਿਰ ਉਹ ਗੱਲ ਬਣਦੀ ਨਹੀਂ। ਆਪਾਂ ਉਸ ਰੀਤ ਦੇ ਨਾਲ ਇਹਦਾ ਮੈਂ ਜਵਾਬ ਦੇਣਾ ਚਾਹੂੰਗਾ ਤੁਹਾਨੂੰ ਵੀ ਸੰਪਰਦਾ ਦਾ ਅਰਥ ਕੀ ਹੈ। ਤੁਹਾਡਾ ਇਹੀ ਸਵਾਲ। ਅਤੇ ਅਰਥ ਦੀ ਇੱਕ ਪੁਰਾਤਨ ਮਰਜ਼ਾਦਾ ਹੈ, ਇੱਕ ਰੀਤ ਹੈ ਕਿ ਜਿਹੜਾ ਵੀ ਤੁਸੀਂ ਪਦ ਇਸਤੇਮਾਲ ਕਰਨਾ ਹੈ, ਸੰਗਤ ਕਰਨਾ ਹੈ, ਸੁਤੇਸਿਤ ਕਰਨਾ ਹੈ, ਖਾਸ ਕਰਕੇ ਜਿਹੜੇ ਵਿਆਖਿਆਕਾਰ ਨੇ ਉਹਨਾਂ ਵਾਸਤੇ ਵਿਧੀ ਵਿਧਾਨ ਦੱਸਦਾ ਹੈ ਵੀ ਜਿਹੜੇ ਵੀ ਸ਼ਬਦ ਦੇ ਤੁਸੀਂ ਪਦ ਦੇ ਅਰਥ ਕਰਨੇ ਨੇ, ਉਹ ਇੱਕ ਪੁਰਾਤਨ ਮਰਜ਼ਾਦਾ, ਕੋਈ ਅੱਜ ਦੀ ਨਹੀਂ ਹੈ। ਸਿਮਰਤੀਆਂ ਦੇ ਵਿੱਚ ਇਹ ਗੱਲ ਗੁੰਥਨ ਕੀਤੀ ਗਈ ਹੈ। ਭਾਵੇਂ ਉਹ ਗੱਲ ਸ਼ਬਦ ਪੜ੍ਹਨ ਦੇ ਨਾਲ ਸਮਝ ਨਹੀਂ ਆਏਗੀ, ਪਰ ਮੈਂ ਨਾਲ ਬੇਨਤੀ ਕਰ ਦੂੰਗਾ, ਜਿਵੇਂ ਇੰਗਲਿਸ਼ ਦੇ ਪਦ ਤੁਹਾਡੇ ਮੈਨੂੰ ਨਹੀਂ ਸਮਝ ਆਉਂਦੇ, ਸ਼ਾਇਦ ਇਹ ਵੀ ਤੁਹਾਨੂੰ ਨਾ ਔਕਣ ਸਮਝ ਆਵੇ, ਪਰ ਜਿਹਦੇ ਸਮਝ ਆਵੇ ਉਹਦਾ ਧੰਨਵਾਦ ਵੀ ਹੋਏਗਾ। ਸੂਤਰ ਹੈ ਪਦੇਹ ਸ਼ਦਾ ਪਦਾਰਥਕਤ ਵਿਗ੍ਰਹਿ ਵਾਕੇ ਯੋਜਨ ਅਖਿਪਿਓ ਅਤ ਸਮਾਧਾਨ ਖਟ ਬਿਨੋ ਵਿਆਖਿਅਮ ਸਿਮਰਤ। ਉਸੇ ਤਰ੍ਹਾਂ ਲੱਗਦੀ ਨਾ ਗੱਲ, ਜਿਵੇਂ ਤੁਸੀਂ ਇੰਗਲਿਸ਼ ਦੇ ਬੋਲਦੇ ਹੁੰਦੇ, ਮੈਨੂੰ ਲੱਗਦੀ ਹੈ ਅਤੇ ਤੁਹਾਨੂੰ ਵੀ ਐਂ ਲੱਗਦੀ ਹੋਊਗੀ। ਉਹ ਐਸਾ ਹੈ ਵੀ ਜਿਹੜੇ ਪਦ ਦੇ ਅਰਥ ਕਰਨੇ ਹੈ, ਅਰਥ ਕਰਨ ਤੋਂ ਪਹਿਲਾਂ ਉਹਨੂੰ ਪਦ ਛੇਦ ਕਰ ਲਓ। ਪਹਿਲਾ ਨਿਯਮ ਹੈ ਇਸ ਦਾ, ਜਿਵੇਂ ਸੰਪਰਦਾ ਪਦ ਨੂੰ ਮੈਂ ਪਦ ਛੇਦ ਕਰੂੰਗਾ, ਮੈਂ ਤਾਂ ਹੀ ਕਰ ਰਿਹਾ ਪਦੇਹ ਸ਼ਦਾ ਪਦਾਰਥ ਕਰ, ਫਿਰ ਉਹਦੇ ਪਦ ਦੇ ਅਰਥ ਦੱਸੋ। ਉਹਨੂੰ ਪਹਿਲਾਂ ਤਾਂ ਅਲੱਗ-ਅਲੱਗ ਕੀਤਾ ਨਾ, ਜਿਵੇਂ ਪਦ ਛੇਦ ਸਰੂਪ ਹੈ ਜੀ, ਇਹ ਸੰਯੋਗਤ ਹੈ ਬੀੜ, ਅਤੇ ਸ਼ਬਦ ਨੂੰ ਅਲੱਗ-ਅਲੱਗ ਕਰ ਲੈਣਾ, ਅਤੇ ਫਿਰ ਉਹਦੇ ਪਦ ਅਰਥ ਦੱਸੋ। ਫਿਰ ਸੰਧੀ ਪ੍ਰਛੇਦ ਕਰਕੇ ਵਿਆਕਰਨ ਦੇ ਅਨੁਸਾਰ ਵਿਉਤਪਤੀ ਕਰਨੀ ਇਤਿਆਦਿ ਕਹਿੰਦੇ ਇਹ ਨਿਯਮਨ। ਆਪਾਂ ਇਹਨੂੰ ਗੱਲ ਨੂੰ ਛੱਡ ਦਈਏ ਕਿਉਂਕਿ ਲੰਮੀਆਂ ਗੱਲ। ਇਸ ਰੀਤ ਦੇ ਅਨੁਸਾਰ ਜੋ ਤੁਸੀਂ ਇਹ ਸਵਾਲ ਕੀਤਾ ਹੈ ਵੀ ਸੰਪਰਦਾ ਦਾ ਅਰਥ ਕੀ ਹੈ, ਸੰਸਕ੍ਰਿਤ ਦੇ ਵਿੱਚ ਇੱਕ ਇਹ ਰੀਤ ਹੈ ਕਿ ਸੱਸੇ ਦੇ ਉੱਤੇ ਟਿੱਪੀ ਲੱਗੀ ਹੋਵੇ ਨਾ, ਸੰਗ ਸ਼ਬਦ ਹੋਵੇ, ਉਹਦਾ ਅਰਥ ਬਣਦਾ ਭਲੀ ਪ੍ਰਕਾਰ, ਚੰਗੀ ਰੀਤ, ਚੰਗਾ ਢੰਗ। ਸੰਗ ਅਤੇ ਫਿਰ ਪਰ ਸ਼ਬਦ ਹੈ, ਇਹਦੇ ਇਹ ਤਿੰਨ ਪਦ ਨੇ ਜੀ। ਸੰਪਰਦਾ ਦੇ ਤਿੰਨ ਪਦ ਬਣਦੇ ਆ, ਇੱਕ ਸੰਗ, ਇੱਕ ਪਰ, ਇੱਕ ਦਾ। ਸੰਪਰਦਾ ਸੰਗ ਦਾ ਅਰਥ ਹੈ ਭਲੀ ਪ੍ਰਕਾਰ, ਚੰਗੀ ਰੀਤ। ਪਰ ਦਾ ਅਰਥ ਹੈ ਵਿਸ਼ੇਸ਼ ਕਰਕੇ। ਦਾ ਅਰਥ ਹੈ ਦੇਣਾ। ਹੁਣ ਇਹਦੇ ਵਿੱਚੋਂ ਅਰਥ ਨਿਕਲੇਗਾ ਜੋ ਚੰਗੀ ਢੰਗ ਦੇ ਨਾਲ, ਚੰਗੀ ਰੀਤ ਦੇ ਨਾਲ, ਅਤੇ ਗੁਰੂ ਸਾਹਿਬ ਜੀ ਦਾ ਉਪਦੇਸ਼ ਔਰ ਗੁਰਮਤਿ ਦੀ ਵਿਦਿਆ ਦਾ ਜਿਹੜਾ ਅੱਗੇ ਦੇਣਾ ਹੈ, ਇਹ ਜਿਹੜਾ ਐਸਾ ਕਰਤੱਵ ਕਰਦਾ ਹੈ ਅਤੇ ਉਹ ਐਸੇ ਗੁਰੂ ਨਾਨਕ ਦੇ ਘਰ ਦੇ ਵਿੱਚ ਗੁਰੂ ਨਾਨਕ ਦੀਆਂ ਸੰਪਰਦਾ ਕਹਾਉਂਦੀਆਂ। ਸੰਪਰਦਾ ਹੋਰ ਵੀ ਹੈਗੀ,
ਪਰ ਸਾਡੇ ਗੁਰੂ ਨਾਨਕ ਸਾਹਿਬ ਦੇ ਘਰ ਦੀ ਸੰਪਰਦਾ ਉਹ ਹੈ ਜਿਹੜਾ ਗੁਰਮਤਿ ਅਨੁਸਾਰ ਤੇ ਜਿਹੜਾ ਪੂਰੇ ਢੰਗ ਤਰੀਕੇ ਦੇ ਨਾਲ ਜੋ ਗੁਰੂ ਦੀ ਮਰਿਆਦਾ ਹੈ ਉਹਦੇ ਅਨੁਸਾਰ ਵਿਦਿਆ ਦਾ ਔਰ ਗੁਰੂ ਦੇ ਉਪਦੇਸ਼ ਦਾ ਦਾਨ ਦਿੰਦਾ ਕਰਦਾ, ਅਤੇ ਉਹਨੂੰ ਕਹਿੰਦੇ ਨੇ ਸੰਪਰਦਾ। ਸੰਪਰਦਾ ਦਾ ਮੁੱਖ ਕੰਮ ਇਹ ਹੈ ਕਿ ਗੁਰੂ ਨਾਨਕ ਦੇ ਘਰ ਦਾ ਪ੍ਰਚਾਰ ਕਰਨਾ, ਗੁਰੂ ਦੇ ਉਪਦੇਸ਼ ਦਾ ਅਤੇ ਵਿਦਿਆ ਦਾ ਅੱਗੇ ਪ੍ਰਦਾਨ ਕਰਨਾ। ਅਤੇ ਜਿਹੜਾ ਹੁਣ ਸਕੂਲਾਂ ਦੇ ਵਿੱਚ ਅਸਲ ਦੇ ਵਿੱਚ ਹੈ ਤਾਂ ਉਹੀ ਕੰਮ, ਪਰ ਇਹ ਨਾਮ ਬਦਲੇ ਹੋਏ ਹੈ। ਉੱਥੇ ਇਕੱਲੀ ਵਿਦਿਆ ਪੜ੍ਹਾਈ ਜਾਂਦੀ, ਗੁਰੂ ਦਾ ਉਪਦੇਸ਼ ਨਹੀਂ। ਇੱਥੇ ਗੁਰੂ ਦਾ ਉਪਦੇਸ਼ ਵੀ ਔਰ ਗੁਰੂ ਦੇ ਉਪਦੇਸ਼ ਦੇ ਨਾਲ ਵੀ ਗੁਰੂ ਘਰ ਦੀ ਵਿਦਿਆ ਦਾ ਜਿੱਥੇ ਪ੍ਰਦਾਨ ਕੀਤਾ ਜਾਵੇ ਉਹਨੂੰ ਕਹਿੰਦੇ ਸੰਪਰਦਾ। ਪੁਰਾਤਨ ਰਹੁ ਰੀਤ ਅਨੁਸਾਰ ਅਤੇ ਉਹ ਅੱਗੇ ਤੋਂ ਅੱਗੇ ਪਰੰਪਰਾ ਅਨੁਸਾਰ ਜਿਹੜੀ ਰੀਤ ਹੈ ਉਹਦੇ ਉਹ ਸਿਸਟਮ ਦੇ ਨਾਲ ਪੜ੍ਹਾਉਣਾ। ਇਹ ਦੋ ਚੀਜ਼ਾਂ ਇਹਨੂੰ ਸੰਪਰਦਾ। So we're very blessed to have Baba Hari Singh Ji, Randhawe Wale. And the first question that was asked is that what is the arth of Samparda? And Mahapurush started off by talking about very often when we use certain words, for example, itihas, we use that word very commonly, but we don't even know what the actual arth of that is. So the first stage is that means to separate the words. So for example, itihas, you would separate that into iti and has. And the same thing here, the word Samparda is split into three parts. The first is sasse tippi, which is sung, and that means a pali prakar. So in English, that would be in a proper way. And then par and da. So par would be vishesh karke and da is a dena. So changi ਢੰਗ ਰੀਤ ਨਾਲ ਗੁਰੂ ਦਾ ਉਪਦੇਸ਼ ਅੱਗੇ ਦੇਣਾ. So what that means is that passing on that treasure, that vidya, or the upadesh, the teachings of the Guru, from one generation to the next generation, that's the Samparda. And what the groups or the Mahapurush who have been doing that, they have come to be known as Sampardas. But the actual arth of Samparda is to pass on that vidya, to pass on that knowledge. That the divine knowledge from the time of Guru Gobind Singh Ji Maharaj, that's been passed on from one Giani to the other Giani. And today we're hearing that same arth in the Sampardas. So that's the arth of Samparda. What Mahapurush said is that any word, the arth of it is made by splitting it, padched karke, and by doing that to three parts, we've heard the arth of Samparda. ਅਗਲਾ ਸਵਾਲ ਬਾਬਾ ਜੀ, ਉਹ ਕਹਿੰਦੇ ਵੀ ਜਿਹੜੀਆਂ ਮੁੱਖ ਸੰਪਰਦਾਵਾਂ ਕਿਹੜੀਆਂ ਨੇ ਅਤੇ ਉਹ ਗੁਰੂ ਕਾਲ ਨਾਲ ਜਾਂ ਗੁਰੂ ਸਾਹਿਬ ਜੀ ਦੇ ਸਮੇਂ ਤੋਂ ਕਿਵੇਂ ਚੱਲੀਆਂ ਆ ਰਹੀਆਂ, ਵੀ ਕੀ ਉਹਨਾਂ ਦਾ ਸੰਬੰਧ ਹੈ ਗੁਰੂ ਸਾਹਿਬ ਜੀ ਨੇ ਜਾਂ ਮਹਾਰਾਜ ਜੀ ਨੇ ਕਿਵੇਂ ਤੋਰੀਆਂ? ਹਾਂਜੀ, ਇਹਨਾਂ ਦਾ ਸੰਬੰਧ ਗੁਰੂ ਸਾਹਿਬ ਦੇ ਨਾਲ ਇਸ ਤਰ੍ਹਾਂ ਹੈ ਅਤੇ ਜਿਸ ਤਰ੍ਹਾਂ ਪਾਣੀ ਦਾ ਸੰਬੰਧ ਆਪਣੇ ਪਾਣੀ ਦੇ ਸੋਮੇ ਨਾਲ ਹੈ, ਅਤੇ ਜਿਵੇਂ ਬੱਦਲਾਂ ਦੇ ਵਿੱਚੋਂ ਬੱਦਲਾਂ ਦੀਆਂ ਬੂੰਦਾਂ ਦਾ ਸੰਬੰਧ ਹੈ, ਜਿਵੇਂ ਸੂਰਜ ਦੇ ਨਾਲ ਸੂਰਜ ਦੀਆਂ ਕਿਰਨਾਂ ਦਾ ਸੰਬੰਧ ਹੈ, ਇਸੇ ਤਰ੍ਹਾਂ ਇਹਨਾਂ ਸੰਪਰਦਾ ਦਾ ਗੁਰੂ ਸਾਹਿਬ ਦੇ ਨਾਲ ਸੰਬੰਧ ਹੈ। ਅਤੇ ਜਿਹੜੀਆਂ ਗੁਰੂ ਸਾਹਿਬ ਤੋਂ ਚੱਲੀਆਂ ਸੰਪਰਦਾ, ਉਹਨਾਂ ਦਾ ਮਤਲਬ ਹੈ ਤੁਹਾਡਾ? ਹਾਂਜੀ, ਗੁਰੂ ਸਾਹਿਬ ਜੀ ਤੋਂ ਚੱਲੀਆਂ। ਅਤੇ ਦੇਖੋ, ਸੰਪਰਦਾ ਸ਼ਬਦ ਜਿਹੜਾ ਹੈ ਇਹ ਪਹਿਲਾਂ ਤੋਂ ਚੱਲਿਆ ਆ ਰਿਹਾ, ਕੋਈ ਗੁਰੂ ਕਾਲ ਦੇ ਵੇਲੇ ਤੋਂ ਵੀ ਨਹੀਂ, ਪਰ ਆਪਣੇ ਗੁਰੂ ਸਾਹਿਬ ਦੇ ਨਾਲ ਸੰਬੰਧਿਤ ਜਿਹੜੀਆਂ ਸੰਪਰਦਾ ਉਹਦੀ ਗੱਲ ਹੈ। ਸਭ ਤੋਂ ਪਹਿਲਾਂ ਇਹ ਜਿਹੜੀਆਂ ਸੰਪਰਦਾ ਦਾ ਸ਼ੁਰੂਆਤ ਗੁਰੂ ਨਾਨਕ ਸਾਹਿਬ ਤੋਂ ਹੁੰਦਾ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜਿਹੜੀ ਸੰਪਰਦਾ ਚਲਾਈ ਹੈ ਉਹ ਨਿਰਮਲ ਪੰਥ ਮਹਾਰਾਜ ਸਾਹਿਬ ਨੇ ਚਲਾਇਆ। ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਨਿਰਮਲ ਦਾ ਮਤਲਬ ਹੈ ਸ਼ੁੱਧ, ਮੈਲ ਤੋਂ ਰਹਿਤ, ਜਿਹਦੇ ਵਿੱਚ ਵਹਿਮਾਂ ਦੇ, ਭਰਮਾਂ ਦੇ, ਪਖੰਡਾਂ ਦੇ ਇਹ ਕੋਈ ਮੈਲ ਨਾ ਹੋਵੇ, ਜਿਹਦੇ ਵਿੱਚ ਰੱਬ ਦਾ ਸ਼ਰੀਕ ਬਣਾ ਕੇ ਰੱਬ ਦੀ ਪੂਜਾ ਕਿਤੇ ਪੱਥਰਾਂ ਦੀ ਨਾ ਹੋਵੇ, ਫੋਟੋਆਂ ਦੀ ਨਾ ਹੋਵੇ, ਅਤੇ ਨਿਰੋਲ ਪਰਮਾਤਮਾ ਦਾ ਚਿੰਤਨ ਹੋਵੇ, ਅਤੇ ਏਕੋ ਪਰਮੇਸ਼ਰ ਵਾਹਿਗੁਰੂ ਦਾ ਚਿੰਤਨ ਕੀਤਾ ਜਾਏ। ਪੂਜੋ ਰਾਮ ਏਕ ਹੀ ਦੇਵਾ। ਅਤੇ ਉਹ ਗੁਰੂ ਨਾਨਕ ਸਾਹਿਬ ਜੀ ਨੇ ਜਿਹੜੀ ਸੰਪਰਦਾ ਚਲਾਈ ਹੈ, ਅਸਲ ਵਿੱਚ ਇਹ ਚਾਰਕ ਸੰਪਰਦਾ ਨੇ ਮੁੱਖ ਰੂਪ ਦੇ ਨੇ। ਉਹਦੇ 'ਚ ਨਿਰਮਲ ਸੰਪਰਦਾ ਔਰ ਉਦਾਸੀਨ ਸੰਪਰਦਾ, ਨਿਹੰਗ ਸਿੰਘ ਸੰਪਰਦਾ ਅਤੇ ਗ੍ਰਸਤੀ ਸੰਪਰਦਾ,
ਇਹ 4 ਪ੍ਰਣਾਲੀਆਂ ਨੂੰ ਗੁਰੂ ਨਾਨਕ ਦੇ ਨਾਲ ਇਹ ਸੰਬੰਧ ਅਨੁਸਾਰ ਹੈ। ਇਹ ਮਹਾਰਾਜ ਸਾਹਿਬ ਜੀ ਨੇ ਜਿਹੜਾ ਨਿਰਮਲ ਪੰਥ ਚਲਾਇਆ ਹੈ, ਤੇ ਉਹਦੇ 'ਚ ਫਿਰ ਇਹ ਨਿਰਮਲ ਪੰਥ ਦੀ ਗੁਰੂ ਸਾਹਿਬ ਜੀ ਆਪ ਪ੍ਰਚਾਰ ਕਰਦੇ ਰਹੇ, ਤੇ ਅੱਗੇ ਭਾਈ ਲਹਿਣਾ ਜੀ ਨੂੰ ਆਪਣੀ ਥਾਂ 'ਤੇ ਗੁਰਦਾ ਗੱਦੀ ਦੇ ਕੇ ਗੁਰੂ ਸਰੂਪ ਵਿੱਚ ਸਥਾਪਨ ਕਰ ਦਿੱਤਾ। ਉਹ ਨਿਰਮਲ ਪੰਥ ਨੂੰ ਅੱਗੇ ਉਹਨਾਂ ਨੇ ਤੋਰਿਆ। ਪੀੜ੍ਹੀ ਦਰ ਪੀੜ੍ਹੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਉਸੇ ਨਿਰਮਲ ਪੰਥ ਦਾ ਨਾਂ ਖਾਲਸਾ ਪੰਥ ਰੱਖਿਆ। ਖਾਲਸਾ ਪੰਥ ਔਰ ਨਿਰਮਲ ਪੰਥ, ਇਹਨਾਂ ਦੋਨਾਂ ਦੇ ਅਰਥ ਜਿਹੜੇ ਬੜੇ ਨੇੜੇ ਨੇੜੇ। ਪੰਥ ਦਾ ਅਰਥ ਰਸਤਾ ਹੁੰਦਾ ਹੈ, ਮੈਲ ਤੋਂ ਰਹਿਤ ਰੱਬ ਨੂੰ ਮਿਲਣ ਦਾ ਰਸਤਾ। ਖਾਲਸ ਜਿਹਦੇ 'ਚ ਕੋਈ ਮਿਲਾਵਟ ਨਹੀਂ, ਅਕਾਲ ਪੁਰਖ ਨੂੰ ਮਿਲਣ ਦਾ ਰਸਤਾ, ਇਹਦੇ 'ਚ ਕੋਈ ਬਹੁਤਾ ਫਰਕ ਨਹੀਂ। ਨਿਰਮਲ ਪੰਥ ਹੀ ਅੱਗੇ ਚੱਲ ਕੇ ਖਾਲਸਾ ਪੰਥ ਹੋਇਆ। ਪਰ ਫਿਰ ਵੀ ਮਹਾਰਾਜ ਸਾਹਿਬ ਜੀ ਨੇ ਪਹਿਲਾਂ ਆਪਾਂ ਮੁੱਢ ਤੋਂ ਛੱਡਣਾ ਦਈਏ ਗੱਲ ਵੀ ਜਿਹੜਾ ਉਦਾਸੀਨ ਸੰਪਰਦਾ ਹੈ, ਇਹ ਉਦਾਸੀਨ ਸੰਪਰਦਾ ਕਿੱਥੋਂ ਸ਼ੁਰੂ ਹੁੰਦੀ ਹੈ? ਗੁਰੂ ਨਾਨਕ ਸਾਹਿਬ ਮਹਾਰਾਜ ਨੇ, ਤੁਸੀਂ ਸਾਰੇ ਪੜ੍ਹੇ ਲਿਖੇ ਨੌਜਵਾਨ, ਤੁਹਾਡੇ ਵਿੱਚ ਗਿਆਨੀ ਸਿੰਘ ਤੇ ਇੱਧਰ ਸਵਾਲ ਕਰਨ ਵਾਲੇ ਵੀ ਬੜੇ ਤਕੜੇ ਗਿਆਨੀ ਨੇ, ਇਹ ਜਿਹੜੇ ਕਥਾਵਾਚਕ ਵਿਦਵਾਨ, ਇਹ ਇੱਧਰ ਗਿਆਨੀ ਜੀ ਜਿਹੜੇ ਇੰਗਲਿਸ਼ ਦੇ ਵਿੱਚ ਆਪ ਜੀ ਨੂੰ ਦੱਸ ਰਹੇ ਨੇ, ਇਹ ਵੀ ਚੰਗੇ ਸੂਝਵਾਨ ਵਿਦਵਾਨ। ਤੇ ਗੁਰੂ ਨਾਨਕ ਸਾਹਿਬ ਜੀ ਨੇ 4 ਉਦਾਸੀਆਂ ਧਾਰਨ ਕੀਤੀਆਂ, ਪੂਰਬ, ਪੱਛਮ, ਉੱਤਰ, ਦੱਖਣ। ਤੇ ਸਤਿਗੁਰੂ ਮਹਾਰਾਜ ਸਾਹਿਬ ਜੀ ਦੇ ਜਦੋਂ ਉਦਾਸੀ ਬਾਣਾ ਧਾਰਨ ਕੀਤਾ ਹੈ, ਜਿਹਦੀ ਗਵਾਹੀ ਭਾਈ ਸਾਹਿਬ ਭਾਈ ਗੁਰਦਾਸ ਜੀ ਦਿੰਦੇ ਨੇ। ਤੇ ਜਿਹੜੇ ਲੋਕ ਅੱਜ ਕਹਿੰਦੇ ਨੇ ਜੀ ਇਹ ਭੇਖੀ, ਇਹ ਫਲਾਨਾ ਬਾਣਾ ਪਾਈ ਨੂੰ ਦੇਖਣ ਕਹਿੰਦੇ ਜੀ ਮਹਾਰਾਜ ਦਾ ਤਾਂ ਹੁਕਮ ਨਹੀਂ। ਇਹਨਾਂ ਦਾ ਮਤਲਬ ਹੈ ਜੇ ਪੈਂਟ ਪਾਈ ਹੋਵੇ ਫਿਰ ਤਾਂ ਨਹੀਂ ਕੋਈ ਤਕਲੀਫ ਹੁੰਦੀ ਇਹਨਾਂ ਨੂੰ, ਚੋਲਾ ਪਾਇਆ ਵਾ ਹੋਵੇ ਫਿਰ ਬੜੀ ਤਕਲੀਫ ਹੋ ਜਾਂਦੀ। ਆਖੇ ਜਿਹਦੇ ਭੇਖ ਹੈ, ਮਹਾਰਾਜ ਨੇ ਤਾਂ ਭੇਖਾਂ ਤੋਂ ਸਾਨੂੰ ਪਰੇ ਕੀਤਾ। ਤੇ ਤੁਸੀਂ ਅੰਗਰੇਜ਼ਾਂ ਦਾ ਬਾਣੇ 'ਤੇ ਵਿਸ਼ਵਾਸ ਕਰਦੇ ਹੋ, ਅਸੀਂ ਗੁਰੂ ਦੇ ਬਾਣੇ 'ਤੇ ਵਿਸ਼ਵਾਸ ਕਰਦੇ। ਇਹਦਾ ਤਾਂ ਸਾਨੂੰ ਨਹੀਂ ਚਾਹੀਦਾ ਆਪਸ ਵਿੱਚ ਹੀ। ਜੇ ਕੋਈ ਜੋਬ ਕਰਦਾ ਹੈ, ਕਿਸੇ ਤਰ੍ਹਾਂ ਦੀ ਨੌਕਰੀ ਕਰਦਾ, ਵਣਜ ਕਰਦਾ, ਉੱਥੇ ਉਹਨੂੰ ਇਹੋ ਜਿਹਾ ਪਹਿਰਾਵਾ ਪਾਉਣਾ ਪੈਂਦਾ। ਉਹਦੇ 'ਤੇ ਕੋਈ ਚੋਲੇ ਵਾਲਾ ਵੀਰ ਇਹ ਨਹੀਂ ਕਹਿ ਸਕਦਾ ਤੂੰ ਇਹ ਗਲਤ ਕਰ ਰਿਹਾ, ਉਹਦੀ ਆਪਣੀ ਮਜਬੂਰੀ। ਪਰ ਜਿਹੜਾ ਗੁਰੂ ਦਾ ਬਾਣਾ ਸਿਆ ਉਹਨੂੰ ਪੈਂਟ ਵਾਲਾ ਨਹੀਂ ਕਹਿ ਸਕਦਾ। ਇਹ ਦੋਨਾਂ ਦੀ ਗਲਤੀ ਹੋਊਗੀ ਇੱਕ ਦੂਜੇ ਨੂੰ ਕਹਿਣ। ਹੁਣ ਭਾਈ ਗੁਰਦਾਸ ਸਾਹਿਬ ਕਹਿੰਦੇ ਨੇ ਬਾਬੇ ਭੇਖ ਬਣਾਇਆ, ਤੁਸੀਂ ਕਹਿੰਦੇ ਹੋ ਭੇਖਾਂ 'ਤੇ ਪਰੇ ਹੋ ਜਾਓ। ਭਾਈ ਗੁਰਦਾਸ ਤਾਂ ਕਹਿੰਦੇ ਗੁਰੂ ਨੇ ਆਪ ਭੇਖ ਬਣਾਇਆ। ਬਾਬੇ ਭੇਖ ਬਣਾਇਆ, ਉਦਾਸੀ ਕੀ ਰੀਤ ਚਲਾਈ। ਫਿਰ ਇਹਦਾ ਅਰਥ ਕੀ ਹੈ? ਅਸੀਂ ਕਿਤੇ ਨਾ ਕਿਤੇ ਕੀ ਇਹ ਗਲਤੀ ਨਹੀਂ ਕਰ ਰਹੇ? ਇਹ ਜਦੋਂ ਅਸੀਂ ਕਹਿੰਦੇ ਵੀ ਬਾਬਾ ਸ੍ਰੀ ਚੰਦ ਤੋਂ ਉਦਾਸੀ ਚੱਲੇ, ਅਸੀਂ ਮੁੱਢ ਛੱਡ ਦਿੱਤਾ। ਮੁੱਢ ਗੁਰੂ ਨਾਨਕ ਹੈ, ਨਾਨਕ ਪਿਆ ਉਦਾਸੀ। ਉਦਾਸੀ ਦਾ ਮਤਲਬ ਕੀ ਹੈ ਜੀ? ਉਪਰਾਮਤਾ, ਵਿਰਕਤਤਾ, ਜਿਹਦੇ 'ਚ 2 ਗੁਣ ਹੋਣ। ਇੱਕ ਤਾਂ ਐਡਾ ਤਿਆਗੀ ਹੋਵੇ ਕੋਈ ਪਦਾਰਥ ਨਾ ਗ੍ਰਹਿਣ ਕਰਦਾ ਹੋਵੇ, ਇੱਕ ਸੰਸਾਰ ਵੱਲੋਂ ਬਿਰਤੀ ਉਦਾਸੀਨ ਹੈ, ਜਿਹੜੀ ਸੰਸਾਰ ਵੱਲੋਂ ਉਪਰਾਮਤਾ ਹੈ। ਤੇ ਇਹ ਮਹਾਰਾਜ ਸਾਹਿਬ ਜੀ ਨੇ ਐਸੀ ਵਿਰਕਤਤਾ ਤੇ ਉਦਾਸੀ ਤਾਂ ਤੁਹਾਡੇ ਲਈ ਜ਼ਿਆਦਾ ਹੋ ਜਾਊਗਾ, ਨਾਲ ਦੀ ਨਾਲ ਕਰੇਗਾ ਹੈ ਜੀ। ਹਾਂ, ਫਿਰ ਜ਼ਿਆਦਾ ਔਖਾ ਹੋ ਜੂ ਤੁਹਾਨੂੰ। ਮੈਂ ਇੱਥੇ ਤੱਕ ਕਰ ਲਓ, ਤੇ ਅੱਗੇ ਚੱਲਦੇ ਹਾਂ। So the question is that what are the pramukh sampradava in the Panth, and these sampardas, how do they join to Guru Sahib? And Baba Ji started off by saying that just like the water's relation is with the clouds, jira pani te badla da sanbandh, and the rays of the sun to the sun, just like the kiran, the rays and the suraj. So there's no difference. These come from Guru Sahib. And Baba Ji started by saying the first samprada which we can see is that Guru Nanak Dev Ji Maharaj themselves, they started Nanak Nirmal Panth chalaya. And that Nirmal Panth, Nirmal means mel to rahat, without any sort of milavat in it. And the Guru Gobind Singh Ji Maharaj gave that Nirmal Panth the name of Khalsa. So that samprada is in one way a samprada which we can see. But then there's 4 pramukh or main sampradas which we hear of in Itihas. We have the Nirmal Samparda, the Udasi Samparda, the Nihang Singh, we have Seva Panthi and so on. And the Udasi Samparda, Baba Ji started by saying that where the Udasi Samparda is linked to Baba Sri Chand Ji,
But at the same time, Guru Nanak Dev Ji Maharaj did 4 Udasiyan. And in Bhai Gurdas Ji's Vara as well, they give that pankti ke Babe Pekh Banaya Udasi di Reet Jalai. That Guru Nanak Dev Ji Maharaj in Upramta, because they left everything, they left behind their household, they left behind their work, everything, their children, and they went to spread the word of Vaheguru Akal Purakh. So up to here, Babaji's talked about that Udasi Samparda. Later on, Baba Siri Chandji then took on that aspect of Guru Nanak Dev Ji's life, which was the Upramta. So that's how that Samparda started. And that's the first Pramukh Samparda, the first Samparda in our Panth, which is Baba Siri Chandji. Then later on took on that Samparda's name and it became known as the Udasi Panth. ਹਾਂਜੀ, ਉਹਦੇ 'ਚ ਐਸਾ ਹੈ ਵੀ ਜੋ ਇਹ ਵਿਚਾਰ ਹੈ ਵੀ ਜਿਹੜੇ ਕਹਿੰਦੇ ਆ ਵੀ ਬਾਬਾ ਸ੍ਰੀ ਚੰਦ ਤੋਂ ਇਹ ਉਦਾਸੀ ਭੇਗ ਚੱਲਿਆ, ਮੈਂ ਇਹ ਗੱਲ ਕਹਿ ਰਿਹਾ ਸੀ, ਇਹ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਉਦਾਸੀ ਬਾਣਾ ਪਹਿਨਿਆ ਔਰ 4 ਵਾਰ ਉਦਾਸੀ ਭੇਖ ਧਾਰਨ ਕਰਕੇ ਹਿੰਦੁਸਤਾਨ ਦਾ ਭਰਮਣ ਕੀਤਾ। ਉਸ ਤੋਂ ਬਾਅਦ ਕਰਤਾਰਪੁਰ ਜਦੋਂ ਮਹਾਰਾਜ ਸਾਹਿਬ ਜੀ ਆ ਗਏ ਅਤੇ ਉੱਥੇ ਫਿਰ ਭਾਈ ਗੁਰਦਾਸ ਦੀ ਫਿਰ ਅੱਗੇ ਮੈਂ 19 ਪੰਕਤੀ ਆਪ ਨਾਲ ਸਾਂਝੀ ਕਰਦਾ ਵੀ ਥੋੜ੍ਹਾ ਜਿਹਾ ਟਾਈਮ ਬਚਾਇਆ ਜਾਵੇ। ਉਹਦੇ 'ਚ ਬਾਤ ਇਹ ਹੈ ਵੀ ਅੱਗੇ ਭਾਈ ਸਾਹਿਬ ਜੀ ਕਹਿੰਦੇ ਨੇ ਅਤੇ ਜਦੋਂ ਕਰਤਾਰਪੁਰ ਸਾਹਿਬ ਮਹਾਰਾਜ ਸਾਹਿਬ ਜੀ 10 ਸਾਲ ਤੋਂ ਵੀ ਵੱਧ ਦਾ ਸਮਾਂ, ਕੁਛ ਇਤਿਹਾਸਕਾਰ ਵੱਧ ਘੱਟ ਵੀ ਦੱਸਦੇ ਹੈ, ਉੱਥੇ ਖੇਤੀਆਂ ਕੀਤੀਆਂ, ਧਰਮ ਦੀ ਕਿਰਤ ਕੀਤੀ। ਉੱਥੇ ਫਿਰ ਭਾਈ ਸਾਹਿਬ ਲਿਖਦੇ ਨੇ ਭੇਖ ਉਦਾਸੀ ਸਕਲ ਉਤਾਰਾ। ਉਹ ਬਾਣਾ ਜਿਹੜਾ ਸੀ, ਕਿਉਂਕਿ ਗ੍ਰਸਤੀ ਉਦਾਸੀਨ ਰਹੇ, ਉਹ ਖੇਤੀ ਨਹੀਂ ਕਰ ਸਕਦਾ, ਨੌਕਰੀ ਨਹੀਂ ਕਰ ਸਕਦਾ, ਵਣਜ ਨਹੀਂ ਕਰ ਸਕਦਾ। ਇਸ ਕਰਕੇ ਉਹ ਜਦੋਂ ਜਿਹੋ ਜਿਹਾ ਕਰਤੱਵ ਕੀਤਾ ਉਹ ਅਪਰਾਮਤਾ ਨਾਲ ਕੀਤਾ, ਤਿਆਗ ਨਾਲ ਕੀਤਾ, ਅਤੇ ਫਿਰ ਮਹਾਰਾਜ ਸਾਹਿਬ ਨੇ ਖੇਤੀ ਕਰ ਲਈ। ਜਦੋਂ ਉਦਾਸੀ ਬਾਣਾ ਲਾ ਦਿੱਤਾ ਮਹਾਰਾਜ ਨੇ, ਮੈਂ ਇੱਥੇ ਇੱਕ ਗੱਲ ਹੋਰ ਵੀ ਆਪ ਜੀ ਦੇ ਸਾਹਮਣੇ, ਕਿਉਂਕਿ ਕਿਹੜਾ ਰੋਜ਼ ਤਾਂ ਹੁੰਦੀਆਂ ਨੇ ਇਹ ਗੱਲਾਂ, ਜਿਹੜਾ ਸਾਡੇ ਅੱਜ ਉਦਾਸੀ ਮਹਾਂਪੁਰਸ਼ਾਂ ਦੇ ਬਾਣਾ ਪਾਇਆ ਹੋਇਆ ਅਸੀਂ ਦੇਖਦੇ ਹਾਂ, ਤੁਸੀਂ ਦੇਖਦੇ ਹੋ, ਮੈਂ ਵੇਖਦਾ, ਅਸਲ ਦੇ ਵਿੱਚ ਇਹ ਉਦਾਸੀ ਬਾਣਾ ਨਹੀਂ। ਇਹ ਬੜੇ ਇੱਕ ਦੁੱਖ ਦੀ ਬਾਤ ਹੈ। ਇਹ ਬਾਣਾ ਇਹ ਸੰਨਿਆਸੀਆਂ ਦਾ, ਪਰ ਗੁਰੂ ਨਾਨਕ ਦੇ ਘਰ ਵਿੱਚ ਆ ਗਿਆ। ਭਗਵਾਂ ਬਾਣਾ ਉਦਾਸੀਆਂ ਦਾ ਨਹੀਂ ਹੈ। ਮੈਂ ਉਨੀ ਗੱਲ ਕਰਾਂ ਜਿੰਨੀ ਗੱਲ ਮੈਂ ਪ੍ਰੂਫ ਕਰ ਸਕਾਂ, ਜੋ ਕਿਤੇ ਪੜ੍ਹੀ ਹੈ, ਜੋ ਤੁਸੀਂ ਪੜ੍ਹ ਸਕਦੇ ਹੋ। ਅਸਲ ਦੇ ਜੋ ਉਦਾਸੀ ਦਾ ਬਾਣਾ ਹੈ ਬਸੰਤੀ ਕੱਪੜੇ, ਇਹ ਨਹੀਂ ਹੈ, ਭਗਵਾਨ ਨਹੀਂ ਹੈ। ਪਰ ਹੌਲੀ ਹੌਲੀ ਕਿਉਂਕਿ ਪੰਜਾਬ ਤੋਂ ਬਾਹਰ ਉਦਾਸੀ ਮਹਾਂਪੁਰਖਾਂ ਦੇ ਪੂਰੇ ਹਿੰਦੁਸਤਾਨ ਦੇ ਵਿੱਚ ਸਥਾਨ, ਜਿਉਂ-ਜਿਉਂ ਅੱਗੇ ਬਾਕੀ ਦੀਆਂ ਸੰਪਰਦਾਵਾਂ ਦੇ ਨਾਲ ਮੇਲ ਮਿਲਾਪ ਵੱਧਦਾ ਗਿਆ, ਕਿਤੇ ਨਾ ਕਿਤੇ ਉਹਨਾਂ ਦਾ ਪ੍ਰਭਾਵ ਪੈਂਦਾ ਗਿਆ, ਕਿਤੇ ਨਾ ਕਿਤੇ ਮਜਬੂਰੀ ਬਣਦੀ ਗਈ ਕਿ ਉਹ ਬਾਣਾ ਪਾ ਕੇ ਉੱਥੇ ਰਹਿ ਸਕਦੇ ਸੀ। ਇਹ ਵੀ ਹੋ ਸਕਦਾ ਸਮੇਂ ਦੇ ਹਾਲਾਤ ਦੇ ਨਾਲ ਕਈ ਵਾਰੀ ਸਿੰਘਾਂ ਨੂੰ ਬਹੁਤ ਸਾਰੇ ਥਾਵਾਂ 'ਤੇ ਆਪਣਾ ਬਾਣਾ ਜਿਹੜਾ ਉਹ ਬਦਲ ਕੇ ਜਾਣਾ ਪਿਆ, ਜਾਂ ਤਾਂ ਇਸ ਤਰ੍ਹਾਂ ਦੀ ਕੋਈ ਭਾਵਨਾ ਜਿਹਦਾ ਮੈਨੂੰ ਪਤਾ ਨਹੀਂ। ਪਰ ਇਹ ਨਿਰਸੰਦੇਹ ਮੇਰੇ ਯਾਦ ਹੈ, ਬਹੁਤ ਸਾਲ ਪੁਰਾਣੀ ਗੱਲ ਹੈ, ਉਦਾਸੀ ਮਹਾਂਪੁਰਸ਼ਾਂ ਦੇ ਡੇਰੇ ਮੈਨੂੰ ਇੱਕ ਵਾਰੀ ਸੱਦਿਆ ਗਿਆ। 1.5 ਘੰਟਾ ਉਹਨਾਂ ਨੇ ਦਿੱਤਾ ਸੀ ਮੈਨੂੰ ਬੋਲਣ ਵਾਸਤੇ, ਔਰ ਇਹ ਸੀ ਜਥੇ ਸਮੇਤ ਕੀਰਤਨ ਕਰਨਾ ਸੀ ਸਾਜ਼ਾਂ ਦੇ ਨਾਲ। ਅਤੇ ਉੱਥੇ ਮੈਂ ਆਪ ਹੀ ਇਹ ਸੋਚ ਕੇ ਵੀ ਇੱਥੇ ਉਦਾਸੀ ਮਹਾਂਪੁਰਸ਼ਾਂ ਦੇ ਪਹਿਲੀ ਵਾਰ ਇਹ ਸਾਂਝ ਇਹਨਾਂ ਨੇ ਪਾਈ ਹੈ, ਮੈਨੂੰ ਆਵਾਜ਼ ਦਿੱਤੀ ਹੈ, ਅਤੇ ਮੈਂ ਇਹ ਦੱਸਾਂ ਵੀ ਸਾਡਾ ਅਤੇ ਤੁਹਾਡਾ 9 ਮਾਸ ਦਾ ਰਿਸ਼ਤਾ ਹੈ, ਇਹਨੂੰ ਮਜ਼ਬੂਤ ਕਿਵੇਂ ਰੱਖਣਾ ਹੈ। ਅਤੇ ਮੈਂ ਉੱਥੇ ਸਾਫ਼ ਅੱਖਰਾਂ ਦੇ ਵਿੱਚ ਕਿਹਾ ਕਿ ਉੱਥੇ 350 ਉਦਾਸੀ ਸੰਤ ਬੈਠਾ ਸੀ ਲਗਭਗ, ਜਿਨ੍ਹਾਂ ਦੇ ਬਾਣਾ ਪਾਇਆ ਸੀ। ਮੈਂ ਕਿਹਾ ਵੀ ਆਹ ਜਿਹੜਾ ਬਾਣਾ ਤੁਹਾਡੇ ਪਾਇਆ ਹੋਇਆ ਇਹ ਉਦਾਸੀਆਂ ਦਾ ਬਾਣਾ ਨਹੀਂ, ਬਸੰਤੀ ਕੱਪੜੇ ਤੁਹਾਡੇ ਤਾਂ ਉਹ ਤੁਸੀਂ ਛੱਡ ਦਿੱਤੇ। ਖੈਰ, ਕਹਿਣ ਤੋਂ ਭਾਵ ਇਹ ਹੈ ਵੀ ਉਦਾਸੀ ਬਾਣਾ ਜਿਹੜਾ ਸੀ ਉਹ ਬਸੰਤੀ ਕੱਪੜੇ ਮਹਾਰਾਜ ਸਾਹਿਬ ਜੀ ਨੇ, ਜੋ ਉਦਾਸੀ ਦੀ ਸੇਲੀ ਟੋਪੀ ਆ ਸੀ, ਇਹ ਮਹਾਰਾਜ ਸਾਹਿਬ ਜੀ ਨੇ ਜਿਸ ਵੇਲੇ ਲਾ ਦਿੱਤਾ, ਲਾ ਕੇ ਰੱਖ ਦਿੱਤਾ। ਹੁਣ ਉੱਥੇ ਫਿਰ ਇਤਿਹਾਸ ਦੀ ਗੱਲ ਇੱਕ ਹੋਰ ਇਹ ਇਸ਼ਾਰਾ ਮਿਲਦਾ ਹੈ ਕਿ ਬਾਬਾ ਸ੍ਰੀ ਚੰਦ ਸਾਹਿਬ ਜੀ ਕੋਲ ਬੈਠੇ ਸੀ। ਉਹਨੇ ਕਿਹਾ, ਪਿਤਾ ਜੀ ਮੈਂ ਹੋਰ ਤਾਂ ਕੁਛ ਨਹੀਂ ਕਰ ਸਕਿਆ, ਅਤੇ ਮੇਰੇ ਸੁਭਾਅ ਨੂੰ ਤੁਸੀਂ ਜਾਣਦੇ ਹੋ, ਪਰ ਮੇਰੇ ਮਨ ਦੇ 'ਚ ਇੱਕ ਚਾਅ ਆਇਆ ਹੈ ਕਿ ਮੈਂ ਸਾਰੀ ਜ਼ਿੰਦਗੀ ਆਪਣੇ ਪਿਤਾ ਦਾ ਉਦਾਸੀ ਬਾਣਾ ਸੰਭਾਲ ਕੇ ਰੱਖਾਂ। ਮੈਂ ਤੁਹਾਡੀ ਨਿਸ਼ਾਨੀ ਇਹ ਆਪਣੇ ਸਰੀਰ 'ਤੇ ਪਹਿਨਣਾ ਚਾਹੁੰਦਾ,
ਪਰ ਆਪਣੇ ਆਪ ਨੇ ਜੇ ਤੁਸੀਂ ਇਹ ਮੈਨੂੰ ਬਖਸ਼ਿਸ਼ ਕਰਦੇ ਹੋ ਤੇ ਤੁਸੀਂ ਤਾਂ 4 ਵਾਰ ਉਦਾਸੀ ਧਾਰਨ ਕੀਤੀ ਤੇ ਵਾਪਸ ਆਏ, ਕਰਤਾਰਪੁਰ ਆ ਗਏ, ਆਪਣੇ ਬੱਚਿਆਂ 'ਚ ਆ ਗਏ, ਮੈਂ ਤੁਹਾਡਾ ਬੇਟਾ, ਪਰ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਮੈਂ ਗ੍ਰਸਤੀ ਜੀਵਨ ਵੀ ਨਹੀਂ ਧਾਰਨ ਕਰਾਂਗਾ, ਮੁਕੰਮਲ ਤੌਰ 'ਤੇ ਉਦਾਸੀਨ ਬਿਰਤੀ 'ਚ ਰਹਾਂਗਾ। ਇਹ ਤੁਹਾਡਾ ਬਾਣਾ ਪਹਿਨ ਕੇ ਤੁਹਾਡੇ ਸ਼ਬਦਾਂ ਦਾ ਪ੍ਰਚਾਰ ਕਰਾਂਗਾ, ਤੁਹਾਡੇ ਮਤ ਦਾ ਪ੍ਰਚਾਰ ਕਰਾਂਗਾ। ਤੇ ਬਾਬਾ ਸ੍ਰੀ ਚੰਦ ਸਾਹਿਬ ਜੀ ਗੁਰੂ ਨਾਨਕ ਸਾਹਿਬ ਤੋਂ ਉਦਾਸੀ ਬਾਣੇ ਦੇ ਉੱਤਰ ਅਧਿਕਾਰੀ ਇਹ ਬਣਦੇ ਹੈ ਤੇ ਗੁਰਤਾ ਗੱਦੀ ਦੇ ਮਾਲਕ ਭਾਈ ਲਹਿਣਾ ਜੀ ਬਣਦੇ ਉਦਾਸੀ ਤੋਂ ਭਾਵ। ਉਸ ਤੋਂ ਬਾਅਦ ਸਮਾਂ ਅੱਗੇ ਲੰਘਿਆ ਤੇ ਬਾਬਾ ਸ੍ਰੀ ਚੰਦ ਸਾਹਿਬ ਜੀ ਦੇ 4 ਸ਼ਿਸ਼ ਹੋਏ। ਬਾਲੂ ਹਸਨਾ ਜੀ, ਬਾਲੂ ਹੈ, ਬਾਲੂ ਜੀ ਹੈ, ਹਸਨਾ ਜੀ ਹੈ, ਗੋਇੰਦ ਜੀ ਹੈ, ਫੂਲ ਜੀ। ਇਹ 4 ਉਦਾਸੀਆਂ ਦੇ ਧੂਣੇ ਨੇ ਅੱਜ। ਤੇ ਇਹ ਜਿਹੜੇ 4 ਧੂਣੇ ਨੇ, ਇਹ ਚਾਰੇ ਸੰਤ ਕਦੋਂ ਆਉਂਦੇ ਨੇ? ਕਿਉਂਕਿ ਉਦਾਸੀਆਂ ਦੇ 4 ਧੂਣੇ ਨੇ। ਜਦੋਂ ਬਾਬਾ ਸ੍ਰੀ ਚੰਦ ਸਾਹਿਬ ਜੀ ਬਾਠ ਨਗਰ ਦੇ ਵਿੱਚ ਨਿਵਾਸ ਕਰ ਰਹੇ ਸੀ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਬਾਬਾ ਸ੍ਰੀ ਚੰਦ ਸਾਹਿਬ ਦਾ ਸਤਿਕਾਰ ਕਰਦੇ ਹੋਏ ਗੁਰੂ ਨਾਨਕ ਦੇ ਪੁੱਤਰ ਨੇ, ਉਹ ਆਪ ਉਹਨਾਂ ਨੂੰ ਮਿਲਣ ਵਾਸਤੇ ਗਏ ਤੇ ਆਪਣੇ ਪਰਿਵਾਰ ਨੂੰ ਨਾਲ ਲੈ ਕੇ ਗਏ, ਆਪਣੇ 5 ਸਾਹਿਬਜ਼ਾਦਿਆਂ ਨੂੰ ਨਾਲ ਲੈ ਕੇ ਗਏ। ਜਦੋਂ ਜਾ ਕੇ ਮਿਲੇ, ਬੜਾ ਸਤਿਕਾਰ ਕੀਤਾ ਉਹਨਾਂ ਨੇ, ਗੁਰਤਾ ਗੱਦੀ ਦੇ ਮਾਲਕ ਹੋਣ ਕਰਕੇ ਸਤਿਕਾਰ ਕੀਤਾ, ਉਹਨਾਂ ਨੇ ਗੁਰੂ ਪੁੱਤਰ ਹੋਣ ਕੇ ਸਤਿਕਾਰ ਕੀਤਾ। 2 ਪਾਸਿਆਂ ਤੋਂ ਸਤਿਕਾਰ ਦੀ ਜਿਵੇਂ 2 ਨਦੀਆਂ ਦਾ ਸੰਗਮ ਹੁੰਦਾ, ਇਹ ਕੁਛ ਚਿਰ ਆਨੰਦ ਵਰਤਦਾ ਰਿਹਾ। ਤੇ ਮਹਾਰਾਜ ਸਾਹਿਬ ਜੀ ਨੇ ਕਿਹਾ ਵੀ ਬਾਬਾ ਜੀ ਤੁਸੀਂ ਗੁਰੂ ਨਾਨਕ ਦੀ ਅੰਸ਼ ਬੰਸ ਹੋ, ਮੈਂ ਤਾਂ ਤੁਹਾਡੇ ਦਰਸ਼ਨ ਕਰਨ ਵਾਸਤੇ ਆਇਆ ਸੀ। ਬਾਬਾ ਸ੍ਰੀ ਚੰਦ ਜੀ ਬੋਲੇ ਕਿ ਗੁਰੂ ਕਹਿੰਦੇ ਕਿੰਨੇ ਪੁੱਤਰ ਨੇ, ਸਾਹਿਬਜ਼ਾਦੇ ਕਿੰਨੇ ਨੇ ਤੁਹਾਡੇ? ਗੁਰੂ ਹਰਗੋਬਿੰਦ ਸਾਹਿਬ ਕਹਿਣ ਲੱਗੇ ਬਾਬੇ ਕਿਆਂ ਦੀ ਕਿਰਪਾ ਦੇ ਨਾਲ ਮੇਰੇ 5 ਸਾਹਿਬਜ਼ਾਦੇ। ਬਾਬਾ ਸ੍ਰੀ ਚੰਦ ਬੋਲੇ, ਕਹਿਣ ਲੱਗੇ ਮਹਾਰਾਜ ਮੇਰੇ ਛੋਟੇ ਭਰਾਤਾਂ ਨੇ ਗ੍ਰਸਤ ਧਾਰਨ ਕਰ ਲਿਆ, ਉਹ ਗ੍ਰਸਤੀ ਹੋ ਗਿਆ, ਗੁਰੂ ਨਾਨਕ ਦੀ ਕੁਲ ਤੋਰੇਗਾ। ਤੇ ਮੈਂ ਗੁਰੂ ਨਾਨਕ ਦਾ ਉਦਾਸੀ ਬਾਣਾ ਧਾਰਨ ਕੀਤਾ। ਉਦਾਸੀ ਸਾਂ ਤੇ ਵਿਆਹ ਨਹੀਂ ਕਰਾ ਸਕਦਾ, ਤੇ ਮੈਂ ਸੰਕਲਪ ਲੈ ਲਿਆ ਗੁਰੂ ਨਾਨਕ ਦੇ ਘਰ ਦੇ ਵਿੱਚ ਗ੍ਰਸਤੀ ਹੋਣਾ ਨਾ ਹੋਣਾ ਇਹਦੇ 'ਤੇ ਕੋਈ ਪਾਬੰਦੀ ਨਹੀਂ, ਦੋਨਾਂ ਗੱਲਾਂ। ਪਰ ਮੈਂ ਸੰਕਲਪ ਲੈ ਲਿਆ ਤੇ ਮੈਂ ਹੁਣ ਸੋਚ ਰਿਹਾ ਹਾਂ ਕਿ ਮੇਰੀ ਉਮਰ ਮੈਂ ਭੋਗ ਲਈ ਹੈ ਤੇ ਮੈਨੂੰ ਕੋਈ ਉੱਤਰ ਅਧਿਕਾਰੀ ਚਾਹੀਦਾ। ਤੁਸੀਂ ਇਹ ਦੱਸੋ ਵੀ ਗੁਰੂ ਕਹਿੰਦੇ 5 ਸਾਹਿਬਜ਼ਾਦੇ ਹੋਣ ਤੇ ਬਾਬੇ ਕਹਿਣ ਨੂੰ ਨਹੀਂ ਦੇਣਾ ਕੋਈ? ਸੁਭਾਵਕ ਮਹਾਰਾਜ ਕੀ? ਬਾਬਾ ਸ੍ਰੀ ਚੰਦ ਜੀ ਕਹਿਣ ਲੱਗੇ, ਧੰਨ ਗੁਰੂ ਹਰਗੋਬਿੰਦ ਸਾਹਿਬ ਕਹਿਣ ਲੱਗੇ ਮਹਾਰਾਜ 5 ਦੇ 5 ਹੀ ਸੰਭੋ, ਮੇਰੇ ਕੋਲ ਜੋ ਕੁਛ ਹੈ ਬਾਬੇ ਕਹਿੰਦੇ। ਬਾਬੇ ਕਹਿ ਦੋ ਮਤਲਬ ਗੁਰੂ ਨਾਨਕ ਦਾ। ਗੁਰੂ ਕੇ ਜਿਨ੍ਹਾਂ ਨੂੰ ਗੁਰਤਾ ਗੱਦੀ ਮਿਲ ਗਈ, ਬਾਬੇ ਕੇ ਜਿਹੜੀ ਗੁਰੂ ਦੀ ਬੰਸ। ਕਹਿੰਦੇ ਮਹਾਰਾਜ 5 ਦੇ 5। ਕਹਿੰਦੇ ਨਹੀਂ, ਬਾਬੇ ਕੇ ਇੰਨੇ ਲਾਲਚ ਨਹੀਂ ਹੈ, ਲਾਲਚੀ ਨਹੀਂ ਹੈ, 1 ਚਾਹੀਦਾ, 5 ਚੋਂ 1। ਗੁਰੂ ਹਰਗੋਬਿੰਦ ਸਾਹਿਬ ਕਹਿਣ ਲੱਗੇ ਮਹਾਰਾਜ ਫਿਰ ਤੁਸੀਂ ਆਪਣੀ ਮਰਜ਼ੀ ਦਾ ਇਹਨਾਂ 5 ਦੇ ਵਿੱਚੋਂ ਛਾਂਟ ਲਓ। ਬਾਬਾ ਸ੍ਰੀ ਚੰਦ ਜੀ 5 ਸਾਹਿਬਜ਼ਾਦਿਆਂ 'ਤੇ ਨਿਗਾਹ ਉਹਨਾਂ ਨੇ ਕਮਾਈ। ਸਿੱਧ ਪੁਰਸ਼ ਸਨ, ਸਭ ਤੋਂ ਵੱਡੇ ਸਾਹਿਬਜ਼ਾਦੇ ਬਾਬਾ ਗੁਰਦਿੱਤਾ ਜੀ ਦੇ ਉੱਤੇ ਉਹਨਾਂ ਦਾ ਧਿਆਨ ਟਿਕਿਆ। ਕਹਿਣ ਲੱਗੇ ਉਂਗਲ ਕਰਕੇ ਉਧਰ ਨੂੰ, ਕਹਿੰਦੇ ਗੁਰੂ ਸਾਹਿਬ ਜੀ ਇਹ ਤੁਹਾਡਾ ਵੀ ਟਿੱਕਾ ਹੈ ਨਾ? ਵੱਡੇ ਪੁੱਤਰ ਨੂੰ ਟਿੱਕਾ ਜੀ ਕਿਹਾ ਕਰਦੇ ਸੀ, ਜਿਹੜੇ ਛੋਟੇ ਹੁੰਦੇ ਉਹਨਾਂ ਨੂੰ ਕੌਰ ਜੀ ਕਹਿੰਦੇ ਸੀ। ਬਾਦਸ਼ਾਹ ਦੇ ਇਹ ਰੀਤ ਚਲੀ, ਇਹ ਤੁਹਾਡਾ ਵੀ ਟਿੱਕਾ ਨਾ, ਵੱਡਾ ਪੁੱਤਰ ਹੈ ਤੇ ਫਿਰ ਮੇਰੇ ਲਈ ਤਾਂ ਇਹ ਠੀਕ ਹੈ। ਉਸ ਵੇਲੇ ਇਹ ਕਹਿੰਦੇ ਬਾਬੇ ਕਾ ਹੋਇਆ, ਅੱਜ ਤੋਂ ਇਹਨੂੰ ਕੋਈ ਗੁਰਦਿੱਤਾ, ਭਾਈ ਗੁਰਦਿੱਤਾ ਨਹੀਂ ਕਹਾ, ਬਾਬਾ ਗੁਰਦਿੱਤਾ, ਦੀਨ ਦੁਨੀ ਦਾ ਟੇਕਾ, ਦੀਨ ਧਰਮ ਦਾ, ਦੁਨੀ ਤੁਹਾਡਾ ਇਹ ਵੱਡਾ ਪੁੱਤਰ ਹੋਣ ਕਰਕੇ, ਇਸ ਕਰਕੇ ਇਹ ਮੇਰਾ ਸ਼ਿਸ਼ ਹੋਊਗਾ। ਹੁਣ ਇੱਕ ਗੱਲ ਸਮਝਣ ਵਾਲੀ ਆ ਗੁਰੂ ਪਿਆਰਿਓ, ਸਟੇਜਾਂ 'ਤੇ ਬਹਿ ਕੇ ਨਿੰਦਿਆ ਕਰਨੀ ਬੜੀ ਸੌਖੀ ਆ, ਕਿਉਂਕਿ ਮੂੰਹ ਨੂੰ ਕੋਈ ਛੁੱਕਲੀ ਨਹੀਂ ਲਾ ਸਕਦਾ। ਉਦਾਸੀਆਂ ਦੀ ਭੰਡੀ ਕਰਨੀ, ਨਿਰਮਲਿਆਂ ਦੀ ਭੰਡੀ ਕਰਨੀ ਬੜੀ ਸੌਖੀ ਹੈ, ਨਾਸਤ ਬੰਦੇ ਕਰਦੇ ਹੈ। ਪਰ ਇਹ ਦੇਖੋ, ਮੇਰਾ ਇੱਕੋ ਹੀ ਸਵਾਲ ਹੈ ਵੀ ਜਿਹੜੇ ਲੋਕ ਕਹਿੰਦੇ ਨੇ ਬਾਬਾ ਸ੍ਰੀ ਚੰਦ ਨਲਾਇਕ, ਬੜਾ ਕੁਛ ਕਹਿੰਦੇ ਆ, ਫਿਰ ਮੈਂ ਇੱਕ ਗੱਲ ਪੁੱਛਦਾ ਵੀ ਉਹ ਪਿਓ ਪੁੱਤ ਦੀ ਲੜਾਈ 'ਚ ਤੁਸੀਂ ਕਿਉਂ ਫੜੇ ਲੱਤ ਫਸਾ ਰਹੇ ਹੋ ਬਈ? ਪਿਤਾ ਤੇ ਪੁੱਤਰ ਦੀ ਗੱਲ ਹੈ, ਕਿਤੇ ਉਹ ਪਿਤਾ ਦੀ ਭਾਵਨਾ 'ਚ ਜੇ ਕੁਤਾਹੀ ਕਰ ਬੈਠਾ, ਪਿਤਾ ਸਮਝ ਕੇ
ਉਹ ਥੋੜ੍ਹੀ ਬਹੁਤ ਗਲਤੀ ਹੋ ਗਈ ਤੇ ਸਾਨੂੰ ਤਾਂ ਕੋਈ ਹੱਕ ਨਹੀਂ ਹੈ, ਉਹਦਾ ਪਿਤਾ ਜਾਣੇ ਉਹ ਜਾਣੇ। ਮੇਰੀ ਤਾਂ ਇੱਕੋ ਹੀ ਗੱਲ ਹੈ ਵੀ ਜੇ ਬਾਬਾ ਸ੍ਰੀ ਚੰਦ ਨਲਾਇਕ ਸੀ ਤਾਂ ਫਿਰ ਉਸ ਨਲਾਇਕ ਨੂੰ ਗੁਰੂ ਹਰਗੋਬਿੰਦ ਸਾਹਿਬ ਨੇ ਆਪਣਾ ਲਾਇਕ ਪੁੱਤਰ ਕਿਉਂ ਦੇ ਦਿੱਤਾ? ਇਹਦਾ ਜਵਾਬ ਦੇਣਾ ਚਾਹੀਦਾ ਉਹਨਾਂ ਲੋਕਾਂ ਨੂੰ। ਨਹੀਂ, ਸਾਨੂੰ ਇਸ ਗੱਲ 'ਚ ਨਹੀਂ ਫਸਣਾ ਚਾਹੀਦਾ। ਬਾਬਾ ਗੁਰਦਿੱਤਾ ਜੀ ਗੁਰੂ ਸਾਹਿਬ ਦੇ ਸਾਹਿਬਜ਼ਾਦੇ ਵੱਡੇ ਅਤੇ ਉਹਨਾਂ ਨੇ ਬਾਬਾ ਸ੍ਰੀ ਚੰਦ ਦਾ ਅੱਗੇ ਹੀ ਵਿਰਸਾ ਸੰਭਾਲਿਆ ਔਰ ਆਪ ਗ੍ਰਸਤੀ ਸੀ। ਗ੍ਰਸਤੀ ਤੋਂ ਸੰਪਰਦਾ ਚੱਲਦੀ ਹੈ, ਗੁਰੂ ਨਾਨਕ ਗ੍ਰਸਤੀ ਹੈ, ਘਰਵਾਰੀ ਹੋਈ ਵਰਤਿਆ, ਘਰਵਾਰੀ ਸੀ, ਫਿਰ ਬਾਬਾ ਗੁਰਦਿੱਤਾ ਫਿਰ ਗ੍ਰਸਤੀ ਹੈ। ਉਹਨਾਂ ਦੇ ਅੱਗੇ ਫਿਰ 4 ਸ਼ਿਸ਼ ਹੁੰਦੇ ਨੇ, ਬਾਲੂ, ਹਸਨਾ, ਗੋਇੰਦ ਜੀ ਅਤੇ ਫੂਲ ਅਲਮਸਤ ਆਦਿ। ਇਹ ਜਿਹੜੇ 4 ਇਹਨਾਂ ਦੇ ਧੂਣੇ ਬਣਦੇ ਆ। ਇਹਨਾਂ ਚੱਲ ਕੇ ਅੱਗੇ 6 ਬਖਸ਼ੀਸ਼ਾਂ 10 ਨਾਮ ਸੰਨਿਆਸੀ, 10 ਨਾਮ ਉਦਾਸੀ। ਅਤੇ ਉਦਾਸੀ ਜਿਹੜੇ ਸੰਤ ਨਾ, ਇਹਨਾਂ ਦਾ ਮੂਲ ਮੰਤਰ ਅਤੇ ਗੁਰਮੰਤਰ ਦੇ ਨਾਲ ਉਨਾ ਹੀ ਵਾਸਤਾ ਸੀ ਜਿੰਨਾ ਨਿਰਮਲ ਸੰਪਰਦਾ ਦਾ, ਜਿੰਨਾ ਅੰਮ੍ਰਿਤਧਾਰੀ ਸਿੰਘਾਂ ਦਾ। ਪਰ ਸਮੇਂ ਦੀ ਗਰਦਸ਼ ਨੇ ਇਹ ਕੁਛ ਬਦਲ ਦਿੱਤਾ। ਹੁਣ ਜੇ ਅੱਜ ਤੁਸੀਂ ਢੂੰਡੋ, ਉਹ ਮੂਲ ਮੰਤਰ ਛੱਡ ਕੇ ਸੌਂਗ ਦਾ ਜਾਪ ਵੀ ਬਹੁਤ ਸਾਰੇ ਕਰਨ ਲੱਗ ਪਏ, ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਸਵਾਹ ਦਾ ਗੋਲਾ ਪੂਜਣ ਲੱਗ ਪਏ। ਇਹ ਕਿਤੇ ਨਾ ਕਿਤੇ ਦਵੱਲੇ ਤੋਂ ਹੀ ਗਲਤੀ ਹੈ। ਜਿਸ ਵੇਲੇ ਲਹਿਰਾਂ ਚੱਲੀਆਂ, ਸਿੰਘ ਸਭਾ ਲਹਿਰ ਚੱਲੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰਦੁਆਰਾ ਸੁਧਾਰ ਲਹਿਰ ਚੱਲੀ, ਉਹਦੇ 'ਚ ਅਸੀਂ ਕਿਤੇ ਨਾ ਕਿਤੇ ਵੱਡੀਆਂ ਗਲਤੀਆਂ ਕਰ ਬੈਠੇ ਹਾਂ। ਜਦੋਂ ਅਸੀਂ ਇਹ ਕਹਿ ਦਿੱਤਾ ਵੀ ਅੱਜ ਤੋਂ ਬਾਅਦ ਜਿੰਨੇ ਅਸਥਾਨ, ਚਾਹੇ ਕਿਸੇ ਸੰਤਾਂ ਦਾ ਡੇਰਾ ਹੈ, ਜਿੱਥੇ ਜਿੱਥੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੈ, ਉਹਦੇ 'ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਧਿਕਾਰ ਹੋਏਗਾ। ਉਦਾਸੀ ਸੰਤਾਂ ਨੂੰ ਰਾਤ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਗੱਡਿਆਂ ਵਿੱਚ ਸਵਾਇਮਾਨ ਕਰਕੇ ਉਹ ਗੁਰਦੁਆਰਿਆਂ 'ਚ ਛੱਡ ਕੇ ਉਹਨਾਂ ਨੇ ਗੀਤਾ ਪ੍ਰਕਾਸ਼ ਕਰ ਲਈ ਰਾਤ। ਅਸੀਂ ਤੋੜ ਕੇ ਸਿੱਟਿਆ ਇਹਨਾਂ ਨੂੰ। ਇੱਕ ਪਾਸੇ ਕਹਿੰਦੇ ਪੰਥ ਦੀ ਚੜ੍ਹਦੀ ਕਲਾ ਕਿਵੇਂ ਹੋਏਗੀ? ਉਦਾਸੀ ਮਹਾਂਪੁਰਸ਼ਾਂ ਦਾ ਕਿੱਡਾ ਬੜਾ ਫਲਾਹ ਹੈ ਹਿੰਦੁਸਤਾਨ, ਅਸੀਂ ਤੋੜ ਲਏ। ਉਦਾਸੀ ਸੰਤ ਤੰਬਾਕੂ ਨੂੰ ਹੱਥ ਨਹੀਂ ਸੀ ਲਾਉਂਦਾ ਹੁੰਦਾ ਜਗਤ ਨੂੰ, ਪਰ ਉਦਾਸੀਆਂ 'ਚ ਇਹ ਵੀ ਆ ਗਿਆ। ਉਦਾਸੀ ਬਸੰਤੀ ਕੱਪੜੇ ਪਾਉਂਦਾ ਸੀ, ਕੱਪੜੇ ਪਾਉਣ ਲੱਗ ਪਏ। ਮੈਂ ਉੱਥੇ ਜਦੋਂ ਉਹਨਾਂ ਉਦਾਸੀ ਸੰਤਾਂ ਦੇ ਗਿਆ, ਪਿਛਲੇ ਪਾਸੇ ਕੁਝ ਉਦਾਸੀ ਸੰਤ ਚਿਲਮਾਂ ਪੀ ਰਹੇ ਸਨ। ਉਹ ਸਿੰਘ ਸਾਰੇ ਤਿਆਰ ਪ੍ਰਤਿਆਰ, ਵੱਡੇ ਸ਼ਸਤਰ ਉਹਨਾਂ ਦੇ ਕੋਲ, ਸ੍ਰੀ ਸਾਹਿਬਾਂ, ਅਤੇ ਉਹਨਾਂ ਨੇ ਉਹ ਮੌਸਮ ਇਹੋ ਜਿਹਾ ਸੀ ਪੰਜਾਬ ਦੇ ਵਿੱਚ, ਹਰੇਕ ਤਿਆਰ ਪ੍ਰਤਿਆਰ ਸਿੰਘ ਨੂੰ ਦੇਖ ਕੇ ਕਹਿੰਦਾ ਸੀ ਵੀ ਇਹ ਉਹੀ ਬਾਬੇ ਤੁਰੇ ਫਿਰਦੇ ਆ ਜਿਹੜੇ ਰਾਤ ਨੂੰ ਤੁਰੇ ਫਿਰਦੇ, ਦਿਨੇ ਆ ਗਏ। ਉਹ ਸਾਨੂੰ ਦੇਖ ਕੇ ਨਾ ਕਹਿੰਦੇ ਵੀ ਆ ਗਏ ਬਾਬੇ। ਇੰਨੀ ਸੁਣਿਆ ਸਾਨੂੰ, ਚਿਲਮਾਂ ਫੜਕ ਫੜਕ ਭੰਨਤੀਆਂ ਧਰਤੀ 'ਚ ਮਾਰ ਕੇ। ਮੈਂ ਕਿਹਾ ਸਿੰਘੋ ਵੀ ਆਪਾਂ ਤਾਂ ਕੀਰਤਨ ਕਰਨਾ ਹੈ, ਇਹ ਤਾਂ ਆਪਾਂ ਨੂੰ ਉਹ ਸਮਝ ਗਏ ਰਾਤ ਵਾਲੇ ਬਾਬੇ ਵੀ ਆਪਾਂ ਚੱਲੀਏ ਇੱਧਰ। ਮੈਂ ਕਿਹਾ ਵੀ ਬੜੇ ਇਹ ਦੁੱਖ ਦੀ ਬਾਤ ਹੈ, ਕਿੱਥੋਂ ਆਈਆਂ ਚਿਲਮਾਂ ਉਹਨਾਂ 'ਚ? ਸਿੱਖ ਤਾਂ ਹੱਥ ਵੀ ਨਹੀਂ ਸੀ ਲਾਉਂਦਾ। ਹਾਈ ਕੋਰਟ ਦੇ ਵਿੱਚ ਕੇਸ ਚੱਲਿਆ, ਉਹਦੇ 'ਚ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰਦੁਆਰਾ ਸੁਧਾਰ ਲਹਿਰ ਵਾਲੇ ਸੀ, ਇਹਨਾਂ ਨੇ ਵਕੀਲ ਕੀਤਾ ਕਿ ਜੀ ਜਿਹੜੇ ਉਦਾਸੀ ਨਾ, ਇਹਨਾਂ ਦੇ ਡੇਰੇ ਅਸੀਂ ਇਸ ਕਰਕੇ ਸਾਹਮਣੇ ਚਾਹੁੰਦੇ ਹਾਂ ਕਿਉਂਕਿ ਇਹ ਸਾਡੇ ਨੇ, ਛੋਟੇ ਭਰਾ ਨੇ ਸਾਡੇ, ਅਤੇ ਇਸ ਕਰਕੇ ਹੁਣ ਅਸੀਂ ਇੱਕ ਕਰਦਾ ਨੇ, ਜਿੱਥੇ ਜਿੱਥੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੈ ਉੱਥੇ ਅਧਿਕਾਰ ਸ਼੍ਰੋਮਣੀ ਕਮੇਟੀ ਦਾ ਹੀ ਹੋਏਗਾ, ਅਤੇ ਇਸ ਕਰਕੇ ਕੋਈ ਡੇਰੇ ਦੇ ਕੋਲ ਜ਼ਮੀਨ ਨਹੀਂ ਰਹੇਗੀ। ਉਹਨੇ ਆਪਣੀ ਦਲੀਲ ਦਿੱਤੀ, ਅਤੇ ਇੱਧਰ ਜਿਹੜਾ ਉਦਾਸੀ ਸੰਤਾਂ ਵੱਲੋਂ ਵਕੀਲ ਸੀ, ਉਹਨੇ ਦਲੀਲ ਦਿੱਤੀ ਬਿਲਕੁਲ ਗਲਤ ਹੈ, ਉਦਾਸੀ ਅਤੇ ਸਿੱਖਾਂ ਦਾ ਬਹੁਤ ਫਰਕ ਹੈ। ਇਹ ਲੜਾਈ ਸੀ, ਕਾਨੂੰਨ ਦੀ ਲੜਾਈ ਲੜਨ ਵਾਸਤੇ ਉਹਨਾਂ ਨੂੰ ਝੂਠ ਬੋਲਣਾ ਪਿਆ। ਵਕੀਲ ਕੀ ਕਰਦਾ ਹੁੰਦਾ, ਇੱਧਰ ਦੇ ਵਕੀਲਾਂ ਦਾ ਨਹੀਂ ਮੈਨੂੰ ਪਤਾ, ਮੈਨੂੰ ਉੱਧਰ ਦੇ ਵਕੀਲਾਂ ਦਾ ਪਤਾ। ਉਹ ਝੂਠ ਬੋਲਣ ਨੂੰ, ਝੂਠ ਨੂੰ ਪਾਲਿਸ਼ ਸੱਚ ਦੀ ਕਿਵੇਂ ਕਰਨੀ ਹੈ, ਉਹ ਬੈਠ ਕੇ ਟ੍ਰੇਨਿੰਗ ਦਿੰਦੇ ਨੇ ਗਵਾਹ ਨੂੰ ਵੀ, ਅਤੇ ਜਿਹਦਾ ਮੁਕੱਦਮਾ ਹੁੰਦਾ ਵੀ ਤੂੰ ਐਂ ਬੋਲਣਾ, ਐਂ ਬੋਲਣਾ, ਐਂ ਬੋਲਣਾ। ਉਹ ਕਹਿਣ ਲੱਗਾ ਜੀ ਸਾਡਾ ਤਾਂ ਬਹੁਤ ਫਰਕ ਹੈ। ਗਿਆਨੀ ਜੀ ਇੱਧਰ ਆ ਜਾਓ। ਕਹਿੰਦੇ ਜੀ ਦੱਸੋ ਕੀ ਫਰਕ ਹੈ? ਕਹਿੰਦੇ ਜੀ ਬਿਲਕੁਲ ਇਹ ਤਾਂ ਵੱਖਰੀ ਰੀਤ ਹੈ ਸਾਡਾ, ਵੀ ਅਸੀਂ ਤਾਂ ਉੱਥੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਨਹੀਂ ਕੀਤਾ, ਗੀਤਾ ਪ੍ਰਕਾਸ਼ ਕੀਤੀ ਹੋਈ ਹੈ। ਉਹ ਕਹਿੰਦੇ ਜੀ ਨਹੀਂ, ਪਹਿਲਾਂ ਗੁਰੂ ਗ੍ਰੰਥ ਸਾਹਿਬ ਸੀ, ਹੁਣ ਚੱਕੀ ਹੈ ਇਹਨਾਂ ਨੇ। ਉਹ ਕਹਿੰਦੇ ਨੇ ਜੀ ਮੌਕੇ 'ਤੇ ਹੁਣ ਕੀ ਕਹਿੰਦੇ, ਗੀਤਾ ਹੈ। ਅੱਛਾ, ਅਤੇ ਕਹਿੰਦੇ ਜੀ ਇਹ ਕਹਿ ਰਹੇ ਨੇ ਤੁਸੀਂ ਛੋਟੇ ਭਾਈ ਆ ਉਹਨਾਂ ਦੇ। ਕਹਿੰਦੇ ਜੀ ਅਸੀਂ ਛੋਟੇ ਭਾਈ ਹਾਂ, ਅਸੀਂ ਬਣਨ ਨੂੰ ਤਿਆਰ ਹਾਂ ਇਹਨਾਂ ਦੇ। ਉਹਨਾਂ ਨੇ ਕਿਹਾ ਬਾਹਰ ਗਵਾਹ ਤਿਆਰ ਕਰੇ ਸੀ ਵਕੀਲ ਨੇ, ਕਹਿੰਦੇ ਆਓ ਜੀ ਅੰਦਰ। ਉਹਨਾਂ ਕੋਲ ਏਡੀਆਂ ਏਡੀਆਂ ਚਿਲਮਾਂ ਫੜੀਆਂ ਹੋਈਆਂ। ਕਹਿੰਦੇ ਜੀ ਜੇ ਸਾਡੇ ਵੱਡੇ ਭਰਾ ਨਾ, ਅਸੀਂ ਤਾਂ ਚਿਲਮਾਂ ਪੀਣੇ, ਚਿਲਮ ਨੂੰ ਹੱਥ ਲਾ ਕੇ ਵਿਖਾ ਦੇਣਾ ਕਿ ਹਾਈ ਕੋਰਟ ਦੇ ਵਿੱਚ।
ਜੱਜ ਸਾਹਿਬ ਕਹਿੰਦੇ ਤੁਸੀਂ ਹੱਥ ਲਾਓ, ਕਹਿੰਦੇ ਨਾ ਜੀ ਅਸੀਂ ਨਹੀਂ ਹੱਥ ਲਾ ਸਕਦੇ, ਕਹਿੰਦੇ ਨਹੀਂ ਫਿਰ ਤੁਹਾਡੇ ਤੇ ਅਲੱਗ ਨੇ, ਤੁਸੀਂ ਅਲੱਗ ਹੋ। ਉਹਨਾਂ ਨੂੰ ਅੱਜ ਵੀ ਤੁਸੀਂ ਉਦਾਸੀਆਂ 'ਚ ਜਾਓ, ਉਹਨਾਂ ਨੂੰ ਰੋਟੀ ਉਹ ਬਾਕੀ ਦਿਆਂ ਨਾਲੋਂ ਚਿਲਮਾਂ ਵਾਲਿਆਂ ਨੂੰ ਪਹਿਲਾਂ ਰੋਟੀ ਦੇਣਗੇ, ਭੰਡਾਰਾ ਪਹਿਲਾਂ ਦੇਣਗੇ। ਮੈਂ ਪੁੱਛਿਆ ਵੀ ਇਹ ਕਿਉਂ? ਕਹਿੰਦੇ ਜੀ ਹਾਈ ਕੋਟੀਏ ਨੇ। ਮੈਂ ਕਿਹਾ ਹਾਈ ਕੋਟੀਏ ਕਿਵੇਂ? ਕਹਿੰਦੇ ਜੀ ਇਹਨਾਂ ਦੀ ਬਦੌਲਤ ਸਾਡੀ ਜਾਇਦਾਦਾਂ ਬਚੀਆਂ ਨੇ, ਇਹਨਾਂ ਨੇ ਗਵਾਹੀ ਦਿੱਤੀ ਸੀ ਵੀ ਅਸੀਂ ਚਿਲਮਾਂ ਪੀਣ ਵਾਲੇ ਸਿੱਖ ਤਾਂ ਹੱਥ ਵੀ ਇਹਨਾਂ ਕਾਰਨਾਂ ਕਰਕੇ ਅੱਜ ਉਦਾਸੀ ਇਉਂ ਲੱਗਣ ਲੱਗ ਪਈ ਵੀ ਸਾਡੇ ਨਹੀਂ ਹੈ, ਹਾਲਾਂਕਿ ਸਾਡੇ ਸੀ। ਮੋੜ ਕੇ ਕਿਵੇਂ ਲਿਆਉਣੇ ਆ, ਇਹ ਪੰਥ ਦਾ ਮਸਲਾ ਹੈ, ਪੰਥ ਜਾਣੇ। ਤੁਸੀਂ ਮੇਰੇ ਸਵਾਲ ਕੀਤਾ ਸੀ, ਪਰ ਉਦਾਸੀ ਸੰਤ ਸਾਡੇ, ਅਸੀਂ ਉਹਨਾਂ ਦੇ ਸੀ। ਸਮੇਂ ਦੇ ਨਾਲ ਫਰਕ ਬਹੁਤ ਪੈ ਗਿਆ ਹੈ। ਗੁਰੂ ਕਿਰਪਾ ਕਰੇ ਜੇ ਇਹ ਮੁੜ ਕੇ ਆਪਣੇ ਘਰ ਆ ਜਾਣ ਤੇ ਇਹ ਪੰਥ ਨੇ ਸਾਰਾ ਸਮੁੱਚੇ ਪੰਥ ਨੇ ਸੋਚਣਾ ਹੋਏਗਾ। ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ, ਸਾਰੇ ਮਹਾਂਪੁਰਸ਼, ਸਾਰੀਆਂ ਸੰਪਰਦਾ, ਸ਼੍ਰੋਮਣੀ ਕਮੇਟੀ, ਸ਼੍ਰੋਮਣੀ ਅਕਾਲੀ ਦਲ, ਪਰ ਉਹਨਾਂ ਨੂੰ ਤਾਂ ਆਪਣੇ ਭਾਂਡੇ ਟਕਣ ਦੀ ਪਈ ਹੋਈ ਹੈ। ਉਹ ਇੰਨੇ ਨੰਗੇ ਹੋ ਗਏ, ਉਹਨਾਂ ਨੂੰ ਤਾਂ ਬੇਲ ਨਹੀਂ ਮਿਲਦੀ ਇਹਨਾਂ ਕੁਰਸੀਆਂ ਤੋਂ ਬਿਨਾਂ। ਇਹ ਸਮੁੱਚੇ ਰੂਪ ਦੇ ਵਿੱਚ ਕਰਨ ਵਾਲੀ ਬਾਤ ਸੀ। ਇਸ ਕਰਕੇ ਉਦਾਸੀਆਂ ਦਾ ਇਹ ਸੰਬੰਧ ਸੀ ਸਾਡਾ। ਉਦਾਸੀਆਂ ਬਾਰੇ ਕੋਈ ਹੋਰ ਸਵਾਲ ਹੈ ਦੱਸੋ, ਨਹੀਂ ਮੈਂ ਨਿਰਮਲਿਆਂ 'ਤੇ ਆਵਾਂ। ਤੁਸੀਂ ਇੰਗਲਿਸ਼ ਦੇ ਕਰਦੇ ਜ਼ਿਆਦਾ ਹੋ ਗਿਆ, ਤੁਸੀਂ ਐਂ ਕਰੋ ਥੋੜ੍ਹਾ ਜਿਹਾ ਮੈਨੂੰ ਹੱਥ ਲਾ ਦਿਆ ਕਰੋ ਵੀ ਇਹ ਜ਼ਿਆਦਾ ਹੋ ਗਿਆ, ਉੱਥੇ ਹੀ ਰੁਕ ਜਾ ਕਰੋ। ਜਿੰਨਾ ਚਿਰ ਗੱਡੀ ਨੂੰ ਬ੍ਰੇਕ ਨਾ ਲਾਵੇ ਗੱਡੀ ਥੋੜ੍ਹੀ ਰੁਕਦੀ ਹੈ। ਚਲੋ ਜਿੱਥੇ ਰਹਿ ਗਿਆ ਮੈਨੂੰ ਪੁੱਛ ਲਿਓ, ਮੈਂ ਦੱਸ ਦੂੰ। So just very quickly, Baba Ji started with another line from Bhai Gurditta Ji's Bani, Pek Udasi Sakal Utara. That at one point Guru Nanak Dev Ji Maharaj wore that Bana of Udasi when they were upram, when they'd left the family life to go and spread the word of Guru. But when Guru Sahib Ji comes back to Kartarpur, at that time they take off that Udasi beg and then they put on that Gristi beg, and then they start doing Kheti. And at that time, Baba Ji also then gave this information that the original Bana of the Udasi, which is now turned into, it just looks just like the sannyasis, what they wear, which is like a Bhagava color, but the original is Basanti. And it could be said that these sort of influences came due to where they lived and the sort of surroundings that they were in, and they had to fit into that. ਜੇ ਕੋਈ ਪੁੱਛੇ ਬਸੰਤੀ ਰੰਗ ਕਿਹਾ ਜਾਂਦਾ ਮਾੜਾ ਜਿਹਾ ਦੱਸ ਦਿਓ। So Basanti, ਉਹ ਬੀਬੀ ਦੇ ਜਿਹੜਾ ਬਣ ਉਹਨੂੰ ਬਸੰਤੀ ਕਹਿੰਦੇ। ਉਹ ਸਮੇਂ ਆ ਕਾਕੇ ਦੇ ਇੱਧਰ ਇਹ ਬੀਬੀ ਦੇ, ਇੱਕ ਉਹ ਬੀਬੀ ਦੇ, ਇਹਨਾਂ ਨੂੰ ਬਸੰਤੀ ਰੰਗ ਕਹਿੰਦੇ। ਦੱਸ ਦਿਓ ਮੜ ਜਾ, ਨਹੀਂ ਪਤਾ ਨਹੀਂ ਲੱਗਣਾ ਬੱਚਿਆਂ ਨੂੰ, ਇਹ ਬਸੰਤੀ ਰੰਗ ਹੈ। So when Guru Nanak Dev Ji Maharaj took off that Udasi Bana, at that time in history is written that Baba Siri Chand Ji was also there. And Baba Siri Chand Ji did benti to Guru Sahib Ji that this is your nishani, that this is your sacred relics, and we want to preserve that. And he did benti to Maharaj ke ye jeda Udasi Bana sanu bakshish karo. And at that time, Baba Siri Chand Ji also said that I will not live a Gristi Jeevan, so I will not live the householder's life, just in memory of, in the same way that in the 4 Udasis and the 4 travels that you did, you had no Gristi Jeevan at that time. I will also keep that and preserve that, and I'll do prachar. So in that way, question comes often that did Baba Siri Chand Ji gain the displeasure of Guru Nanak Dev Ji? And many people did India of Baba Siri Chand Ji. But then Baba Ji gave this example here that if Guru Nanak Dev Ji, if Baba Siri Chand Ji was not accepted in the Sikh Dharam, then why would Guru Hargobind Ji Maharaj give Baba Gurditta Ji? And very quickly going on with the story that in Bhatnagar, where Baba Siri Chand Ji lived, Guru Hargobind Ji Maharaj Ji goes there out of satkar that Baba Siri Chand Ji was the son of Guru Nanak Dev Ji Maharaj. And when they go there and they say that you're the ans of Guru Nanak Dev Ji Maharaj, you come to do your darshan, and Baba Siri Chand Ji did a lot of satkar of Guru Hargobind Ji. And at that time they asked Guru Hargobind Ji that how many sahibzade, how many children do you have? And Maharaj said that I have 5 children. And then Baba Siri Chand Ji said that I want one of your children. And then Baba Siri Guru Hargobind Ji Maharaj said take all 5 of them. Then Baba Siri Chand Ji said that the eldest, which is Baba Gurditta Ji, at that time Bhai Gurditta Ji, that we want this, who is your tikka. Tikka means your eldest son. And at that time, that Udasi Samparda, the next, you could say the next leader of that Samparda after Baba Siri Chand Ji was Baba Gurditta Ji. And because Guru Nanak Dev Ji Maharaj, also known as Baba Nanak, this is the house of the Baba. So then Baba Siri Chand Ji said that Babe ke hoa. And now they will be known as Baba Gurditta Ji. So Baba Gurditta Ji, then further from them they had 4
main jelle or 4 main disciples, and further from then the Udasi Samparda grew. And Babaji gave a lot of information about the original Udasis were very connected to Gurbani. They used to do Mool Mantar, Gur Mantar. They had no difference from the ethos of Gurbani or recital of Gurbani. They had Shardan Guru Granth Sahib Ji. In their dere, they would have Prakash of Guru Granth Sahib Ji. But when the Singh Sabha movement came, which had many positives, but at the same time there were negatives in it as well, that the Udasis or those who had dere, is fine that there were some who may have been not of a good character, but many of them were of very high jivan. But at that time, they were marginalized, and actions were taken against those who had Guru Granth Sahib Ji Prakash, and it was said that only any Guru Kar, any Gurdwara Sahib where Guru Granth Sahib Ji is, it has to be under the SGPC. And at that time, to save their asthans, to save their Guru Kars, they then removed Guru Granth Sahib Ji. So in a way, we ourselves have moved the Udasis away from our Panth. And Babaji was saying that the old Udasi would never touch Tambaku, they would never touch any sort of intoxicants. But now when you go and see, many of them have this influence. So all these things have come as a result of us pushing them away. And we need to find ways to bring them back and show them that originally you were part of the Panth. Babaji said that they even went into a group of 350 Udasis and actually told them, this isn't your original Bana. And your original Bana is what Guru Nanak Dev Ji used to wear. So that's just very quickly what Babaji said about the Udasi. Okay. ਇਹਦੇ 'ਚ ਉਦਾਸੀਆਂ ਦੀ ਜਿਹੜੇ ਦੇਣ ਹੈ ਸਿੰਘ ਜੀ, ਉਹਦੀ ਆਪਾਂ ਥੋੜ੍ਹੀ ਜਿਹੀ ਗੱਲ ਮਤਲਬ ਕਰਨੀ ਬਣਦੀ ਹੈ। ਗੁਰੂ ਨਾਨਕ ਸਾਹਿਬ ਤੋਂ ਲੈ ਕੇ ਜਿਹੜਾ ਇਹਨਾਂ ਨੇ ਪ੍ਰਚਾਰ ਉਦਾਸੀਆਂ ਨੇ ਕੀਤਾ ਹੈ, ਲੋੜ ਪੈਣ ਤੋਂ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਵੇਲੇ ਜੇ ਮੈਦਾਨੇ ਜੰਗ 'ਚ ਵੀ ਉਦਾਸੀ ਸੰਤ ਨੂੰ ਜਾਣਾ ਪਿਆ, ਉਹ 500 ਮੰਤ ਉਹਨਾਂ ਦਾ ਮੰਤ ਇਹ ਸੀ ਕਿਰਪਾਲ ਚੰਦ, ਅਤੇ ਜੇ ਉਹ ਧੋਖਾ ਦੇ ਗਏ ਜਿਵੇਂ ਬੁੱਧੀ ਸ਼ਾਹ ਦੇ ਮਰੀਦ ਦੇ ਗਏ ਸੀ, ਤਾਂ ਉੱਥੇ ਉਦਾਸੀ ਸੰਤ ਕੁਤਕੇ ਦੇ ਨਾਲ ਹੀ ਲੜਿਆ, ਪਰ ਮਹਾਰਾਜ ਦੇ ਜੰਗ ਦੇ ਵਿੱਚ ਮਹਾਰਾਜ ਨੇ ਉਹਦਾ ਨਾਂ ਲਿਆ। ਜੇ ਉਹ ਸਾਡਾ ਕੁਛ ਲੱਗਦਾ ਸੀ, ਔਰ ਫਿਰ ਖਾਲਸਾ ਕਿੰਨੀ ਦੇਰ ਤੱਕ ਜੰਗਲਾਂ 'ਚ ਰਿਹਾ ਬੱਚਿਆਂ ਸਮੇਤ, ਕਮਾਦਾਂ ਦੇ ਵਿੱਚ ਬੱਚੇ ਲੁਕੇ ਹੁੰਦੇ ਸੀ, ਜੰਗਲ 'ਚ ਲੁਕਿਆ, ਰੋਟੀਆਂ ਕੌਣ ਦਿੰਦਾ ਸੀ? ਉਦਾਸੀ ਸੰਤ ਦਿੰਦੇ। ਉਦਾਸੀ ਸੰਤਾਂ ਨੂੰ ਮੌਕੇ ਦੀ ਹਕੂਮਤ ਨੇ ਘੋੜਿਆਂ ਦੇ ਨਾਲ ਔਰ ਹਾਥੀਆਂ ਦੇ ਪੈਰ ਨਾਲ ਬੰਨ੍ਹ ਕੇ ਘਸੀਟ ਕੇ ਮਾਰ ਦਿੱਤਾ, ਛਿੱਲ ਲਾ ਦਿੱਤੀ, ਉਹਨਾਂ ਦੀ ਚਮੜੀ ਉਧੇੜ ਦਿੱਤੀ ਕਿ ਸਿੱਖ ਦੱਸੋ ਕੀਤਾ। ਉਦਾਸੀ ਸੰਤ ਮਰ ਜਾਂਦਾ ਸੀ, ਪਰ ਇਹ ਨਹੀਂ ਸੀ ਸਿੱਖਾਂ ਦੇ ਬੱਚੇ ਕਿੱਥੇ। ਇਹ ਸਾਡੇ 'ਤੇ ਬੜੇ ਆਸਾਨ ਇਹਨਾਂ ਦੇ। ਅਤੇ ਦੋਵੇਂ ਪਾਸੇ ਜਿਨ੍ਹਾਂ ਨੇ ਉਦਾਸੀਆਂ ਦੇ ਡੇਰਿਆਂ 'ਤੇ ਕਬਜ਼ਾ ਕਰਨਾ ਚਾਹਿਆ, ਉੱਥੇ ਵੀ ਲਾਲਚ ਨੇ, ਲੋਭ ਨੇ ਗਾਲਿਆ ਸਨ। ਔਰ ਜੇ ਉਹਨਾਂ ਨੇ ਡੇਰੇ ਬਚਾਉਣ ਵਾਸਤੇ ਤੰਬਾਕੂ ਦਾ ਸਹਾਰਾ ਲੈ ਕੇ ਹਾਈ ਕੋਰਟ ਦੇ, ਤਾਂ ਵੀ ਲਾਲਚ ਹੈ। ਦੋਨੇ ਪਾਸੇ ਲਾਲਚ ਹੀ ਆਇਆ। ਇਸ ਲਾਲਚ ਨੇ ਜਿਹੜਾ ਨਾ ਸਾਡਾ ਬੇੜਾ ਕਰ ਇੰਨਾ ਦੱਸ ਦਿਓ ਫਿਰ। Babaji talked about the Dain, the contribution of the Udasis, that from Guru Nanak Dev Ji Maharaj's time they did Prachar. If you look at the time of Guru Gobind Singh Ji in Bajittar Natak, they also mention Kirpal Chand, who was an Udasi, and using his salotar, he had no other shastar, just a club. With that, he fought the Mughals. And alongside that, we look at the time after Guru Gobind Singh Ji Maharaj, when the Khalsa was hiding in the jungles or they were fighting battles. At that time, who used to give the langar was the Udasis, because they were seen as saints, they were seen as harmless by the Mughals, so they were not under the same scrutiny. And the Udasis would go into the jungles, find the Singhs and give them langar. And then the sacrifice of the Udasis as such is that many Udasis were put on they were tied by ropes and tied to horses, and the horses were made to go forward, and then they would be skinned alive just to find out the information of the Singhs. So we can't put down the contribution of the Udasis, and then at the same time we can't blame one side. So the lalach means the greed of both sides. So one side, it was the greed that we want to take over the Gurdwara. We want all the land of the Udasis. On the other side, we can also say that some of the Udasis couldn't give up their land either. And due to that, they took the Sahara of, let's say, tobacco or removing themselves from Sikhi. So lalach, you could say, was one of the main reasons why all these things happened. ਹਾਂਜੀ, ਉਹਦੇ 'ਚ ਨਾਲ ਇਹ ਹੈ, ਸਿੰਘ ਨੇ ਯਾਦ ਕਰਾਇਆ, ਬਹੁਤ ਵਧੀਆ ਗਏ। ਜਦੋਂ ਇਹਨਾਂ ਦੇ ਕੋਲ ਗੁਰਦੁਆਰਿਆਂ ਦਾ ਪ੍ਰਬੰਧ ਸੀ ਉਦਾਸੀ ਸੰਤਾਂ, ਜਿੱਥੇ ਇਹਨਾਂ ਨੇ ਗੁਰੂ ਕਾਲ ਦੀ ਮਰਿਆਦਾ ਸੰਭਾਲ ਕੇ ਰੱਖੀ, ਸ਼ਲਾਘਾਯੋਗ ਬਾਤ ਹੈ।
ਤੇ ਉੱਥੇ ਇਹਨਾਂ ਦੇ ਵਿੱਚੋਂ ਕੁਝ ਮਹੰਤ ਦੁਰਾਚਾਰੀ ਹੋ ਗਏ ਸੀ, ਸ਼ਰਾਬਾਂ ਪੀਣੀਆਂ, ਬੇਸਵਾਗਾਮੀ ਹੋਣਾ। ਤੇ ਉਹ ਕੁਛ ਮੌਕੇ ਦੀ ਸਰਕਾਰ, ਅੰਗਰੇਜ਼ ਸਰਕਾਰ ਨੇ ਉਹਨਾਂ ਮਹੰਤਾਂ ਨੂੰ ਖਰੀਦਿਆ ਵੀ, ਅਰੇ ਜਾਣ ਬੁੱਝ ਕੇ ਉਦਾਸੀ ਸੰਤਾਂ ਦੇ ਵਿੱਚ ਸਿੱਖਾਂ ਦੀ ਲੜਾਈ ਪਾਉਣ ਵਾਲੇ ਵੀ ਉਸ ਵੇਲੇ ਦੀ ਸਰਕਾਰ ਸੀ। ਉਹਨੂੰ ਸਮਝਣ ਤੋਂ ਬਿਨਾਂ ਅਸੀਂ ਨਰੈਣੂ ਮਹੰਤ ਦੀ ਜਿਹੜੀ ਗੱਲ ਕਰਦੇ ਹਾਂ, ਠੀਕ ਹੈ ਉਹ ਦੁਰਾਚਾਰੀ ਸੀ, ਬਹੁਤ ਵੱਡਾ ਪਾਪੀ ਸੀ, ਇਹ ਜਿਹੇ ਹੋਰ ਵੀ ਹੋਣਗੇ, ਅਰਹਿ ਸੀ, ਪਰ ਇਹਦੇ ਪਿੱਛੇ ਇੱਕ ਉਹ ਦਿਮਾਗ ਚੱਲ ਰਿਹਾ ਸੀ ਜਿਹਨੇ ਸਿੱਖਾਂ ਨੂੰ ਇਹਨਾਂ ਨਾਲ ਲੜਾ ਕੇ ਸਦਾ ਵਾਸਤੇ ਇਹਨੂੰ ਸਾਡੇ ਕੋਲੋਂ ਦੂਰ ਵੀ ਕਰਨਾ ਸੀ। ਇਹ ਵੀ ਇੱਕ ਸਰਕਾਰ ਦੀ ਬਿਉਤ ਹੁੰਦੀ ਹੈ, ਦੱਸਦੇ ਨੇ। So, another example they've given is that the Prabandh of the Gurdwara, so even Sri Darbar Sahib and so on, when the Singhs were in the jungles, that Maryada was upkept by the Udasis, and they looked after Guru Granth Sahib Ji when the Singhs were in the jungles. As time went on, these Udasi Samparda, these Udasi Dere, some of them became corrupt, some of the Mahants. We can't paint all the Udasi sants with the same brush. But out of them, there were some who became very corrupt, and they were brought by the British. So, for example, Narayanu Mahant, after who the Nanak Sahib Saka happened, these sort of Mahants were brought by the British, and they were under their control. But due to them, the whole Udasi Panth got maligned. ਹੁਣ ਜੇ ਇੱਕ ਉਦਾਸੀ ਸੰਤ ਮਾੜਾ ਸੀ ਤੇ ਸਾਰਾ ਭੇਗ ਤਾਂ ਮਾੜਾ ਨਹੀਂ ਸੀ। ਇਹਦੇ ਚੰਗੇ ਤੇ ਮਾੜੇ ਸਾਡੇ ਕੀ ਦੇ ਕਿ ਸਾਰੇ ਚੰਗੇ ਨੇ। 84 ਦੇ ਵਿੱਚ ਸਾਡੇ ਆਪਣਿਆਂ ਨੇ ਕਿੰਨਾ ਨੁਕਸਾਨ ਕੀਤਾ, ਗੈਰਾਂ ਨੂੰ ਕੀ ਕਹਿਣਾ, ਇਹ ਸਾਰੀ ਜਗ੍ਹਾ ਹੁੰਦੇ ਹੈ। ਤੇ ਉਸ ਤੋਂ ਅੱਗੇ ਨਿਰਮਲ ਤੇ ਬੋਲੋ ਫਿਰ। ਠੀਕ ਹੈ, ਨਿਰਮਲ ਪੰਥ ਦਾ ਵੀ ਬਾਬਾ ਜੀ ਆਪ ਜੀ ਦੱਸਦੇ ਆ। ਤੇ ਨਿਰਮਲ ਪੰਥ ਜਿਹੜਾ ਹੈ ਪਿੱਛੋਂ ਤਾਂ ਦੇਖੋ ਜੋ ਮੈਂ ਸ਼ੁਰੂ 'ਚ ਕਿਹਾ ਸੀ ਉਹੀ ਹੈ। ਨਿਰਮਲ ਪੰਥ ਦੇ ਅੱਗੇ ਚੱਲ ਕੇ ਇਹਦੇ 'ਚ ਇਤਿਹਾਸਕ ਤੱਥ ਹੈ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਸਿੱਖਾਂ ਦੇ ਵਿੱਚ ਸੰਸਕ੍ਰਿਤ ਦੀ ਵਿਦਿਆ, ਇਹ ਜਿਹੜੀ ਦੂਸਰੇ ਘਰਾਣੇ ਦੀ ਵਿਦਿਆ ਸੀ, ਉਹ ਆਪਣੇ ਪੰਥ ਖਾਲਸੇ 'ਚ ਦੇਣ ਵਾਸਤੇ ਗਰੀਬ ਨਿਵਾਜ ਸਤਿਗੁਰੂ ਨੇ 5 ਸਿੱਖ ਕਾਂਸ਼ੀ ਭੇਜਣ ਵਾਸਤੇ ਪ੍ਰਬੰਧ ਕੀਤਾ, ਜਿਹਦੇ 'ਚ ਭਾਈ ਰਾਮ ਸਿੰਘ ਸੀ, ਉਹਨਾਂ ਦਾ ਪਹਿਲਾ ਹੀ ਨਾਮ ਹੁੰਦਾ, ਅਤੇ ਰਾਮ ਸਿੰਘ, ਕਰਮ ਸਿੰਘ, ਗੰਡਾ ਸਿੰਘ, ਵੀਰ ਸਿੰਘ, ਸ਼ੋਭਾ ਸਿੰਘ, ਇਹ 5 ਸਿੱਖ ਜਿਹੜੇ ਸੀ, ਇਹਨਾਂ 5 ਸਿੱਖਾਂ ਨੂੰ ਕਾਂਸ਼ੀ ਦੇ ਵਿੱਚ ਭੇਜਿਆ ਅਤੇ ਸਤਿਗੁਰੂ ਮਹਾਰਾਜ ਸਾਹਿਬ ਨੂੰ ਬੇਨਤੀ ਕੀਤੀ ਗਰੀਬ ਨਿਵਾਜ ਵੀ ਉਹ ਉੱਥੇ ਇੱਕ ਬੜੀ ਇਹ ਮੁਸ਼ਕਿਲ ਆ ਰਹੀ ਹੈ ਵੀ ਉਹਨਾਂ ਦੇ 'ਚ ਇੱਕ ਪ੍ਰਭਾਵ ਹੈ ਇਹ ਵੀ ਜਿਹੜੇ ਗੁਰੂ ਸਾਹਿਬ ਦੇ ਸਿੱਖ ਹੈ ਨਾ, ਇਹ ਸਾਰੀਆਂ ਜਾਤਾਂ ਦੇ ਹੁੰਦੇ ਨੇ, ਇਹਨਾਂ ਦੀ ਜੇ ਜਾਤਪਾਤ ਦਾ ਭੇਦ ਨਹੀਂ ਹੈ ਕੋਈ, ਅਤੇ ਬ੍ਰਾਹਮਣਾਂ ਦੇ ਜਾਤੀ ਦਾ ਭੇਦ ਹੈ। ਉਹ ਕਹਿੰਦੇ ਵੀ ਅਸੀਂ ਜਿਹੜੀ ਇਹ ਵਿਦਿਆ ਹੈ ਸ਼ੂਦਰ ਨੂੰ ਨਹੀਂ ਪੜ੍ਹਾਉਣੀ, ਅਸੀਂ ਕਹਿੰਦੇ ਸਿੰਘਾਂ ਨੂੰ ਸਾਰਿਆਂ ਨੂੰ ਸ਼ੂਦਰ ਹੀ ਸਮਝਦੇ ਹਾਂ ਕਿਉਂਕਿ ਇਹਨਾਂ 'ਚ ਰਲ ਗੜਨ। ਇਸ ਕਰਕੇ ਮਹਾਰਾਜ ਦੱਸੋ ਵੀ ਵਿਦਿਆ ਪੜ੍ਹਨ ਵਾਸਤੇ ਜਾਣਾ ਕੋਈ ਤਰੀਕਾ ਵੀ ਕਿਸ ਤਰ੍ਹਾਂ। ਮਹਾਰਾਜ ਸਾਹਿਬ ਜੀ ਕਹਿੰਦੇ ਕਿਰਪਾਨਾਂ ਹੇਠਾਂ ਦੀ ਕਰ ਲਓ ਅਤੇ ਉੱਪਰ ਤੁਸੀਂ ਬਾਣਾ ਪਾ ਲਓ, ਚਿੱਟੇ ਚੋਲੇ ਰੱਖੋ ਅਤੇ ਬਾਣਾ ਇਸ ਤਰ੍ਹਾਂ ਦਾ ਪਾ ਲਓ। ਮਹਾਰਾਜ ਸਾਹਿਬ ਜੀ ਨੇ ਸਾਰੀ ਉਹਨਾਂ ਦੀ ਵਰਦੀ ਚਿੱਟੇ ਜਿਹੜੇ ਸੀ, ਦਸਤਾਰ ਵੀ ਚਿੱਟੀ, ਪਰਨਾ ਵੀ ਗਲਦਾ ਚਿੱਟਾ, ਅਤੇ ਸਾਰਾ ਬਾਣਾ ਜਿਹੜਾ ਚੋਲੇ ਨੀਵੇਂ ਕਰ ਲਏ। ਅਤੇ ਮਹਾਰਾਜ ਸਾਹਿਬ ਜੀ ਕਹਿੰਦੇ ਤੁਸੀਂ ਜਾਓ, ਗੁਰੂ ਕਿਰਪਾ ਕਰੂਗਾ। ਉਹ ਗਏ, ਜਾ ਕੇ ਉਹਨਾਂ ਨੇ ਸੰਸਕ੍ਰਿਤ ਵਿਦਿਆ ਪੜ੍ਹੀ। ਕਾਂਸ਼ੀ ਦੇ ਵਿੱਚ ਭਾਰੀ ਵਿਦਵਾਨ ਇਹ ਪੰਜੇ ਬਣ ਕੇ ਨਿਕਲੇ। ਨਿਰਮਲ ਦਾ ਅਰਥ ਭਾਈ ਕਾਹਨ ਸਿੰਘ ਨਾਭਾ ਨੇ ਇਹੀ ਕੀਤਾ ਹੈ ਕਿ ਜਿਹੜੇ ਚਿੱਟੇ ਕੱਪੜੇ ਰੱਖਣ। ਨਿਰਮਲ ਤੋਂ ਚਿੱਟੇ ਕੱਪੜਿਆਂ ਦਾ ਭਾਵ ਲਿਆ ਹੈ ਭਾਈ ਸਾਹਿਬ ਨੇ ਇਹ ਮਹਾਨ ਕੋਸ਼ ਦੇ ਵਿੱਚ ਦਿੱਤਾ ਹੈ। ਅਤੇ ਇਹਨਾਂ ਤੋਂ ਫਿਰ ਅੱਗੇ ਜਿਹੜੀ ਹੈ ਇਹ ਸੰਪਰਦਾ, ਨਿਰਮਲ ਸੰਪਰਦਾ ਦਾ ਇੱਕ ਵੱਖਰਾ ਨਿਖਰਵਾਂ ਰੂਪ, ਉਹੀ ਜਿਹੜਾ ਗੁਰੂ ਸਾਹਿਬ ਜੀ ਜਿਹੜੀ ਸ਼ੁਰੂ ਦੇ ਵਿੱਚ ਆਪਾਂ ਸੰਪਰਦਾ ਦੇ ਅਰਥ ਕੀਤੇ ਹੈ, ਵਿਦਿਆ ਪੜ੍ਹਨੀ, ਪੜ੍ਹਾਉਣੀ, ਅੰਮ੍ਰਿਤ ਛਕਣਾ, ਅਤੇ ਨਿਰਮਲ ਸੰਪਰਦਾ ਦੇ ਫਿਰ ਅੱਗੇ ਚੱਲ ਕੇ ਜਿਹੜੇ ਇਹ ਨਿਰਮਲ ਪੰਚਾਇਤੀ ਅਖਾੜਾ ਵੱਜਿਆ। ਇਹ ਤਾਂ ਬਹੁਤ ਲੰਮਾ ਇਤਿਹਾਸ ਹੋ ਜਾਏਗਾ। ਬਸ ਉਹਦੇ ਵਿੱਚ ਇਹ ਹੈ ਜਿਸ ਵੇਲੇ ਹਿੰਦੁਸਤਾਨ ਦੇ ਵਿੱਚ ਜਿਹੜੇ ਸੰਨਿਆਸੀ ਸੀ ਉਹਨਾਂ ਦਾ ਅਖਾੜਾ ਵੱਜਿਆ ਹੋਇਆ ਸੀ, ਵਿਰਾਗੀਆਂ ਦਾ ਅਖਾੜਾ ਸੀ, ਅਤੇ ਬਾਕੀ ਸਾਰੇ ਸੰਤ ਜੋ ਕੁੰਭ ਦੇ ਮੇਲੇ 'ਤੇ ਜਦੋਂ ਸੰਤ ਉਦਾਸੀ ਗੁਰੂ ਨਾਨਕ ਦੇ ਘਰ ਦੇ ਚਾਹੇ ਨਿਰਮਲੇ ਚਾਹੇ ਉਦਾਸੀ ਜਾਂਦੇ ਸੀ, ਇਹਨਾਂ ਲਈ ਕੋਈ ਟਿਕਾਣਾ ਨਹੀਂ ਸੀ। ਉਹਨਾਂ ਨੂੰ ਸਰਕਾਰ ਜਗ੍ਹਾ ਵੀ ਦਿੰਦੀ ਸੀ ਅਤੇ ਪੈਸੇ ਵੀ ਦਿੰਦੀ ਸੀ। ਫਿਰ ਇਹ ਵਿਚਾਰ ਕੀਤੀ ਵੀ ਆਪਾਂ ਨੂੰ ਕੁਛ ਕਰਨਾ ਚਾਹੀਦਾ। ਪਹਿਲਾਂ ਉਦਾਸੀਆਂ ਨੇ ਅਖਾੜਾ ਬੰਨ੍ਹਿਆ ਅਤੇ ਉਹਦਾ ਵੀ ਇੱਕ ਪ੍ਰਸੰਗ ਹੈ ਬਹੁਤ ਲੰਮਾ ਚੌੜਾ। ਬਾਬਾ ਸੰਤੋਖ ਦਾਸ ਜੀ ਹੋਏ, ਬੜੇ ਬੜੇ ਕਰਨੀ ਕਮਾਈ ਵਾਲੇ ਹੋਏ, ਉਹ ਕਹਿੰਦੇ ਸੀ ਅਖਾੜਾ ਵੱਧ ਨਹੀਂ ਸਕਦਾ, ਤੁਹਾਨੂੰ ਅਧਿਕਾਰ ਨਹੀਂ, ਅਤੇ ਉਹਦੇ ਵੀ ਬੜੇ ਬੜੇ ਤਕੜੇ ਇਮਤਿਹਾਨ ਹੋਏ। ਖੈਰ,
ਤੇ ਇਸੇ ਤਰ੍ਹਾਂ ਫਿਰ ਜਿਹੜੇ ਨਿਰਮਲ ਸੰਪਰਦਾ ਦੇ ਵਿੱਚ ਇੱਕ ਮਹਾਂਪੁਰਸ਼ ਹੋਏ ਨੇ ਮਹਿਤਾਬ ਸਿੰਘ ਜੀ। ਉਹ ਉੱਚ ਕੋਟੀ ਦੇ ਵਿਦਵਾਨ ਵੀ ਸੀ ਤੇ ਬੰਦਗੀ ਵਾਲੇ ਸੀ। ਮਹਾਂਪੁਰਸ਼ ਸਾਰੇ ਪਹਿਲਾਂ ਵਿਦਵਾਨ ਵੀ ਹੁੰਦੇ, ਬੰਦਗੀ ਵਾਲੇ। ਇੱਕ ਮਾਰਵਾੜੀ ਰਾਜਾ ਸੀ, ਉਹ ਰਾਜੇ ਨੇ ਬੜੀ ਢੂੰਡ ਕੀਤੀ, ਮਹਾਂਪੁਰਸ਼ ਲੱਭੇ, ਜਿੱਥੇ ਪਤਾ ਲੱਗਦਾ ਉੱਥੇ ਹੀ ਜਾਂਦਾ ਰਿਹਾ, ਜਿੱਥੇ ਪਤਾ ਲੱਗਦਾ ਅਖੀਰ ਨੂੰ ਉਹਦਾ ਦਿਲ ਟੁੱਟ ਗਿਆ। ਉਹ ਕਹਿੰਦਾ ਵੀ ਇਸ ਧਰਤੀ ਦੇ ਉੱਤੇ ਕੋਈ ਸੰਤ ਨਹੀਂ ਰਿਹਾ। ਉਹਦੇ ਵਜ਼ੀਰ ਨੇ ਕਿਹਾ, ਹਜ਼ੂਰ ਐਸੀ ਤਾਂ ਨਹੀਂ ਗੱਲ ਹੈ ਵੀ ਸੰਤ ਨਾ ਹੋਵੇ, ਪਰ ਆਪਾਂ ਨੂੰ ਨਹੀਂ ਲੱਭਾ। ਵੀ ਤੁਸੀਂ ਕਿਸ ਤਰ੍ਹਾਂ ਦਾ ਨਿਸ਼ਚਾ ਕੀ ਹੈ ਤੁਹਾਡਾ? ਕਹਿੰਦਾ ਵੀ ਮੇਰਾ ਇੱਕੋ ਹੀ ਨਿਸ਼ਚਾ ਹੈ, ਜਿਸ ਸੰਤ ਦੇ ਕੋਲ ਜਾ ਕੇ ਬਿਨਾਂ ਬੋਲਿਆਂ ਕੋਈ ਸੰਤ ਸ਼ਬਦ ਨਾ ਕਹੇ ਮੈਨੂੰ, ਜਿਹਦੇ ਕੋਲ ਬੈਠਣ ਦੇ ਨਾਲ ਮੇਰਾ ਮਨ ਸ਼ਾਂਤੀ ਨੂੰ ਪ੍ਰਾਪਤ ਹੋ ਜਾਊਗਾ, ਮੈਂ ਸਮਝ ਲੂੰ ਵੀ ਉਹ ਸੰਤ ਹੈ। ਸ਼ਾਂਤ ਤੋਂ ਹੀ ਸੰਤ ਸ਼ਬਦ ਹੈ। ਤੇ ਕਿਸੇ ਨੇ ਦੱਸ ਪਾਈ ਵੀ ਇੱਕ ਐਸੇ ਮਹਾਂਪੁਰਸ਼ ਬਾਬਾ ਮਹਿਤਾਬ ਸਿੰਘ ਜੀ, ਨਿਰਮਲ ਸੰਪਰਦਾ। ਉਹਨੇ ਕਿਹਾ ਠੀਕ ਹੈ, ਮੈਂ ਦਰਸ਼ਨ ਕਰੂੰਗਾ, ਸ਼ਾਂਤੀ ਆਈ ਤਾਂ ਫਿਰ। ਤੇ ਮਹਾਂਪੁਰਸ਼ਾਂ ਨੂੰ ਜਾ ਕੇ ਵਜ਼ੀਰ ਨੇ ਪ੍ਰਬੰਧ ਕੀਤਾ। ਮਹਾਂਪੁਰਸ਼ਾਂ ਨੂੰ ਕਿਹਾ ਜੀ ਉਹ ਰਾਜਾ ਮਾਰਵਾੜੀ ਆ, ਤੁਹਾਡੇ ਦਰਸ਼ਨ ਕਰਨ ਵਾਸਤੇ ਆਉਣਾ ਚਾਹੁੰਦਾ। ਮਹਾਂਪੁਰਸ਼ ਕਹਿੰਦੇ ਨਹੀਂ, ਕੋਈ ਲੋੜ ਨਹੀਂ। ਜਦੋਂ ਇਹ ਰਾਜੇ ਲੋਕ ਆਉਣਗੇ ਨਾ, ਇਹ ਕੋਈ ਨਾ ਕੋਈ ਗੜਬੜੀ ਕਰਦੇ ਹੁੰਦੇ ਆ। ਮੈਂ ਜਿਸ ਟਿਕਾ ਦੇ ਵਿੱਚ ਹੈ ਉਹਦੇ ਲਈ ਮੈਨੂੰ ਇਹਦੀ ਜ਼ਰੂਰਤ ਨਹੀਂ ਹੈ, ਇਹਨੂੰ ਕਹਿ ਦਿਓ ਨਾ। ਫਿਰ ਸੁਨੇਹਾ ਆਇਆ ਜੀ ਤੁਹਾਨੂੰ ਤਾਂ ਜ਼ਰੂਰਤ ਨਹੀਂ, ਉਹਨੂੰ ਜ਼ਰੂਰਤ ਹੈ ਦਰਸ਼ਨ ਕਰਨ ਦੀ। ਗੁਰੂ ਨਾਨਕ ਦਾ ਘਰ ਹੈ, ਆਪਾਂ ਕਿਸੇ ਨੂੰ ਰੋਕ ਨਹੀਂ ਸਕਦੇ। ਮਹਾਂਪੁਰਸ਼ਾਂ ਨੇ ਕਹਿਣ ਸੁਣਨ ਤੋਂ ਕਹਿੰਦੇ ਚਲੋ ਠੀਕ ਹੈ, ਉਹਨੂੰ ਕਹਿ ਦਿਓ ਵੀ ਕੋਈ ਦੁਨਿਆਵੀ ਗੱਲ ਨਾ ਕਰੇ ਇੱਥੇ, ਇਹ ਪਾਬੰਦੀ ਲਾ ਦਿਓ। ਉਹ ਕਿਹਾ ਜੀ ਰਾਜਾ ਤੁਸੀਂ ਕੋਈ ਪਾਬੰਦੀ ਇਹ ਹੈ ਤੁਹਾਡੇ 'ਤੇ ਵੀ ਕੋਈ ਦੁਨਿਆਵੀ ਗੱਲ ਨਹੀਂ ਕਰ ਸਕਦੇ। ਉਹ ਕਹਿੰਦਾ ਮੈਂ ਕਰਨੀ ਨਹੀਂ ਦੁਨਿਆਵੀ ਗੱਲ। ਉਹ ਆਇਆ, ਆ ਕੇ ਨਮਸਕਾਰ ਕੀਤੀ, ਬੈਠ ਗਿਆ। ਮਹਾਂਪੁਰਸ਼ ਬੈਠੇ ਸੀ ਨੇਤਰਬੰਦ ਕੀਤੇ ਹੋਏ, ਰਾਜੇ ਨੇ ਵੀ ਨੇਤਰਬੰਦ ਕਰ ਲਏ। ਉਹਨੂੰ ਐਸਾ ਆਨੰਦ ਵਿੱਚ ਗੁਰਚ ਹੋਇਆ ਤੇ ਉਹਨੂੰ ਸਮੇਂ ਦਾ ਪਤਾ ਨਹੀਂ ਲੱਗਿਆ ਵੀ ਕਿੰਨਾ ਸਮਾਂ ਲੰਘ ਗਿਆ। ਜਦ ਉਹਨੂੰ ਥੋੜ੍ਹੀ ਜਿਹੀ ਮਹਾਂਪੁਰਸ਼ਾਂ ਦੀ ਖੇਡ ਸੀ ਇਕਾਗਰਤਾ ਦੀ, ਉਹਦਾ ਮਨ ਆਪਣੇ ਧਿਆਨ ਸ਼ਕਤੀ ਨਾਲ ਪਕੜ ਲਿਆ, ਉਹਨੂੰ ਸ਼ਾਂਤੀ ਆ ਗਈ। ਤੇ ਉਸ ਨੇ ਉਸੇ ਵੇਲੇ ਕਿਹਾ ਵਜ਼ੀਰ 1 ਲੱਖ ਰੁਪਈਆ ਪਹਿਲਾਂ ਪ੍ਰਬੰਧ ਕੀਤਾ ਸੀ ਵੀ ਜਿਹਦੇ ਮਿਲਣ ਕਰਕੇ ਸ਼ਾਂਤੀ ਆ ਜਾਊ, ਮੈਂ 1 ਲੱਖ ਰੁਪਈਆ ਉਹਨੂੰ ਮੱਥਾ ਟੇਕੂੰ। ਚਾਂਦੀ ਦੇ ਰੁਪਏ ਹੁੰਦੇ ਸੀ। ਅੱਜ ਦੀ ਕਰੰਸੀ ਨਾ ਦੇਖੋ, ਕਦੇ ਹਿੰਦੁਸਤਾਨ ਦੀ ਕਰੰਸੀ ਦਾ ਕਦੇ ਉਹ ਸਿਮਰਤੀ ਕਰੋ। 1819 ਈਸਵੀ ਸਨ ਦੇ ਵਿੱਚ, 1819 ਦੇ ਵਿੱਚ ਹਿੰਦੁਸਤਾਨ ਦੀ ਕਰੰਸੀ ਤੇ ਤੁਹਾਡੀ ਯੂਕੇ ਦੀ ਕਰੰਸੀ ਦਾ ਪਤਾ ਕਿੰਨਾ ਫਰਕ ਸੀ? ਯੂਕੇ ਵਾਲਿਆਂ ਨੂੰ 13 ਰੁਪਈਏ ਦੇ ਕੇ ਹਿੰਦੁਸਤਾਨ ਦਾ 1 ਰੁਪਈਆ ਲੈਣਾ ਪੈਂਦਾ ਸੀ। ਐਡੀ ਪਾਵਰਫੁਲ ਸੀ ਉਹ। ਔਰ ਮੇਰੇ ਪਰਿਵਾਰ ਦੀ ਘਟਨਾ ਹੈ, ਮੇਰੇ ਦਾਦਾ ਜੀ ਦੇ ਕੋਲ ਸਾਡੇ ਨਗਰ ਦਾ ਇੱਕ ਮਜ਼ਦੂਰ ਜਿਹਨੇ 3 ਦਿਹਾੜੀਆਂ ਲਾਈਆਂ। ਉਸ ਵੇਲੇ ਇੱਕ ਦਿਹਾੜੀ ਜਿਹੜੀ ਸੀ ਉਹਦੇ 4 ਆਨੇ ਹੋਇਆ ਕਰਦੇ ਸੀ। ਦਿਹਾੜੀ ਵੀ ਕੀ ਸੀ? ਸੂਰਜ ਚੜ੍ਹੇ ਤੋਂ ਪਹਿਲਾਂ ਜਾਣਾ ਖੇਤ ਵਿੱਚ, ਸੂਰਜ ਛਿਪੇ ਤੋਂ ਬਾਅਦ ਆਉਣਾ, ਇਹਨੂੰ ਦਿਹਾੜੀ ਮੰਨਦੇ ਸੀ। 4 ਆਨੇ ਮਿਲਦੇ ਸੀ, ਪਰ ਉਹਦੇ 'ਚ ਵੀ ਲੋਕ ਖੁਸ਼ ਸੀ, ਖਰਚੇ ਨਹੀਂ ਸੀ, ਪਰਿਵਾਰ ਚੱਲਦੇ ਸੀ। ਤਾਂ ਜਦੋਂ 3 ਦਿਹਾੜੀਆਂ ਇਕੱਠੀਆਂ ਲੱਗੀਆਂ, ਉਹਦਾ ਨਾਂ ਸੀ ਪਾਲੂ। ਉਹ ਮੇਰੇ ਦਾਦਾ ਜੀ ਅੱਗੇ ਹੱਥ ਜੋੜ ਕੇ ਕਹਿੰਦਾ, ਸਰਦਾਰ ਮਾਘ ਸਿੰਘ ਜੀ, ਮੇਰੀ ਇੱਕ ਬੇਨਤੀ ਹੈ ਵੀ ਮੇਰੀਆਂ ਦਿਹਾੜੀਆਂ 3 ਲੱਗ ਗਈਆਂ, ਵੀ ਭਾਵੇਂ ਮੇਰੇ ਕੋਲੋਂ 1 ਜੋਤਾ ਹੋਰ ਲਵਾ ਲੈ, ਪਰ ਮੇਰਾ ਰੁਪਈਆ ਨਾ ਤੋੜੀ, ਕਿਉਂਕਿ 16 ਆਨੇ ਦਾ ਰੁਪਈਆ ਹੁੰਦਾ ਸੀ। ਚਾਂਦੀ ਦਾ ਰੁਪਈਆ 16 ਆਨੇ ਦਾ ਹੁੰਦਾ ਸੀ। 4-4 ਆਨੇ ਨਾਲ 15 ਆਨੇ ਬਣੇ। ਜੇ 1 ਆਨਾ ਮੈਨੂੰ ਹੋਰ ਮਿਲ ਜਾਏ, ਮੈਂ ਥੋੜ੍ਹਾ ਜਿਹਾ ਹੋਰ ਕੰਮ ਕਰਦੇ ਹਾਂ। ਮੇਰੇ ਦਾਦਾ ਜੀ ਨੇ ਕਿਹਾ ਨਹੀਂ, ਤੈਨੂੰ ਹੋਰ ਕੰਮ ਕਰਨ ਦੀ ਲੋੜ ਨਹੀਂ, ਰੁਪਈਆ ਤੈਨੂੰ ਪੂਰਾ ਦਿਆਂਗਾ। ਕਹਿੰਦੇ ਜੀ ਤੁਹਾਡਾ ਭਾਈਚਾਰਾ ਬਾਕੀ ਤੁਹਾਡੇ ਨਾਲ ਗੁੱਸੇ ਹੋ ਜਾਏਗਾ। ਸਾਡੇ ਨਗਰ ਦੀ ਪੰਚਾਇਤ ਇਕੱਠੀ ਹੋਈ ਤੇ ਬਜ਼ੁਰਗਾਂ ਨੇ ਕਿਹਾ ਕਿ ਦੇਖੋ ਵੀ ਜਿਹੜਾ ਮਜ਼ਦੂਰ 3 ਦਿਹਾੜੀਆਂ ਇਕੱਠੀਆਂ ਲਾਵੇ, ਉਹਦਾ ਰੁਪਈਆ ਨਾ ਤੋੜਿਆ ਜਾਵੇ, ਉਹਨੂੰ ਆਨਾ 1 ਵੱਧ ਦਿੱਤਾ ਜਾਵੇ। ਕਹਿਣ ਤੋਂ ਮਤਲਬ ਵੀ ਸਾਡੀ ਇਹ ਤੀਸਰੀ ਪੀੜ੍ਹੀ ਦੇ ਵਿੱਚ 4 ਆਨੇ ਦਿਹਾੜੀ ਦੀ ਗੱਲ ਹੈ। 1.5 ਰੁਪਈਏ ਦਿਹਾੜੀ ਮੈਂ ਆਪਣੀ ਜ਼ਿੰਦਗੀ ਦੇਖਿਆ। ਸਾਡੇ ਕਮਾਦ ਗੁੱਡਣ ਵਾਲੇ 1.5 ਰੁਪਈਏ ਦੇ ਵਿੱਚ ਉਹ ਸਾਰੀ ਦਿਹਾੜੀ ਲਾਉਂਦੇ ਸੀ। ਸਮੇਂ ਬਦਲ ਗਏ, ਇਸ ਕਰਕੇ ਵੀ ਤੁਸੀਂ ਲੱਖ ਰੁਪਈਏ ਦਾ ਨਾ ਹੋਣ ਵਾਲਾ ਕਿਤੇ ਕੈਲਕੂਲੇਸ਼ਨ ਕਰ ਲਓ, ਕਹਿਣਗੇ ਲੈ ਕੀ ਹੁੰਦਾ, ਹਿੰਦੁਸਤਾਨ ਦਾ ਲੱਖ ਰੁਪਈਆ ਕੋਈ ਬੜੀ ਗੱਲ ਹੈ, ਤੁਹਾਡਾ ਸਾਰਾ 1000 ਪਾਉਂਡ ਬਣਦਾ। ਇਹ ਨਾ ਕੰਮ ਕਰਿਓ। ਉਸ ਵੇਲੇ ਦਾ ਲੱਖ ਰੁਪਈਆ ਤੇ ਇੱਧਰ ਤੁਹਾਡੇ ਇੱਥੇ ਦੇ ਜਿਹੜੇ ਪਾਉਂਡ, ਇਹਨਾਂ ਦੇ ਲੱਖ ਪਾਉਂਡ ਵਰਗਾ ਸਮਝ ਲਓ ਲਗਭਗ, ਪਰ ਇਹਦੇ ਨਾਲ ਵੀ ਜ਼ਿਆਦਾ ਸੀ।
ਉਹਨੇ 1 ਲੱਖ ਰੁਪਈਆ ਲਿਆ ਕੇ ਮੱਥਾ ਟੇਕ ਦਿੱਤਾ। ਇੱਥੇ ਤੱਕ ਕਰ ਲਓ ਜੀ, ਜ਼ਿਆਦਾ ਵਧੀਆ, ਹੁਣ ਵੀ ਜ਼ਿਆਦਾ ਹੋ ਗਿਆ, ਪਰ ਮੈਂ ਤੁਹਾਡੇ ਨਾਲ ਬੇਇਨਸਾਫੀ ਉਹ ਕਰ ਰਿਹਾ ਅਤੇ ਫਿਰ ਕੋਈ ਨਹੀਂ, ਕਰ ਲਓ ਜਿੰਨਾ ਕਰਿਆ ਜੀ, ਤਾਂ ਵੀ ਕੋਈ ਗੱਲ ਨਹੀਂ ਹੈ ਕਿ ਪੰਜਾਬੀ ਉਹ ਸਮਝ ਲੈਣਗੇ ਆਪੇ। So just very quickly again, Itihasik Tat, so the historical sources mentioned, so we talk about the Nirmala Panth now. So the original Nirmala Panth which we talked is actually from Guru Sahib. And later on in Guru Gobind Singh Ji Maharaj's time, Maharaj sent 5 Singhs to Kanchi to learn Sanskrit and get that vidya, so other people don't get troubled that they have to go to Kanchi or these people and learn these vidyas. These 5 Singhs will come back to Anandpur Sahib and teach everything to the Sikhs. So then 5 Singhs, their names were Bhai Ram Singh Ji, Bhai Karam Singh Ji, Bhai Tail Singh Ji, Bhai Ganda Singh Ji, Bhai Beer Singh Ji, Bhai Sobha Singh Ji. So all these Singhs were sent to Kanchi. But the problem was that in Kanchi, they would only teach someone who is a Brahman, and they saw the Singhs as Shudra, that these people come from lower caste, we're not going to teach them. And on top of that, the Singhs are wearing Shastar. So they go back to Maharaj to do Binti, and Maharaj said that put your Kirpana, put your Shastar underneath. So this also didn't give them Agya to take off their Shastar, but they said put them underneath. And then the Bana you to keep is white. So now they have a different Bana, but at that time, which comes in our history, the Nirmala wore white Bana. And they went there, they learned Sanskrit. And Bhai Khan Singh Nabba also writes in the Mahan Kosh that Nirmala is someone who keeps white Bana. So in them, they also had the pratha of Amrit Shakana. It was important for the old Nirmalas to take Amrit. And then coming to why now we see them in these sort of clothes, or why their influence is more in the areas of where there's Kumbh Mela, or where there's Kanchi. In that area, you'll find a lot of, in Banaras, in that area, you'll find the Nirmala. So coming to that, there's a short story that in Hindustan, in India, we have the Kumbh Mela. The Kumbh Mela is actually the largest gathering in the world of people. So the largest festival in the world. And in that, all the Dharms come. So it's not just Hindus, it's all the Dharms. And Sikh also used to go there to do Parjar. Because if you have the largest gathering in the world, it makes sense to go there and do Parjar. So it's not to be seen that this is just for Hindus. Utthe Sikh bhi jaake Parjar karte si. So the problem is that Sikhs will go there to do Parjar, but there was nowhere for Gur Sikhs to actually stay. And those who were from other Sampardas, who were from the Hindu Sampardas, for example, the Viragis and the Sannyasis, they got provisions from the government and from the heads of their Sampardas, but the Sikhs weren't given any space. So at that time, Mahapurush gave the example of Sant Mehtab Singh Ji, who was a great scholar, but he was also a saint. And there was one Marwari king, and he couldn't find a Mahapurush. So he went around and looked at many saints, but he couldn't find a saint. And his condition was that I will only accept that person as a saint, that just by sitting in their presence, I'll get mandi shanti. So my mind will go into a state of shanti, of peace. And all the troubles of my mind will just disappear. And then he got information of this Sant Mehtab Singh Ji. And when he went there, Mahapurush first said that he can meet me, but there can be no dunyavi galla. So there can't be any sort of worldly galla, but he can meet me. And when he went there, just by going to the presence of Sant Mehtab Singh Ji, he went into this state of samadhi, he went into this state of peace. And at that time, he went to such an ananda that he just went silent. And at that time, when he came out of that sort of trance that he was in, and he realized that this is a true Mahapurush, this is a true saint, and he said that I'm going to give 1 lakh silver rupiah, so chandi de rupai. And Mahapurush explained that we can't have this param, we can't have this doubt, that's nothing in our sort of money, in our currency. Because in that time, in 1819, for example, Mahapurush gave the example that India and UK currency, so 13 of UK currency would equal 1 rupee. That's how much the currency was at that time. So that's how much he gave to Sant Mehtab, or he offered it to Sant Mehtab Singh Ji, and that's where he got up to in the Sakh. ਜਿਹੜੇ ਸੰਤ ਮਹਿਤਾਬ ਸਿੰਘ ਸੀ ਜੀ, ਜਦੋਂ ਉਹਨਾਂ ਦੇ ਸਾਹਮਣੇ 1 ਲੱਖ ਰੁਪਈਆ ਉਹਨੇ ਰਾਜੇ ਨੇ, ਮੈਨੂੰ ਥੋੜ੍ਹੀ ਜਿਹੀ ਸਿਮਰਤੀ, ਮੈਂ ਪੱਕਾ ਨਹੀਂ ਕਹਿ ਸਕਦਾ, ਸ਼ਾਇਦ ਰਾਜਾ ਰਾਮ ਸਿੰਘ ਸੀ ਉਹਦਾ ਨਾਮ, ਕਿਉਂਕਿ ਇਹ ਜਿਹੜੇ ਮਾਰਵਾੜੀ ਰਾਜੇ ਨੇ, ਇਹ ਇਹਨਾਂ ਦੇ ਵਿੱਚ ਵੀ ਰਾਜਪੂਤ ਰਾਜਿਆਂ ਦੇ ਸਿੰਘ ਸ਼ਬਦ ਲੱਗਦਾ ਨਾਲ, ਸੰਗਤਾਂ ਦੀ ਲੋੜ ਨਹੀਂ, ਪਰ ਮੈਂ ਪੱਕਾ ਨਹੀਂ ਕਹਿ ਸਕਦਾ ਰਾਮ ਸਿੰਘ ਸੀ, ਦੇਰ ਹੋ ਗਈ ਮੈਨੂੰ ਪੜ੍ਹੇ ਨੂੰ, ਕਦੇ ਲੋੜ ਨਹੀਂ ਸੀ ਪਈ। ਅੱਜ ਲੋੜ ਉਦੋਂ ਪਈ ਜਦੋਂ ਦੁਬਾਰੇ ਮੈਂ ਦੇਖ ਨਹੀਂ ਸੀ ਉਹਦਾ ਵੀ ਕਿਹੜਾ ਸੀ ਇਹ, ਇਹਦੀ ਕੋਈ ਤਿਆਰੀ ਦੀ ਲੋੜ ਨਹੀਂ ਪਈ ਹੈਗੀ ਜ਼ਿਆਦਾ ਕਰਕੇ। ਉਹ ਰਾਜਾ ਨੇ ਜਦੋਂ ਲੱਖ ਰੁਪਈਆ ਰੱਖਿਆ, ਮਹਾਤਮਾ ਕਹਿੰਦੇ ਇਹ ਕਿਆ ਹੈ? ਕਹਿੰਦੇ ਜੀ ਵਜ਼ੀਰ ਬੋਲਿਆ, ਕਹਿੰਦੇ ਲੱਖ ਰੁਪਈਆ। ਕਹਿੰਦੇ ਵੀ
ਸਾਡੇ ਕਿਸੇ ਕੰਮ ਦੇ ਨਹੀਂ, ਰੋਡ ਕੰਕਰ ਜਿਹੜੇ ਨੇ ਗੁਰਦੀ ਗ੍ਰਿਸ਼ਤੀਆਂ ਦੇ ਕੰਮ ਦੀ ਬਾਤ ਹੈ, ਤੁਹਾਨੂੰ ਮੁਬਾਰਕ ਉਠਾ ਕੇ ਲੈ ਜਾ। ਮੈਂ ਪਹਿਲਾਂ ਹੀ ਕਿਹਾ ਸੀ ਵੀ ਰਾਜੇ ਜਦੋਂ ਆਉਂਦੇ ਨੇ ਕੁਛ ਨਾ ਕੋਈ ਗੜਬੜ ਕਰਦੇ ਆ, ਵੀ ਇਹਦੀ ਲੋੜ ਨਹੀਂ ਸੀ, ਤੂੰ ਕਾਹਦੇ ਲੈ ਕੇ ਆਇਆ। ਅਤੇ ਉਹ ਵਜ਼ੀਰ ਨੂੰ ਇਸ਼ਾਰਾ ਕੀਤਾ ਉਹਨੇ ਰਾਜੇ ਨੇ, ਅਤੇ ਵਜ਼ੀਰ ਪ੍ਰਭਾਵ ਪਾਉਣ ਗਿਆ, ਕਹਿਣਗੇ ਸੰਤ ਜੀ ਜ਼ਿੰਦਗੀ ਦੇ ਵਿੱਚ ਇਹੋ ਜਿਹਾ ਸੇਵਕ ਨਹੀਂ ਮਿਲਣਾ ਜਿਹੜਾ ਪਹਿਲੀ ਮਿਲਣੀ ਦੇ ਜੀ 1 ਲੱਖ ਰੁਪਈਆ ਮੱਥਾ ਟੇਕ ਦੇਵੇ। ਅਤੇ ਮਹਾਂਪੁਰਸ਼ ਕਹਿੰਦੇ ਆਪਣੇ ਰਾਜੇ ਨੂੰ ਕਹਿੰਦੇ ਫਿਰ ਇਹੋ ਜਿਹਾ ਸੰਤ ਵੀ ਨਹੀਂ ਮਿਲਣਾ ਜਿਹੜਾ ਝਾਕੇ ਬਿਨਾਂ ਤੁਹਾਡੇ ਪੈਸਿਆਂ ਵੱਲ। ਇੱਥੇ ਤੱਕ ਕਰ ਦਿਓ। So when that Raja put that 1 lakh in front of Sant Ji, and Sant Ji said, "What is this 1 lakh in front of me?" And Sant Ji said that when the Raja said that this is 1 lakh rupiah that I'm offering to you, Mahaprabhu said that these just look like stones to me, that this is nothing to me, this is worthless to me, I don't want this. And then Mahaprabhu also said that Raja, whenever they come here, they always do some sort of garbar, they always talk about Maya, and I've got no interest in Maya. So the vizier, who was the minister at that time, he said to the Sant, to Sant Mehtab Singh Ji, that you'll never find a Raja like this, you'll never find a king like this, who gives you 1 lakh just on the first meeting. And Mahapurush then said that you'll never find a saint who will just look at this money and just say, I don't want any of it. So we got up to here. ਉਸ ਵੇਲੇ ਮਹਾਂਪੁਰਸ਼ਾਂ ਦੇ ਆਲੇ ਦੁਆਲੇ ਕੁਝ ਉਦਾਸੀ ਸੰਤ ਵੀ ਬੈਠੇ ਸੀ, ਉਹ ਅਤੇ ਕੁਝ ਨਿਰਮਲੇ ਸੰਤ ਬੈਠੇ ਸੀ, ਮੰਡਲੀਆਂ ਆਈਆਂ ਰਹਿੰਦੀਆਂ ਸੀ। ਉਹ ਨਿਰਮਲ ਸੰਪਰਦਾ ਦੇ ਕੁਛ ਚੰਗੇ ਸੂਝਵਾਨ, ਕਿਉਂਕਿ ਅਸੀਂ ਕਮਾਈ ਵਾਲੇ ਬਹੁਤ ਮਹਾਤਮਾ, ਇਹਨਾਂ ਦੇ ਦਰਸ਼ਨ ਕਰਨ ਚੰਗੇ ਚੰਗੇ ਮਹਾਤਮਾ ਵੀ ਆਇਆ ਕਰਦੇ ਸੀ। ਅਜੇ ਕੱਲ੍ਹ ਦੀਆਂ ਗੱਲਾਂ, ਸੰਤ ਗਿਆਨੀ ਮੋਹਨ ਸਿੰਘ ਜੀ ਪਿੰਡਰਾਂ ਵਾਲੇ ਮਹਾਂਪੁਰਸ਼ਾਂ ਦੇ ਕੋਲ 101 ਸਾਲ ਪੂਰਾ ਕਰਕੇ 6 ਮਹੀਨੇ ਲਗਭਗ ਉੱਤੇ ਚਲੇ ਗਈ ਸੀ ਜ਼ਿੰਦਗੀ ਜਦੋਂ ਸੰਸਾਰ ਤੋਂ ਗਏ ਹੈ। ਇੱਕ ਸਾਰੀ ਉਮਰ ਦੇਖਦੇ ਰਹੇ ਹੁਣ ਤੱਕ। ਬੜੇ ਬੜੇ ਮਹਾਂਪੁਰਸ਼ ਉਹਨਾਂ ਦੇ ਦਰਸ਼ਨ ਕਰਨ ਵਾਸਤੇ ਆਉਂਦੇ ਸੀ, ਵਿਦਵਾਨ ਆਉਂਦੇ ਸੀ। ਸੰਤ ਮਹਿਤਾਬ ਸਿੰਘ ਬਹੁਤ ਕਰਨੀ ਵਾਲੇ ਸੰਤ ਹੋਣ ਕਰਕੇ ਉਹ ਫਿਰ ਜਿਹੜੇ ਨਿਰਮਲੇ ਮਹਾਤਮਾ ਸੀ ਕਹਿਣ ਲੱਗੇ, ਮਹਾਰਾਜ ਜੀ ਵੀ ਤੁਸੀਂ ਇਹ ਮੋੜਦੇ ਕਿਉਂ? ਕਹਿੰਦੇ ਵੀ ਮੈਂ ਰੱਖਣਾ ਨਹੀਂ। ਉਹ ਮਹਾਤਮਾ ਕਹਿਣ ਲੱਗਾ ਇਹ ਮੇਰੇ ਤਿਆਗ ਨੂੰ ਦਾਗ ਲੱਗਦਾ, ਮੈਂ 1 ਰੁਪਈਆ ਵੀ ਨਹੀਂ ਰੱਖਣਾ ਇਹਦਾ। ਰਾਜਾ ਕਹਿਣ ਲੱਗਿਆ ਮੈਂ ਹੁਣ ਤੁਹਾਡੇ ਚਰਨਾਂ 'ਚ ਮੱਥਾ ਟੇਕਦਾ ਅਤੇ ਮੈਂ 1 ਰੁਪਈਆ ਚੱਕਣਾ ਨਹੀਂ, ਹੁਣ ਮੈਨੂੰ ਪਾਪ ਲੱਗੂਗਾ। ਸੰਤ ਕਹਿੰਦੇ ਜੇ ਮੈਂ ਰੱਖਦਾ ਮੈਨੂੰ ਪਾਪ ਲੱਗਦਾ, ਉਹ ਕਹਿੰਦੇ ਜੇ ਮੈਂ ਚੱਕਦਾ ਮੈਨੂੰ ਪਾਪ ਲੱਗਦਾ। ਹੁਣ ਵਾਲਿਆਂ ਨੂੰ ਕਿਸੇ ਨੂੰ ਵੀ ਨਹੀਂ ਲੱਗਦਾ। ਬੜੇ ਗੱਫੇ ਖੁੱਲ੍ਹੇ ਲੁੱਟਦੇ ਆ, ਸ਼ਹੀਦਾਂ ਦੇ ਨਾਂ 'ਤੇ ਬਹੁਤ ਕੁਛ ਹੋਇਆ, ਬੜੇ ਬਹਾਨਿਆਂ ਦੇ ਨਾਲ ਅਗੇ ਤੁਹਾਡੇ ਵਿਆਹ ਕਰਦੇ ਆ, ਤੁਹਾਡੀ ਕੁੜੀਆਂ ਦੇ ਹਿੰਦੁਸਤਾਨ 'ਚ ਗਰੀਬਾਂ ਨੂੰ ਸਾਂਭਦੇ ਆ, ਆਹ ਕਰਦੇ ਆ, ਉਹ ਕਰਦੇ ਆ। ਵਾਹਿਗੁਰੂ ਕਿਰਪਾ ਕਰੇ, ਨਮਸਕਾਰ ਹੀ ਆ ਇਹਨਾਂ ਦੀ ਕਰਨੀ ਨੂੰ। ਜਿਹੜੇ ਸਹੀ ਕਰਦੇ ਨੇ ਉਹਨਾਂ ਨੂੰ ਵੀ ਠੀਕ ਹੈ, ਪਰ ਜਿਹੜੇ ਲੁੱਟ ਰਹੇ ਨੇ ਉਹਨਾਂ ਨੂੰ ਕੀ ਕਹਦੇ? ਬਸ ਕੁਛ ਨਹੀਂ ਕਹਿਣਾ, ਬਸ ਸਭ ਕੁਛ ਕਿਹਾ ਗਿਆ। ਉਹ ਕਹਿਣ ਲੱਗਾ ਮੈਨੂੰ ਪਾਪ ਲੱਗੂ, ਅਤੇ ਮਹਾਤਮਾ ਕਹਿੰਦੇ ਮੈਂ ਹੁਣ ਇਹ ਪੈਸਾ ਅੰਗੀਕਾਰ ਨਹੀਂ ਕਰਨਾ। ਉਹ ਕਹਿੰਦਾ ਮੈਂ ਰੱਖਣਾ ਨਹੀਂ, ਉਹ ਕਹਿੰਦਾ ਮੈਂ ਚੱਕਣਾ ਨਹੀਂ। ਮਹਾਤਮਾ ਕਹਿੰਦੇ ਉਹਨੂੰ ਵਜ਼ੀਰ ਨੂੰ, ਕਹਿੰਦੇ ਵਜ਼ੀਰ ਤੈਨੂੰ ਇਸੇ ਕਰਕੇ ਕਿਹਾ ਸੀ ਨਾ ਆ ਲੈ ਕੇ ਆਈ ਸੰਤ ਇਹਨੂੰ ਰਾਜੇ ਨੂੰ। ਹੋ ਗਿਆ ਨਾ ਕਲੇਸ਼ ਮੇਰੇ ਡੇਰੇ ਦੇ ਵਿੱਚ, ਕਦੀ ਵੀ ਨਹੀਂ ਸੀ ਹੋਇਆ। ਇਹ ਤੁਹਾਡੇ ਆਉਣ ਦੇ ਨਾਲ ਮਾਇਆ ਆ ਗਈ ਅਤੇ ਮਾਇਆ ਦੇ ਆਉਣ ਨਾਲ ਕਲੇਸ਼ ਹੋ ਗਿਆ। ਮੈਂ ਬੜੀ ਸ਼ਾਂਤੀ ਨਾਲ ਰਹਿੰਦਾ ਸੀ। ਮਹਾਤਮਾ ਬੋਲੇ, ਨਿਰਮਲੇ ਸੰਤ ਕਹਿਣ ਲੱਗੇ ਮਹਾਰਾਜ ਜੀ ਇੱਕ ਬੇਨਤੀ ਹੈ, ਇਹ 1 ਲੱਖ ਰੁਪਈਆ ਤੁਸੀਂ ਇੱਕ ਨਵਾਂ ਪੈਸਾ ਨਾ ਰੱਖੋ, ਰਾਜਾ ਨਹੀਂ ਸਾਂਭਦਾ, ਤੁਸੀਂ ਨਹੀਂ ਸਾਂਭਦੇ, ਅਤੇ ਮਿਹਰਬਾਨੀ ਕਰੋ ਇਹ ਨਿਰਮਲ ਪੰਚਾਇਤੀ ਅਖਾੜਾ ਬੰਨ੍ਹਣ ਵਾਸਤੇ 1 ਲੱਖ ਰੁਪਈਆ ਅੱਜ ਤੋਂ ਇਹ ਸਮਝਿਆ ਜਾਏ ਵੀ ਇਹ ਪੂੰਜੀ ਸਾਰੇ ਮਹਾਤਮਾ ਦੀ ਨਿਰਮਲੇ ਸੰਤਾਂ ਦੀ ਹੋਈ। ਜਕਾਰੇ ਛੱਡਦੇ ਕਹਿੰਦੇ ਠੀਕ ਹੈ। ਸੰਤ ਕਹਿੰਦੇ ਮੈਨੂੰ ਕੋਈ ਬਾਤ ਨਹੀਂ। ਨਿਰਮਲ ਪੰਚਾਇਤੀ ਅਖਾੜਾ ਜਦੋਂ ਵੱਢਿਆ ਉਹਦੇ ਸਭ ਤੋਂ ਪ੍ਰਮੁੱਖ ਸੰਤ ਮਹਿਤਾਬ ਸਿੰਘ ਜੀ ਨੂੰ ਇਹ ਰੱਖਿਆ ਗਿਆ ਸੀ, ਉਹਨਾਂ ਦਾ 1 ਲੱਖ ਰੁਪਈਆ ਸੀ। ਤੋ ਇਸ ਕਰਕੇ ਨਿਰਮਲੇ ਮਹਾਂਪੁਰਸ਼ਾਂ ਨੇ ਬਹੁਤ ਵੱਡਾ ਜਿਹੜਾ ਪ੍ਰਚਾਰ ਕੀਤਾ, ਜਿਵੇਂ ਉਦਾਸੀ ਸੰਤਾਂ ਨੇ ਕਥਾ ਦੁਆਰਾ, ਅਰਥਾਂ ਦੁਆਰਾ, ਗੁਰੂ ਗ੍ਰੰਥ ਸਾਹਿਬ ਦੇ ਲਿਖਣ ਦੁਆਰਾ ਪੰਥ ਦੇ ਬੱਚਿਆਂ ਨੂੰ ਸਾਂਭਣ ਦਾ। ਅਤੇ ਉਸ ਔਖੀਆਂ ਘੜੀਆਂ ਦੇ ਵਿੱਚ ਉਦਾਸੀਆਂ ਨੇ ਫਿਰ ਨਿਰਮਲਿਆਂ ਨੇ ਇਹ ਸਾਰੀ ਜਿਹੜੀ ਮਰਿਆਦਾ ਸੀ, ਦੇਖੋ ਤੁਸੀਂ ਵੀ ਗੁਰੂ ਕਾਲ ਤੋਂ ਚਲੀ ਆ ਰਹੀ ਮਰਿਆਦਾ ਜਿਹੜਾ ਹੈ, ਭਾਵੇਂ ਇਹਨਾਂ ਦੇ ਕੁਛ ਦੁਰਾਚਾਰੀ ਬੰਦੇ ਆ ਗਏ ਮਹੰਤਾਂ ਵਿੱਚ, ਪਰ ਗੁਰੂ ਘਰ ਦੀ ਮਰਿਆਦਾ ਨਹੀਂ ਸੀ ਬਦਲੀ ਇਹਨਾਂ ਨੇ। ਅਤੇ ਸਭ ਤੋਂ ਪਹਿਲਾ ਕੰਮ ਅਸੀਂ ਕੀ ਕੀਤਾ, ਜਦੋਂ ਗੁਰਦੁਆਰਾ ਸੁਧਾਰ ਲਹਿਰ ਚੱਲੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਆ ਗਈ, ਸਭ ਤੋਂ ਪਹਿਲਾਂ ਇਹ ਕੀਤਾ ਵੀ ਗੁਰੂ ਕਾਲ ਦੀਆਂ ਮਰਿਆਦਾ ਦੀਆਂ ਧੱਜੀਆਂ ਉਡਾਈਆਂ ਸੀ। ਗੁਰੂ ਕਾਲ ਦੀ ਮਰਿਆਦਾ
ਮੈਂ ਉਹੀ ਗੱਲ ਕਹੂੰਗਾ ਮੀਡੀਆ ਦੇ ਸਾਹਮਣੇ ਜਿਹੜੀ ਮੈਂ ਪ੍ਰੂਵ ਕਰ ਸਕਾਂ। 5 ਤਖ਼ਤਾਂ ਦੇ ਸਾਈਨ ਹੋ ਕੇ ਅਕਾਲ ਤਖ਼ਤ ਵੱਲੋਂ ਇੱਕ ਹੁਕਮਨਾਮਾ ਜਾਰੀ ਹੋਇਆ ਸੀ। ਉਸ ਹੁਕਮਨਾਮੇ ਦੇ ਵਿੱਚ 5 ਬਾਣੀਆਂ ਸੰਪੂਰਨ ਅੰਮ੍ਰਿਤ ਛਕਾਉਣ ਦੀ ਵਿਧੀ ਲਿਖੀ ਹੋਈ, ਕਿਵੇਂ ਛਕਾਉਣਾ ਹੈ, 10ਮ ਗ੍ਰੰਥ ਦੀ ਬਾਣੀ ਦਾ ਸਤਿਕਾਰ ਲਿਖਿਆ ਹੋਇਆ, ਔਰ ਮੂਲ ਮੰਤਰ ਨਾਨਕ ਹੋਸੀ ਵੀ ਸੱਚ ਤੱਕ, ਵੀ ਜਿਹੜੇ ਗੁਰਪ੍ਰਸਾਦ ਤੱਕ ਪੜ੍ਹਨ ਲੱਗੇ ਵੀ ਇਹ ਸਾਡੇ ਵਿੱਚ ਵਿਗਾੜ ਪਾਉਣਾ ਚਾਹੁੰਦੇ ਆ, ਵੀ ਗੁਰੂ ਕਾਲ ਦੀ ਮਰਿਆਦਾ ਇਹ ਚਲੀ ਆ ਰਹੀ ਹੈ। ਉਹ ਮੈਂ ਪ੍ਰੂਫ ਕਰ ਸਕਦਾ, ਮੇਰੇ ਕੋਲ ਉਹਦੀ ਕਾਪੀ ਹੈ ਹੁਕਮਨਾਮੇ ਦੀ। ਉਸ ਵੇਲੇ ਦੀ ਜਦੋਂ ਅਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਹੋਣ 'ਚ ਨਹੀਂ ਆਈ, ਪੁਰਾਣੀ ਗੱਲ ਕਰਦਾ ਮੈਂ। ਸੋ ਇਸ ਕਰਕੇ ਸਾਧ ਸਿੰਘ ਜੀ ਕਿਤੇ ਨਾ ਕਿਤੇ ਇਹ ਸਾਡੇ ਇਹਦੇ 'ਚ ਜਿੱਥੇ ਪ੍ਰਚਾਰ ਵੀ ਹੋਇਆ, ਉੱਥੇ ਕਿਤੇ ਨਾ ਕਿਤੇ ਸਾਡੇ ਜਿਹੜੇ ਨਵੇਂ ਪ੍ਰਬੰਧਕ ਸੀ ਸੰਤ ਬਾਬਾ ਅਤਰ ਸਿੰਘ ਜੀ ਦੀ ਗੱਲ ਫਿਰ ਉਹ ਸਹੀ ਸਾਰਥਕ ਹੋਈ। ਉਹਨਾਂ ਨੇ ਡਬਲ ਐਮ.ਏ. ਤੇਜਾ ਸਿੰਘ ਜੀ ਉਹਨਾਂ ਦੇ ਸ਼ਿਸ਼ ਸਨ, ਜਦੋਂ ਆ ਕੇ ਦੱਸਿਆ ਜੀ ਇਸ ਤਰ੍ਹਾਂ ਪ੍ਰਬੰਧਕ ਕਹਿੰਦੇ ਭਾਈ ਇੱਕ ਮਹੰਤ ਮਸਾਂ ਕੱਢੇ ਸੀ, ਕਹਿੰਦੇ ਹੁਣ ਅਜਿਹੇ ਮੰਤ ਆ ਗਏ ਜਿਹੜੇ ਨਿਕਲਣਗੇ ਵੀ ਬਹੁਤ ਔਖੇ। ਇਹ ਸੰਤਾਂ ਦਾ ਵਚਨ ਸੀ। ਤੋ ਇਸ ਕਰਕੇ ਹੈ ਵੀ ਕਮੀਆਂ ਸਾਰੀਆਂ ਜਥੇਬੰਦੀਆਂ ਵਿੱਚ ਆ ਗਈਆਂ, ਸੁਧਾਰ ਸਾਰੀਆਂ ਜਥੇਬੰਦੀਆਂ 'ਚ ਹੋਣ ਵਾਲਾ ਕਰੂਗਾ ਗੁਰੂ ਗੋਬਿੰਦ ਸਿੰਘ ਸਾਹਿਬ। ਸਾਡੇ ਵੱਸ ਦੀ ਬਾਤ ਨਹੀਂ, ਪਰ ਨਿਰਮਲ ਸੰਪਰਦਾ ਨੇ, ਉਦਾਸੀ ਸੰਪਰਦਾ ਨੇ ਸਾਡੇ ਘਰ ਦੇ ਵਿੱਚ ਉਹ ਰਿਸ਼ਤਾ ਹੈ ਜਿਹੜਾ ਮੈਂ ਸ਼ੁਰੂ ਦੇ ਵਿੱਚ ਕਿਹਾ ਸੀ, ਬੜਾ ਪ੍ਰਚਾਰ ਕੀਤਾ ਹੈ। ਔਰ ਨਿਰਮਲ ਪੰਚਾਇਤੀ ਅਖਾੜਾ ਵੱਜਣ ਤੋਂ ਨਾਲ ਨੇਮ ਲਿਖੇ ਗਏ ਵੀ ਇਹਨਾਂ ਨਿਰਮਾਂ ਦੇ ਵਿੱਚ ਸ੍ਰੀ ਮਹੰਤ ਵਾਸਤੇ, ਦੂਸਰੇ ਮਹੰਤਾਂ ਵਾਸਤੇ ਕੋਈ ਵੀ ਮਾਨਸ ਸ੍ਰੀ ਮਹੰਤ ਤੋਂ ਬਣ ਨਹੀਂ ਸਕਦਾ ਜਿਹਦਾ ਅੰਮ੍ਰਿਤ ਨਾ ਛਕਿਆ ਹੋਵੇ। ਅੰਮ੍ਰਿਤਧਾਰੀ ਹੋਣਾ ਚਾਹੀਦਾ, ਨਿਤਨੇਮੀ ਚਾਹੀਦਾ। ਅਤੇ ਹੁਣ ਅੱਜ ਦੀ ਤਾਰੀਖ 'ਚ ਕੀ ਹੋ ਰਿਹਾ ਜੀ, ਅੰਮ੍ਰਿਤ ਛਕਦੇ ਜਦੋਂ ਸ੍ਰੀ ਮਹੰਤ ਬਣਨਾ ਹੈ 40 ਦਿਨ ਤੋਂ ਬਾਅਦ ਕਿਰਪਾਨ ਲਾ ਦਿੰਦੇ ਆ, ਕਹਿੰਦੇ ਜੀ ਇਹ ਬਸ ਨਿਯਮ ਪੂਰਾ ਕਰ ਲਿਆ। ਉਦੋਂ ਬਾਅਦ ਲੰਗੋਟ ਬੰਨ੍ਹ ਲਈ ਅਤੇ ਕਛਹਿਰੇ ਸਾਡੇ ਕੋਲੋਂ ਗਏ, ਕਿਰਪਾਨਾਂ ਸਾਡੇ ਕੋਲੋਂ ਗਈਆਂ। ਮੈਂ ਕਿਸੇ ਉਦਾਸੀ ਮਹਾਤਮਾ 'ਤੇ ਅਟੈਕ ਨਹੀਂ ਇਹ ਕਰ ਰਿਹਾ, ਮੈਂ ਇਹ ਬੇਨਤੀ ਕਰਦਾ ਹੱਥ ਜੋੜ ਕੇ ਤੁਸੀਂ ਆਪਣੇ ਘਰ ਵਾਪਸ ਆਓ, ਆਪਣਾ ਬਾਣਾ ਸੰਭਾਲੋ ਅਤੇ ਆਪਣਾ ਵਿਰਸਾ ਸੰਭਾਲੋ, ਅਤੇ ਤੁਹਾਡੇ ਨਾਲ ਸਾਡਾ ਉਹੀ 9 ਮਾਸ ਦਾ ਰਿਸ਼ਤਾ ਹੈ ਅਤੇ ਅਸੀਂ ਉਸੇ ਤਰ੍ਹਾਂ ਹੀ ਨਿਭਾਉਣਾ ਚਾਹੁੰਦੇ ਹਾਂ। ਅਤੇ ਨਿਰਮਲ ਤਾਂ ਹੈ ਹੀ ਸਾਡੇ ਆਪਣੇ। ਉਦਾਸੀ ਜਿੰਨਾ ਕੁ ਦੂਰ ਗਏ ਨੇ ਅਜੇ ਵੀ ਮੋੜ ਕੇ ਲਿਆਂਦੇ ਜਾ ਸਕਦੇ ਨੇ। ਇਹਨਾਂ ਦੇ ਵਿੱਚੋਂ ਗੁਰਵਿੰਦਰ ਦਾਸ ਜੀ ਹਰਿਆਣੇ ਦੇ ਵਿੱਚ ਮਾਂਡੀ ਦੇ ਵਿੱਚ ਮਹਾਤਮਾ, ਇਹ ਉਹ ਵੀ ਤਾਂ ਉਦਾਸੀ ਸੰਤ ਸੀ। ਉਹਨਾਂ ਨੇ ਅੰਮ੍ਰਿਤ ਛਕਿਆ, ਤਿਆਰ ਫਿਰ ਤਿਆਰ ਹੋਏ। ਹੁਣ ਗੁਰਵਿੰਦਰ ਸਿੰਘ ਹੈ ਨਾਂ ਉਹਨਾਂ ਦਾ। ਬਾਣਾ ਉਹਨਾਂ ਨੇ ਇਹ ਪਹਿਚਾਣ ਵਾਸਤੇ ਰੱਖਿਆ ਹੈ। ਜਿਵੇਂ ਸਾਡੇ ਇੱਕ ਮੁਸਲਮਾਨ ਵੀਰ ਨੇ ਮੱਕੇ ਦੇ ਵਿੱਚ ਜਾ ਕੇ ਜਦੋਂ ਮੱਕੇ ਤੋਂ ਵਾਪਸ ਆਏ ਸੀ ਅਤੇ ਮਹਾਂਪੁਰਸ਼ ਵੀ ਆ ਗਏ ਨੇ, ਆਪਾਂ ਉਹਨਾਂ ਨੇ ਇੰਤਜ਼ਾਰ ਸੀ, ਬੜੀ ਚੰਗੀ ਗੱਲ ਹੈ। ਅਤੇ ਉਹਨਾਂ ਨੇ ਕਿਉਂਕਿ ਜਿਹੜੀ ਸੰਪਰਦਾ ਭਾਈ ਦਇਆ ਸਿੰਘ ਸਾਹਿਬ ਤੋਂ ਚੱਲੀ ਹੈ, ਉਹ ਸੰਪਰਦਾ ਦਾ ਪੂਰਾ ਵੇਰਵਾ ਸੰਤ ਬਾਬਾ ਬਲਜਿੰਦਰ ਸਿੰਘ ਜੀ ਦੇਣਗੇ। ਅਤੇ ਉਹਨਾਂ ਨੂੰ ਦਾਸ ਨੇ ਬੇਨਤੀ ਕੀਤੀ ਸੀ, ਉਹ ਆ ਪਹੁੰਚੇ ਨੇ, ਆਓ ਮਹਾਰਾਜ ਜੀ ਉਰੇ ਆ ਜਾਓ ਮੇਰੇ ਕੋਲ। ਅਤੇ ਮੈਂ ਆਪਣੀ ਗੱਲ ਹੁਣ ਇੱਥੇ ਸਮਾਪਤ ਕਰਦਾ। ਉਦੋਂ ਤੱਕ ਮੈਂ ਆਪ ਜੀ ਦੇ ਨਾਲ ਵਿਚਾਰਾਂ ਦੇ ਸਾਂਝ ਪਾ ਰਿਹਾ ਸੀ। ਅਤੇ ਨਿਰਮਲੇ ਮਹਾਂਪੁਰਸ਼ਾਂ ਦਾ, ਉਦਾਸੀ ਮਹਾਂਪੁਰਸ਼ਾਂ ਦਾ ਅਤੇ ਨਿਹੰਗ ਸਿੰਘ ਸੰਪਰਦਾ, ਇਹ ਸਾਡੀ ਕਲਗੀਧਰ ਪਾਤਸ਼ਾਹ ਦੀ ਫੌਜ ਹੈ ਅਤੇ ਗ੍ਰਸਤ ਪ੍ਰਣਾਲੀ, ਇਹ 4 ਜਿਹੜੀਆਂ ਸੰਪਰਦਾ ਦਾ ਅੱਖਰੀ ਅਰਥ ਕੀ ਹੈ ਇਹ ਮੈਂ ਸ਼ੁਰੂ ਵਿੱਚ ਦੱਸ ਦਿੱਤਾ। ਇਹਦੀ ਹੁਣ ਦੁਬਾਰੇ ਲੋੜ ਨਹੀਂ ਕਿ ਸੰਪਰਦਾ ਕਿਹਨੂੰ ਕਹਿੰਦੇ, ਇਹਦੀ ਪਰਿਭਾਸ਼ਾ। ਹਾਂਜੀ, ਉਹ ਜਿਹੜੀ ਉਸ ਵੇਲੇ ਅਕਾਲ ਪੁਰਖ ਇਹਦੇ 'ਚ 1800 ਕਿੰਨੀ ਆ ਉਹੀ ਸਗੋਂ ਠੀਕ ਹੈ। ਆਹ ਜੀ ਉਹ ਹੁਕਮਨਾਮਾ ਹੈ, ਜਿਸ ਨੂੰ ਕਾਪੀ ਚਾਹੀਦੀ ਹੈ ਤਾਂ ਸਿੰਘ ਦੇ ਕੋਲ ਇਸ ਵੇਲੇ ਜਿਹੜਾ ਮੈਂ ਕਿਹਾ ਨਾ, ਇਹ ਕੋਈ ਉਹ ਨਹੀਂ। ਇਹ ਜੇ ਸ਼੍ਰੋਮਣੀ ਕਮੇਟੀ ਦੇ ਕੋਲੋਂ ਇਹ ਗਲਤੀ ਹੋਈ ਹੈ ਤਾਂ ਇਹ 5 ਤਖ਼ਤਾਂ ਦਾ ਫੈਸਲਾ ਹੈ, ਅਕਾਲ ਤਖ਼ਤ ਦੀ ਮੋਹਰ ਲੱਗਿਆ ਫੈਸਲਾ। ਜਿਹੜੀ ਮਰਿਆਦਾ ਅੱਜ ਕਹਿ ਕੇ ਸਾਨੂੰ ਡਰਾਇਆ ਜਾਂਦਾ ਵੀ ਅਕਾਲ ਤਖ਼ਤ ਦੀ ਮਰਿਆਦਾ ਜੀ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਬਣਨ ਤੋਂ ਪਹਿਲਾਂ ਦੀ ਹੈ ਜੀ। ਅਤੇ ਇਹ ਸੰਤਾਂ ਨੂੰ ਕਦੇ ਅਧਿਕਾਰ ਕਰਦੇ ਅਤੇ ਇਹ ਸੰਭਾਲੀ ਹੋਈ ਹੈ ਤਾਂ ਕਿ ਜਿਹੜਾ ਹੈ ਨਾ, ਕਿਉਂਕਿ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਤੋਂ ਜੋ ਮਰਿਆਦਾ ਚਲੀ ਆ ਰਹੀ ਹੈ ਹਰਿਮੰਦਰ ਸਾਹਿਬ ਦੀ, ਪ੍ਰਕਾਸ਼ ਦੀ ਮਰਿਆਦਾ ਉਹੀ ਹੈ ਅਤੇ ਸੁਖਾਸਨ ਦੀ ਮਰਿਆਦਾ ਉਹੀ ਹੈ, ਚੌਂਕੀਆਂ ਦੀ ਮਰਿਆਦਾ ਹੋ ਰਹੀ ਹੈ। ਉਦਾਸੀ ਸੰਤਾਂ ਨੇ ਜੇ ਪ੍ਰਬੰਧ ਸੰਭਾਲਿਆ, ਜੇ ਉਹਦੇ 'ਚ ਕਿਤੇ ਨਾ ਕਿਤੇ ਅੰਗਰੇਜ਼ ਸਰਕਾਰ ਨੇ ਆਪਣਾ ਗਲਮਲਾ ਪਾਇਆ, ਸਾਡੇ ਇਤਿਹਾਸਕ ਸਥਾਨਾਂ ਦੀ ਜਿਹੜੀ ਪੁਰਾਤਨ ਮਰਿਆਦਾ ਚਲੀ ਆ ਸੀ ਉਹ ਇਹ ਅਸੀਂ ਤਾਂ ਇੱਕ ਇਹ ਹੈ ਜਿਵੇਂ ਡਾਕਟਰ ਦੇ ਕੋਲ ਯਕੀਨ ਕਰਕੇ ਉਹ ਕਹਿੰਦਾ ਡਾਕਟਰ ਸਾਹਿਬ ਮੇਰੇ ਪੇਟ ਦੀ ਪੀੜ ਹੋ ਰਹੀ ਹੈ,
ਵੀ ਤੁਸੀਂ ਜਿਵੇਂ ਮਰਜ਼ੀ ਇਲਾਜ ਕਰੋ। ਡਾਕਟਰ ਕਹਿੰਦਾ ਵੀ ਤੇਰਾ ਪੇਟ ਖੋਲ੍ਹਣਾ ਪਊਗਾ। ਉਹ ਪੇਟ ਪੜਵਾਉਣ ਨੂੰ ਤਿਆਰ ਹੋ ਜਾਂਦਾ, ਪੇਟ ਖੋਲ੍ਹ ਕੇ ਵੀ ਮੇਰਾ ਦਰਦ ਹਟਾ ਦੇ। ਅਸੀਂ ਤਾਂ ਸ਼੍ਰੋਮਣੀ ਕਮੇਟੀ ਨੂੰ ਡਾਕਟਰ ਮੰਨ ਕੇ ਆਪਣਾ ਪੇਟ ਇਹਨਾਂ ਦੇ ਅੱਗੇ ਕੀਤਾ ਸੀ। ਇਹਨਾਂ ਨੇ ਪੇਟ ਖੋਲ੍ਹ ਕੇ ਹਟਾਉਣਾ ਦਰਦ ਦੀ, ਪਰ ਨਾੜਾਂ ਵੱਢਦੀਆਂ ਸਾਡੀਆਂ। ਕੁਝ ਨਾੜਾਂ ਜਿਹੜੀਆਂ ਨਾਲ ਖੂਨ ਚੱਲਦਾ ਸੀ ਉਹ ਵੱਢ ਦਿੱਤੀਆਂ। ਇਸ ਕਰਕੇ ਇਹ ਕਿਤੇ ਨਾ ਕਿਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਾਰੇ ਵਿਦਵਾਨ ਪੁਰਾਤਨ ਸਾਰੇ ਇਕੱਠੇ ਹੋ ਕੇ, ਪੰਥ ਦਾ ਕਾਰਜ ਹੈ, ਬਖਰੇਵਿਆਂ ਦੇ ਨਾਲ ਕੱਖ ਨਹੀਂ ਬਣਨਾ ਪੰਥ ਦਾ, ਇਕੱਠੇ ਹੋ ਕੇ ਹੋਏ ਇਕੱਤਰ ਮਿਲੋ ਮੇਰੇ ਭਾਈ ਦੁਬਿਧਾ ਦੂਰ ਕਰੋ ਦੇ ਬਣਾਏ, ਹਰ ਨਾਮੇ ਕੇ ਹੋ ਜੋੜੀ ਗੁਰਮੁਖ ਵੈਸੋ ਸਭਾ ਬਚਾਏ। ਅਤੇ ਜਿਹੜਾ ਕੁਐਸਚਨ ਸੀ ਇਹ ਵੀ ਭਾਈ ਦਇਆ ਸਿੰਘ ਦੀ ਜਿਹੜੀ ਸੰਪਰਦਾ, ਉਹਦੇ ਬਾਰੇ ਇਹ ਸੰਤ ਬਾਬਾ ਬਲਜਿੰਦਰ ਸਿੰਘ ਜੀ ਦੱਸਣਗੇ। ਉਹ ਮੈਂ ਸਿੰਘ ਜੀ ਨੂੰ ਪਹਿਲਾਂ ਕਹਿ ਦਿੱਤਾ ਸੀ। ਅਤੇ ਉਹ ਭਾਈ ਦਇਆ ਸਿੰਘ ਜੀ ਤੋਂ ਸੰਪਰਦਾ ਜਿਹੜੀ ਚਲੀ ਆ ਰਹੀ ਹੈ, ਫਿਰ ਇਹਦੇ 'ਚ ਜਿਹੜੀ ਉਹਨਾਂ ਦੀ ਦੇਣ ਹੈ ਬਾਬਾ ਜੀ ਦੱਸਣਗੇ। ਅਤੇ ਜਿਹੜੀ ਮਹਾਂਪੁਰਸ਼ਾਂ ਦੀ ਇੱਕ ਸਵਾਲ ਆਇਆ ਸੀ ਵੀ ਸੰਪਰਦਾਵਾਂ ਦੀ ਦੇਣ ਕੀ ਹੈ, ਇਹ ਇੱਕ ਸਵਾਲ ਸੀ ਤੁਹਾਨੂੰ। ਸੰਪਰਦਾਵਾਂ ਦੀ ਦੇਣ ਵਿੱਚ ਮੈਂ ਥੋੜ੍ਹਾ ਜਿਹੀ ਇੱਕ ਮਿਸਾਲ ਦਿਆਂ ਕਿ ਸੰਤ ਗਿਆਨੀ ਸੁੰਦਰ ਸਿੰਘ ਜੀ ਮਹਾਂਪੁਰਖਾਂ ਦੇ ਜੀਵਨ ਕਾਲ ਵਿੱਚ, ਅਤੇ ਜਿਹੜੀ ਸੰਤ ਗਿਆਨੀ ਗੁਰਬਚਨ ਸਿੰਘ ਜੀ ਨੇ ਕਿਹਾ ਵੀ ਦਾਸ ਦੇ ਕੋਲ ਇੱਕ ਇੱਕ ਨਾਂ ਦੀ ਲਿਸਟ ਹੈ। ਮੈਂ ਆਪਣੇ ਵੱਡਿਆਂ ਤੋਂ ਜੋ ਸੁਣਿਆ ਵੀ ਮੇਰੇ ਕੋਲ ਨਾਂ ਦੀ ਲਿਸਟ ਹੈ, 10 ਲੱਖ ਪ੍ਰਾਣੀਆਂ ਨੂੰ ਸੰਤ ਗਿਆਨੀ ਸੁੰਦਰ ਸਿੰਘ ਜੀ ਨੇ ਅੰਮ੍ਰਿਤਪਾਨ ਕਰਾਇਆ, ਅਤੇ ਉਹਨਾਂ ਦੀ ਪ੍ਰੂਫ ਹੈ ਨਾਲ। ਨੰਬਰ 2, ਫਿਰ ਉਹਨਾਂ ਨੇ ਮਹਾਂਪੁਰਸ਼ਾਂ ਨੇ 1300 ਵਿਦਵਾਨ ਪੈਦਾ ਕੀਤਾ, ਅਤੇ 1300 ਵਿਦਵਾਨ ਜਿਹੜਾ ਐਸਾ ਸੀ ਜਿਹੜਾ ਦੂਸਰੇ ਮਤਾਂ ਨੂੰ ਵੀ ਜਵਾਬ ਦੇ ਸਕਦਾ ਸੀ। ਫਿਰ ਉਹਨਾਂ ਨੇ 1000 ਪਾਠੀ ਪੈਦਾ ਕੀਤਾ, ਅਤੇ ਸੈਂਕੜੇ ਉਹਨਾਂ ਨੇ 1100 ਗਿਆਨੀ ਸਿੰਘ ਜਿਹੜੇ ਅੱਗੇ ਪੜ੍ਹਾ ਸਕਦੇ ਸੀ ਉਹ ਪੈਦਾ ਕੀਤੇ। ਇਹ ਇੱਕ ਇੱਕ ਮਹਾਂਪੁਰਸ਼ ਦੀ ਦੇਣ ਹੈ। ਮੈਂ ਸੰਤ ਗਿਆਨੀ ਗੁਰਬਚਨ ਸਿੰਘ ਜੀ ਦੀ ਨਹੀਂ ਗੱਲ ਕਰਦਾ, ਉਹਨਾਂ ਤੋਂ ਵੱਡਿਆਂ ਦੀ ਗੱਲ ਕਰ ਰਿਹਾ। ਪੀੜ੍ਹੀ ਦਰ ਪੀੜ੍ਹੀ ਜੋ ਸੰਪਰਦਾ ਦਾ ਮੁੱਢ ਦੇ ਵਿੱਚ ਮੈਂ ਅਰਥ ਆਪ ਜੀ ਦੇ ਨਾਲ ਸਾਂਝਾ ਕੀਤਾ ਸੀ, ਉਸੇ ਦਾਇਰੇ ਦੇ ਵਿੱਚ ਮੈਂ ਰਹਿ ਕੇ ਆਪ ਜੀ ਨੂੰ ਇਹ ਬੇਨਤੀ ਕਰਦਾ ਹਾਂ। ਇਹਨਾਂ ਹੀ ਸੰਪਰਦਾਵਾਂ ਦੀਆਂ, ਜੇ ਮੇਰੇ ਵੀਰ ਨੇ ਥੋੜ੍ਹੀ ਜਿਹੀ ਗੱਲ ਕੀਤੀ ਸੀ ਵੀ ਸੇਵਾ ਪੰਥੀ ਸੰਪਰਦਾ, ਇਹ ਸੰਪਰਦਾ ਦੇ ਵਿੱਚੋਂ ਇਹ ਤਾਂ ਮੁੱਢ ਹੈ। ਇਹਦੇ ਅੱਗੇ ਟਾਹਣੀਆਂ ਬੇਅੰਤ ਨੇ, ਕਾਰ ਸੇਵਾ ਵਾਲੇ ਮਹਾਂਪੁਰਸ਼ ਨੇ, ਉਹ ਵੀ ਸੰਪਰਦਾ ਹੈ, ਪਰ ਇਹਦੇ ਵਿੱਚੋਂ ਹੀ ਨੇ ਸਾਰੇ। ਪਰ ਮੂਲ ਰੂਪ ਦੇ ਵਿੱਚ 4 ਸੰਪਰਦਾ ਸੀ ਜਿਨ੍ਹਾਂ ਦਾ ਜ਼ਿਕਰ ਕੀਤਾ ਹੈ। ਭਾਈ ਦਇਆ ਸਿੰਘ ਸਾਹਿਬ ਤੋਂ ਜਿਹੜੀ ਇਹ ਨਿਰਮਲ ਸੰਪਰਦਾ ਦੇ ਵਿੱਚ ਹੀ ਆ ਜਾਂਦੀ ਹੈ। ਇਹ ਸੰਪਰਦਾ ਦੇ ਇਸ ਵੇਲੇ ਰਾੜਾ ਸਾਹਿਬ ਸੰਪਰਦਾ ਦੇ ਮੁਖੀ ਸੰਤ ਬਾਬਾ ਬਲਜਿੰਦਰ ਸਿੰਘ ਜੀ, ਜਿਨ੍ਹਾਂ ਦੇ ਕੌਮ ਨੂੰ ਬਹੁਤ ਵੱਡੀ ਦੇਣ ਹੈ, ਜੋ ਯੂਨੀਵਰਸਿਟੀਆਂ ਵਾਲੇ ਤੇ ਸਕੂਲਾਂ ਕਾਲਜਾਂ ਵਾਲੇ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਇਹ ਉਹਨਾਂ ਤੋਂ ਉਹ ਕਰ ਨਹੀਂ ਸਕੇ ਜਾਂ ਹੋਇਆ ਨਹੀਂ, ਜਾਂ ਇਹ ਕਹਿ ਲਓ ਵੀ ਇਹ ਵਡਿਆਈ ਇਸ ਮਹਾਂਪੁਰਸ਼ ਨੂੰ ਗੁਰੂ ਕਲਗੀਧਰ ਪਾਤਸ਼ਾਹ ਨੇ ਦੇਣੀ ਸੀ ਵੀ ਸੰਤ ਕੀ ਕਰਤੱਵ ਕਰਦੇ ਆ, ਕੀ ਦੇਣ ਦਿੰਦੇ ਆ। ਈਸ਼ਰ ਮੈਕੋ ਮੀਡੀਆ ਇਕੱਲਾ ਹੀ ਕਾਫੀ ਆਪਣੇ ਆਪ 'ਚ ਜਵਾਬ ਹੋਏਗਾ ਕਿ ਸੰਪਰਦਾਵਾਂ ਕੀ ਕਰਦੀਆਂ ਹਨ, ਅਤੇ ਇਹਨਾਂ ਦੇ ਵੱਡਿਆਂ ਦਾ ਇਤਿਹਾਸ ਇਹਨਾਂ ਦੇ ਕੋਲੋਂ ਮਹਾਂਪੁਰਸ਼ਾਂ ਦੇ ਕੋਲੋਂ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਇੱਕ ਮਿੰਟ ਜੀ ਬੋਲਦੇ, ਇਹ ਲੰਮਾ ਹੀ ਹੁੰਦਾ ਰਿਹਾ ਹਰ ਵਾਰ, ਕੋਈ ਨਹੀਂ, ਤੁਸੀਂ ਧਿਆਨ ਨਾਲ ਕਰ ਲਓ, ਬੋਲਦੇ। So just quickly going over what Baba Ji said, is that at that time when Baba Mehtab Singh Ji was given that 1 lakh rupiya, silver chandi de rupiye by the Marwadi Raja, at that time there were many other Udasi and Nirmala sons also sitting there. And Baba Ji used the example of Sant Gyani Mot Singh Ji, who only a few years ago they passed away, and they went to Sachkhand, and they were 101 years, over 101 years old. And for them, like, they were such a great Mahapurush, and many other Mahapurush would come to meet them. The same way Sant Mehtab Singh Ji was like this, that many Mahapurush would come to meet them as well. And at that time, those saints came to Sant Mehtab Singh Ji and they asked that, why are you refusing this 1 lakh rupiya? And Sant Mehtab Singh Ji said that this is a dag on my tyag. So tyag means my renunciation, that this renunciation that I've left all Maya, this is a dag now on me. And the Raja said that this is a path for me to now take back that money, because I've given this money once, I can't take it back. So now it became a bit of an argument where the Raja is saying that I'm not taking the money back, and Sant Mehtab Singh Ji is saying that I'm not going to take the money. So at that time, they looked at the vizier as well, and they said that, look, you've caused a kalesh in my dera, that my asthan was always free from Maya, and now this Maya has come here, and now it's caused a kalesh, it's caused a fight. And at that time, the other Nirmala or the other Udasi sons who were sitting there, they then came and did benti to Baba Mehtab Singh Ji
that Mahapurush, that this money, neither you're going to take it and neither is the Raja going to take it back. So please give us permission that this money, we can use it. So we're going back to that point we made earlier, that the sannyasis and the viragis, they were given provisions. But the Gursikhs, the Nirmala Mahapurush, they weren't given any provisions in the Kumbh Mela. So then at that time, the Mahapurush, all the different saints, they came to Sant Mehtab Singh Ji and they did this request that this money, if you're not going to take it and the Raja's not going to take it back, let us take this money and use it for them provisions then. And then that money, with the permission of both, it was then used to make the Nirmal Panjayati Akhada. And that Akhada that we see today goes from that time. And then that money was used for Prachar, and Sant Mehtab Singh Ji was made the main Mahapurush of that. And then they did a lot of Prachar in Katha, doing Likhai of Guru Granth Sahib Ji Saroop, doing Prachar. And then just to quickly end off, Sant Giani Sundar Singh Ji, that the question was asked, what is the deen of the Sampardas? What have the Sampardas given to the Panth? And just giving one example, Sant Baba Hari Singh Ji gave of Sant Giani Sundar Singh Ji Khalsa Panth Wale. And this is Sant Giani Sundar Singh Ji. We're not even talking about what Sant Giani Gurbachan Singh Ji did for the Panth. Sant Giani Sundar Singh Ji, Baba Hari Singh Ji said they have the actual written list that 10 lakh Prani took Amrit. And that's written in history that that's how many people took Amrit in their time. And then they're also Vidvans, so 1,300 Vidvans that they created. And there were such Vidvans that no one could answer in front of them. So that's the deen of the Sampardas. That's just one Mahapurush. If we look at all the different Mahapurush who gave to the Panth, to this Panth is standing, and we have so much Prachar today, it goes back to all these Mahapurush who dedicated their lives to Guru Sikhi. So that's just a very quick overview of what Baba Ji said. ਹਾਂਜੀ, ਹੁਣ ਸਾਧ ਸੰਗਤ ਜੀ ਜਿੰਨੇ ਵੀ ਤੁਸੀਂ ਇੱਥੇ ਬੈਠੇ ਹੋ, ਕਿਉਂਕਿ ਬਹੁਤ ਸਾਰੇ ਹੁਣ ਸਾਧ ਸੰਗਤ ਆ ਭਾਈ, ਸਾਰੇ ਗੁਰਮੁਖ ਬੈਠੇ ਆ, ਅਤੇ ਹੁਣ ਮਹਾਂਪੁਰਸ਼ਾਂ ਦੇ ਕੋਲੋਂ ਆਪਾਂ ਭਾਈ ਦਇਆ ਸਿੰਘ ਜੀ ਤੋਂ ਜਿਹੜੀ ਸੰਪਰਦਾ ਬੜੀ ਆਦਰਣੀ ਸਿੱਖ ਜਾਦੇ 'ਚ, ਉਹਦੇ ਹੁਣ ਵਰਤਮਾਨ ਸਮੇਂ ਦੇ ਅੰਦਰ ਇਸ ਵੇਲੇ ਸੰਪਰਦਾ ਰਾੜਾ ਸਾਹਿਬ ਦੇ ਮੁਖੀ ਸੰਤ ਬਾਬਾ ਬਲਜਿੰਦਰ ਸਿੰਘ ਜੀ, ਅਤੇ ਇਹਨਾਂ ਦੇ ਬਾਰੇ ਦੱਸਦੇ ਪਹਿਲਾਂ ਆਪ ਜੀ ਨੂੰ ਦੱਸੇ ਦਿੱਤਾ ਵੀ ਕਿ ਇਹਨਾਂ ਦੇ ਜੀਵਨ ਤੋਂ ਖਾਲਸਾ ਪੰਥ ਨੂੰ ਕਿੰਨੀ ਇਹਨਾਂ ਨੇ ਜੋ ਮਿਹਨਤ ਕੀਤੀ, ਉਹਦਾ ਫਲ ਸਰੂਪ ਅੱਜ ਸਾਰਾ ਸਿੱਖ ਜਗਤ ਦੇ ਵਿਦਵਾਨ ਈਸ਼ਰ ਮੈਕਰੋ ਮੀਡੀਆ ਦੁਆਰਾ ਗਿਆਨੀ ਸਿੰਘ ਸਾਹਿਬਾਨ ਪ੍ਰਚਾਰਕ ਲਾਭ ਉਠਾ ਰਹੇ ਨੇ। ਉਹ ਆਪਣੀ ਸੰਪਰਦਾ ਦੇ ਵੱਡਿਆਂ ਦਾ ਇਤਿਹਾਸ ਆਪ ਜੀ ਨੂੰ ਦੱਸਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। आपने संत ज्ञानी हरि सिंह जी रंधावे वाले महापुरुषों के पासों जो सिख संप्रदावां ने उन्हां दी सिख जगत नूं, पंथ नूं या मनुखता नूं देण है, उहदी बाबत बहुत कुछ सरवण कीता है। मैं तो बाद विच आया हाँ, आस है भी तुसीं काफ़ी लंबे समय तो बैठे इन्हां दे विचार सुणोगे। बाकी मैं तो तुहाडे सारिਆਂ ਦੇ ਚਰਨਾਂ 'ਤੇ ਇੱਕ ਬੇਨਤੀ ਕਰਦਾ कि ਪਹਿਲਾਂ ਆਪਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਵੀ ਪੰਥ ਹੈ ਕੀ। ਪੰਥ ਨਾ ਤਾਂ ਕਿਸੇ ਵਿਅਕਤੀ ਵਿਸ਼ੇਸ਼ ਦਾ ਨਾਂ ਹੈ ਔਰ ਨਾ ਹੀ ਕਿਸੇ ਇੱਕ ਵਿਸ਼ੇਸ਼ ਸੰਸਥਾ ਦਾ ਨਾਂ ਪੰਥ ਹੈ। ਇਸ ਗੱਲ ਨੂੰ ਸਮਝ ਲੈਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਪੰਥ ਉਹਨਾਂ ਸਿੱਖ ਜਥੇਬੰਦੀਆਂ ਦਾ, ਉਹਨਾਂ ਸਿੱਖ ਸੰਪਰਦਾਵਾਂ ਦਾ ਇੱਕ ਸਮੂਹ ਹੈ ਜਿਹੜੀਆਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚਰਨਾਂ ਦਾ ਓਟ ਆਸਰਾ ਲੈ ਕੇ ਮਨੁੱਖਤਾ ਦੀ ਸੇਵਾ ਕਰ ਰਹੀ ਹੈ। ਕੋਈ ਇੱਕ ਸੰਸਥਾ, ਕੋਈ ਇੱਕ ਗਰੁੱਪ ਜਦੋਂ ਆਪਣੇ ਆਪ ਨੂੰ ਪੰਥ ਸਮਝਣ ਦੀ ਗੁਸਤਾਖੀ ਕਰ ਲੈਂਦਾ ਹੈ ਨਾ, ਪਰ ਆਪਣੀਆਂ ਪਿਛਲੀਆਂ ਕੀਤੀਆਂ ਸੇਵਾਵਾਂ ਉਹਨਾਂ ਨੂੰ ਵੀ, ਜਿਸ ਤਰ੍ਹਾਂ ਗੁਰਬਾਣੀ ਦੇ ਵਿੱਚ ਵਚਨ ਆਉਂਦਾ, ਮਤ ਥੋੜ੍ਹੀ ਸੇਵ ਕਬਾਈ ਹੈ। ਜਿਸ ਤਰ੍ਹਾਂ ਮੈਂ ਆਪਣੀ ਸੰਪਰਦਾਇ ਦੀ ਗੱਲ ਕਰਦਾ, ਭਾਈ ਦਇਆ ਸਿੰਘ ਜੀ ਉਹਨਾਂ ਦੀ ਹਸਤੀ ਤੋਂ ਸਿੱਖ ਜਗਤ ਦਾ ਬੱਚਾ ਬੱਚਾ ਜਾਣੂ ਹੈ। ਜਦ ਅਸੀਂ ਇਹ ਗੱਲ ਕਹਿਣੀ ਸ਼ੁਰੂ ਕਰ ਦਈਏ ਕਿ ਅਸੀਂ ਹੀ ਪੰਥ ਹਾਂ, ਪੰਥ ਦੀ ਸਾਰੀ ਸੇਵਾ ਅਸੀਂ ਹੀ ਕੀਤੀ ਹੈ, ਇਹਦੇ ਵਿੱਚ ਵੀ ਕੋਈ ਅਕਲਮੰਦੀ ਨਹੀਂ ਹੋਵੇਗੀ।
ਜਿੰਨੀ ਕੁ ਅਕਾਲ ਪੁਰਖ ਵਾਹਿਗੁਰੂ ਨੇ ਇਹ ਸਾਡੀ ਸੰਸਥਾ ਤੋਂ ਸੇਵਾ ਲੈਣੀ ਸੀ, ਉਹ ਸਾਡੇ ਪੂਰਵਜ ਮਹਾਂਪੁਰਖ ਆਪਣੀਆਂ ਸੇਵਾਵਾਂ ਸਿੱਖ ਜਗਤ ਨੂੰ ਮਨੁੱਖਤਾ ਨੂੰ ਦਿੰਦੇ ਆਏ। ਪਰ ਨਾਲ ਹੋਰ ਬੜੀਆਂ ਸਿੱਖ ਸੰਪਰਦਾਵਾਂ ਨੇ, ਸਿੱਖ ਜਥੇਬੰਦੀਆਂ ਨੇ, ਉਹ ਕਈ ਖੇਤਰਾਂ ਦੇ ਵਿੱਚ ਪੰਥ ਦੀ ਆਪਣੀ ਵੱਲੋਂ ਬੜੀ ਨਿੱਘਰ ਸੇਵਾ ਕਰ ਰਹੇ। ਜੇ ਉਹਨਾਂ ਦਾ ਆਪਾਂ ਇੱਕ ਜ਼ਿਕਰ ਕਰਕੇ ਜ਼ਿਕਰ ਕਰੀਏ ਸਮਾਂ ਬਹੁਤ ਜ਼ਿਆਦਾ ਲੱਗ ਜਾਏਗਾ, ਔਰ ਮਹਾਂਪੁਰਖਾਂ ਨੇ ਪਹਿਲਾਂ ਉਹ ਜ਼ਿਕਰ ਕੀਤਾ ਵੀ ਹੈ। ਔਰ ਜੇ ਤਾਂ ਤੁਹਾਡਾ ਭਾਈ ਦਇਆ ਸਿੰਘ ਜੀ ਦੀ ਸੰਪਰਦਾਇ ਦੀ ਬਾਬਤ ਕੋਈ ਵਿਸ਼ੇਸ਼ ਕਿਸੇ ਦਾ ਪ੍ਰਸ਼ਨ ਹੈ, ਫਿਰ ਤਾਂ ਜੇ ਉਸ ਨੂੰ ਪਿੰਨ ਪੁਆਇੰਟ ਕਰ ਦਿਓਗੇ ਤਾਂ ਮੇਰੇ ਵਾਸਤੇ ਆਸਾਨ ਰਹੇਗਾ। ਔਰ ਜੇ ਤੁਸੀਂ ਕਹੋਗੇ ਮੈਂ ਸਾਰੀ ਸੰਪਰਦਾਇ ਦਾ ਇਤਿਹਾਸ ਸੁਣਾਵਾਂ, ਫਿਰ ਤੇ ਆਪਾਂ ਸ਼ਾਮ ਤੱਕ ਇੱਥੇ ਹੀ ਬੈਠਾਂਗੇ। ਬੜਾ ਲੰਮਾ ਚੌੜਾ ਇਤਿਹਾਸ। ਦੱਸੋ ਸੰਖੇਪ ਨਾਲ ਆਪਣਾ। ਨਹੀਂ, ਕਈਆਂ ਦਾ ਕੋਈ ਵਿਸ਼ੇਸ਼ ਪ੍ਰਸ਼ਨ ਹੁੰਦਾ ਕੋਈ ਸੰਪਰਦਾਇ ਦੀ ਬਾਬਤ, ਕੋਈ ਐਸਾ ਨਹੀਂ। ਪਹਿਲਾਂ ਤਾਂ ਮੈਂ ਉੱਥੇ ਉਹ ਨਿਕਲ ਦਾ ਜਵਾਬ ਦਿਆਂ, ਨਹੀਂ ਫਿਰ ਮੈਂ ਸੰਖੇਪ ਦੇ ਵਿੱਚ ਸੰਪਰਦਾਇ ਦਾ ਇਤਿਹਾਸ ਦੱਸ ਦਿਆਂ। ਕਿਉਂ ਭਾਈ ਹੈ ਤਾਂ ਨਹੀਂ ਕਿਸੇ ਦਾ ਹੈ ਜੀ, ਸੰਖੇਪ ਨਾਲ ਕਰ ਦਿਓ। ਹਾਂ, ਭਾਈ ਦਇਆ ਸਿੰਘ ਜੀ ਨੇ ਜਦੋਂ ਸਾਹਿਬ ਗੁਰੂ ਕਲਗੀਧਰ ਪਾਤਸ਼ਾਹ ਦੇ ਪਾਸੋਂ ਅੰਮ੍ਰਿਤ ਦੀ ਮਹਾਨ ਦਾਤ ਪ੍ਰਾਪਤ ਕੀਤੀ, ਤੇ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਜੀਵਨ ਕਾਲ ਦੇ ਵਿੱਚ ਸਿਰਫ ਇੱਕ ਵਾਰ ਅੰਮ੍ਰਿਤ ਛਕਾਇਆ। ਉਸ ਤੋਂ ਬਾਅਦ ਸਤਿਗੁਰੂ ਜੀ ਨੇ ਸੇਵਾ ਪੰਜਾਂ ਪਿਆਰਿਆਂ ਨੂੰ ਸੌਂਪ ਦਿੱਤੀ। ਔਰ ਜਿੰਨੀ ਦੇਰ ਤੱਕ ਭਾਈ ਦਇਆ ਸਿੰਘ ਜੀ ਦਾ ਸਰੀਰ ਰਿਹਾ, ਉਹ ਪੰਜਾਂ ਪਿਆਰਿਆਂ ਦੇ ਮੁਖੀ ਵਜੋਂ, ਕਿਉਂਕਿ ਜਦੋਂ ਅੰਮ੍ਰਿਤ ਛਕਾਇਆ ਜਾਂਦਾ ਹੈ, ਪੰਜ ਪਿਆਰੇ ਖੰਡੇ ਵੱਟ ਦਾ ਅੰਮ੍ਰਿਤ ਤਿਆਰ ਕਰਦੇ ਨੇ, ਉਹਨਾਂ ਦਾ ਇੱਕ ਮੁਖੀ ਵੀ ਹੁੰਦਾ ਹੈ। ਉਹ ਭਾਈ ਸਾਹਿਬ ਜੀ ਪੰਜਾਂ ਪਿਆਰਿਆਂ ਦੇ ਮੁਖੀ ਵਜੋਂ ਇਹ ਸੇਵਾ ਨਿਭਾਉਂਦੇ ਰਹੇ। ਸਾਡੀ ਸੰਪਰਦਾਇ ਦੇ ਇੱਕ ਮਹਾਂਪੁਰਖ ਨੇ ਸੰਤ ਜਗਦੀਪ ਸਿੰਘ ਜੀ ਹਰਖੋਵਾਲ ਵਾਲੇ, ਉਹਨਾਂ ਦਾ ਸੁਭਾਅ ਥੋੜ੍ਹਾ ਜ਼ਿਆਦਾ ਖੁੱਲ੍ਹਾ ਹੈ। ਕਈ ਵਾਰ ਅਸੀਂ ਕੋਈ ਗੱਲ ਕਹਿਣ ਤੋਂ ਸੰਕੋਚ ਕਰ ਦਿੰਦੇ ਹਾਂ, ਪਰ ਮਹਾਂਪੁਰਖ ਕਈ ਵਾਰ ਧੜੱਲੇਦਾਰੀ ਦੇ ਨਾਲ ਇਹ ਗੱਲ ਕਹਿ ਦਿੰਦੇ ਨੇ ਵੀ ਜਿਹੜੀ ਵੱਡੀ ਪੰਥ ਦੀ ਸੰਸਥਾ ਉਹ ਭਾਈ ਦਇਆ ਸਿੰਘ ਜੀ ਤੋਂ ਚੱਲੀ ਆ ਰਹੀ ਸੰਸਥਾ ਹੀ ਹੈ। ਜਿਹੜੇ ਬਾਕੀ ਦੇ ਸਤਿਗੁਰੂ ਜੀ ਦੇ ਦਰੋਂ ਪਰੋਂ ਵਰਸਾਏ ਗੁਰਸਿੱਖ ਜਿਨ੍ਹਾਂ ਦੀਆਂ ਬਹੁਤ ਵੱਡੀਆਂ ਵੱਡੀਆਂ ਸੇਵਾਵਾਂ ਨੇ, ਉਹਨਾਂ ਸਾਰਿਆਂ ਨੇ ਇੱਕ ਵਾਰ ਭਾਵੇਂ ਪੰਜਾਂ ਪਿਆਰਿਆਂ ਦੇ ਸਨਮੁਖ ਹੀ ਪੇਸ਼ ਹੋਏ, ਭਾਈ ਦਇਆ ਸਿੰਘ ਜੀ ਅੱਗੇ ਹਾਜ਼ਰ ਹੋਏ, ਔਰ ਉਹਨਾਂ ਨੇ ਅੱਗੇ ਜਿਹੜਾ ਇੱਕ ਗੁਰਮਤਿ ਦਾ ਦਾਨ ਸੀ ਜਾਂ ਸਿੱਖੀ ਦੀ ਰਾਹ ਰੀਤ ਸਾਹਿਬ ਗੁਰੂ ਕਲਗੀਧਰ ਪਾਤਸ਼ਾਹ ਨੇ ਪ੍ਰਚਲਿਤ ਕੀਤੀ, ਉਸ ਪਰੰਪਰਾ ਨੂੰ ਭਾਈ ਸਾਹਿਬ ਜੀ ਆਪਣੇ ਜੀਵਨ ਕਾਲ ਦੇ ਵਿੱਚ ਜ਼ਿੰਦਗੀ ਦੇ ਆਖਰੀ ਸਵਾਸਾਂ ਤੱਕ ਤੋਰਦੇ ਰਹੇ। ਦੇਖਿਆ ਜਾਵੇ ਜਿਹੜੀ ਇਹ ਸੰਪਰਦਾਇ ਦੀ ਮੁੱਖ ਸੇਵਾ ਤਾਂ ਇਹੋ ਹੀ ਹੈ, ਸੰਗਤਾਂ ਨੂੰ ਅੰਮ੍ਰਿਤ ਛਕਾਉਣਾ, ਗੁਰਬਾਣੀ ਦੇ ਨਾਲ ਗੁਰਮਤਿ ਦੇ ਨਾਲ ਜੋੜਨਾ। ਪਰ ਹੋਰ ਵੀ ਸਮੇਂ-ਸਮੇਂ ਇਸ ਸੰਪਰਦਾਇ ਨੇ ਵੱਡੀਆਂ ਸੇਵਾਵਾਂ ਦਿੱਤੀਆਂ। ਸਾਹਿਬ ਗੁਰੂ ਕਲਗੀਧਰ ਪਾਤਸ਼ਾਹ ਨੇ ਜਦੋਂ ਅਨੰਦਪੁਰ ਸਾਹਿਬ ਦਾ ਤਿਆਗ ਕੀਤਾ, ਉਦੋਂ ਖਾਲਸਾ ਪੰਥ ਸਤਿਗੁਰੂ ਜੀ ਦੇ ਨਾਲ ਕਿਲੇ ਤੋਂ ਬਾਹਰ ਆਇਆ, ਔਰ ਦੋ ਗੁਰਸਿੱਖਾਂ ਦੀ ਵਿਸ਼ੇਸ਼ ਸੇਵਾ ਸਤਿਗੁਰੂ ਜੀ ਨੇ ਲਾਈ। ਇੱਕ ਤੇ ਭਾਈ ਗੁਰਬਖਸ਼, ਜਿਸ ਨੂੰ ਸਤਿਗੁਰੂ ਜੀ ਨੇ ਸਾਹਿਬ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਸੀਸਗੰਜ ਦੀ ਸੇਵਾ ਬਖਸ਼ੀ, ਔਰ ਦੂਸਰੇ ਬਾਬਾ ਸੋਭਾ ਸਿੰਘ ਜੀ, ਉਹਨਾਂ ਨੂੰ ਤਖਤ ਸਾਹਿਬ ਦੀ ਸੇਵਾ ਬਖਸ਼ੀ ਗਈ। ਠੀਕ ਹੈ ਭਾਵੇਂ ਉਦੋਂ ਹਾਲਾਤ ਬਹੁਤ ਕੋਈ ਸਾਦਗਰ ਨਹੀਂ ਸਨ ਜਦੋਂ ਸਤਿਗੁਰੂ ਜੀ ਨੇ ਆਨੰਦਪੁਰੀ ਦਾ ਤਿਆਗ ਕੀਤਾ, ਪਰ ਬਾਅਦ ਵਿੱਚ ਜਦੋਂ ਹਾਲਾਤ ਥੋੜ੍ਹੇ ਸੁਖਾਵੇਂ ਹੋਏ, ਭਾਈ ਗੁਰਬਖਸ਼ ਜੀ ਨੇ ਔਰ ਭਾਈ ਬਾਬਾ ਸੋਭਾ ਸਿੰਘ ਜੀ ਨੇ ਆ ਕੇ ਆਪਣੀਆਂ ਸੇਵਾਵਾਂ ਸਾਂਭ ਲਈਆਂ। ਔਰ ਬਾਬਾ ਸੋਭਾ ਸਿੰਘ ਜੀ ਅਨੰਦਪੁਰ ਸਾਹਿਬ ਵਾਲੇ, ਉਹ ਜਿੱਥੇ ਸੰਗਤਾਂ ਨੂੰ ਅੰਮ੍ਰਿਤ ਦੀ ਦਾਤ ਵੰਡਦੇ, ਔਰ ਉੱਥੇ ਉਹਨਾਂ ਨੇ ਗੁਰੂ ਕੇ ਲੰਗਰ ਦੀ ਮਰਿਆਦਾ, ਇਤਨਾ ਵੱਡਾ ਲੰਗਰ ਉਹਨਾਂ ਦਾ ਹੁੰਦਾ। ਮੈਂ ਇੱਕ ਹੋਰ ਅਰਜ਼ ਕਰਦੇ ਹਾਂ ਕਿ ਸਿੱਖ ਜਗਤ ਦਾ, ਸਿੱਖ ਇਤਿਹਾਸ ਦਾ ਇੱਕ ਬਹੁਤ ਵੱਡਮੁੱਲਾ ਸਰੋਤ ਹੈ। ਉਹ ਤੋਂ ਜਾਂ ਤਾਂ ਅਸੀਂ ਨਾ ਵਾਕਫ ਹਾਂ, ਜਾਂ ਫਿਰ ਅਸੀਂ ਕਿਸੇ ਕਾਰਨ ਕਰਕੇ ਉਸ ਨੂੰ ਪੜ੍ਹਨਾ ਮੁਨਾਸਬ ਨਹੀਂ ਸਮਝਦੇ। ਉਹ ਸਰੋਤ ਹੈ, ਮੈਂ ਤੁਹਾਨੂੰ ਦੱਸ ਦਿਆਂ, ਤੁਸੀਂ ਪੜ੍ਹਿਓ ਜ਼ਰੂਰ ਉਹ ਹੈ ਵੀਰ ਮਰਗੇਸ਼। ਜਿਹੜਾ ਵੀਰ ਮਰਗੇਸ਼ ਇਤਿਹਾਸ ਦਾ ਇੱਕ ਇਹੋ ਜਿਹਾ ਸਰੋਤ ਹੈ
ਜਿਹਦੇ ਨਾਲ ਦਾ ਅਥੈਂਟਿਕ ਸਰੋਤ ਸਿੱਖ ਇਤਿਹਾਸ ਦੇ ਵਿੱਚ ਹੋਰ ਕੋਈ ਨਹੀਂ। ਖਾਸ ਕਰਕੇ ਉਸ ਵੇਲੇ ਦਾ ਇਤਿਹਾਸ ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਖਾਲਸਾ ਸਲਤਨਤ ਕਾਇਮ ਕੀਤੀ, ਔਰ ਜਦੋਂ ਫਿਰ ਜਿਵੇਂ ਜਿਵੇਂ ਖਾਲਸਾ ਰਾਜ ਖੇਰੂ ਖੋਰੂ ਹੋਇਆ, ਉਹ ਸਾਰੇ ਵਾਕਿਆਤ, ਉਹ ਅੱਖੀਂ ਦੇਖੇ ਹਾਲਾਤ ਜਿਹੜਾ ਉਸ ਗ੍ਰੰਥ ਦਾ ਕਰਤਾ ਪੰਡਿਤ ਸ਼ੇਰ ਸਿੰਘ ਉਸਨੇ ਬਿਆਨ ਕੀਤੇ ਨੇ। ਕਈ ਬੰਦੇ ਉਸਨੂੰ ਪੜ੍ਹਨ ਤੋਂ ਗੁਰੇਜ਼ ਕਿਉਂ ਕਰਦੇ ਨੇ, ਇਹ ਗੱਲ ਵੀ ਮੈਂ ਤੁਹਾਡੇ ਨਾਲ ਸਾਂਝੀ ਕਰ ਦੇਵਾਂ ਵੀ ਉਸ ਗ੍ਰੰਥ ਦੇ ਵਿੱਚ ਜਿਹੜੇ ਸਾਡੇ ਸੰਪਰਦਾਇ ਦੇ ਮਹਾਂਪੁਰਖ ਸਨ, ਉਹਨਾਂ ਨੇ ਗੁਰੂ ਕਰਕੇ ਮੁਖਾਤਬ ਕੀਤਾ ਹੈ। ਗੁਰੂ ਵੀਰ ਸਿੰਘ ਜੀ, ਗੁਰੂ ਸਾਹਿਬ ਸਿੰਘ ਜੀ, ਇਸ ਤਰ੍ਹਾਂ ਦੇ ਅਲਫਾਜ਼ ਉਹਨਾਂ ਨੇ ਵਰਤੇ ਨੇ। ਹੁਣ ਵਿਚਾਰ ਕਰਨ ਵਾਲੀ ਗੱਲ ਇਹ ਹੈ, ਇਸ ਗੱਲ ਵਿੱਚ ਤੇ ਕੋਈ ਅਤਕਥਨੀ ਨਹੀਂ ਕਿ ਸਿੱਖ ਦਾ ਜਿਹੜਾ ਰੁਤਬਾ ਉਹ ਤੇ ਸਿੱਖ ਹੀ ਹੈ। ਸਿੱਖ ਕਦੇ ਗੁਰੂ ਨਹੀਂ ਹੋ ਸਕਦਾ, ਔਰ ਨਾ ਹੀ ਜਿਹੜੇ ਕਰਨੀ ਕਮਾਈ ਵਾਲੇ ਮਹਾਂਪੁਰਖ ਨੇ ਉਹ ਆਪਣੇ ਆਪ ਨੂੰ ਗੁਰੂ ਕਹਾਉਣਾ ਚਾਹੁੰਦੇ ਨੇ। ਜਿਨ੍ਹਾਂ ਨੂੰ ਉਸ ਸਰੋਤ ਦੇ ਵਿੱਚ ਬਾਬਾ ਮਹਾਰਾਜ ਸਿੰਘ ਜੀ, ਉਹਨਾਂ ਨੂੰ ਗੁਰੂ ਕਰਕੇ ਮੁਖਾਤਬ ਕੀਤਾ ਗਿਆ ਹੈ। ਉਹਨਾਂ ਦੀ ਇੱਥੇ ਜਿਹੜੀ ਤੁਹਾਡੀ ਬ੍ਰਿਟਿਸ਼ ਲਾਇਬ੍ਰੇਰੀ ਦੇ ਵਿੱਚ ਇੱਕ ਮੋਹਰ ਪਈ ਹੈ, ਜਿਹੜੀ ਛਾਪ ਵਾਲੀ ਮੋਹਰ ਹੁੰਦੀ ਹੈ। ਹੁਣ ਪਤਾ ਤੇ ਉੱਥੋਂ ਲੱਗਦਾ ਵੀ ਉਹ ਆਪਣੇ ਆਪ ਨੂੰ ਕੀ ਕਹਾਉਂਦੇ ਸਨ। ਸ਼ਾਇਦ ਤੁਹਾਡੇ ਵਿੱਚ ਕਈ ਸੱਜਣ ਬੈਠੇ ਹੋਣਗੇ, ਉਹਨਾਂ ਨੇ ਉਹ ਦੇਖੀ ਹੋਵੇਗੀ, ਮੋਹਰ ਦਰਸ਼ਨ ਕੀਤੇ ਹੋਣਗੇ। ਉਹਦੇ 'ਤੇ ਨਾ ਭਾਈ, ਨਾ ਬਾਬਾ, ਔਰ ਗੁਰੂ ਤੇ ਦੂਰ ਦੀ ਗੱਲ ਹੈ, ਉਹਦੇ ਉੱਪਰ ਲਿਖਿਆ ਸਿਰਫ ਮਹਾਰਾਜ ਸਿੰਘ। ਇਸ ਕਰਕੇ ਮੈਂ ਤਾਂ ਇਹ ਅਰਜ਼ ਕਰਦਾ ਵੀ ਤੁਹਾਨੂੰ ਬਾਹਰ ਦੇ ਵਿੱਚ ਕੋਈ ਬੰਦਾ ਕਹੂਗਾ ਲਓ ਜੀ ਉਹ ਗ੍ਰੰਥ ਨਾ ਕਿਤੇ ਪੜ੍ਹ ਲਿਓ, ਉਹ 'ਚ ਤਾਂ ਬੜੀ ਮਨਮੱਤ ਹੈ, ਉਹਦੇ 'ਚ ਤਾਂ ਸਿੱਖਾਂ ਨੂੰ ਮਹਾਂਪੁਰਖਾਂ ਨੂੰ ਗੁਰੂ ਕਹਿ ਕਰਕੇ ਲਿਖਿਆ ਹੋਇਆ ਹੈ। ਇਹਦਾ ਵੀ ਮੈਂ ਕਾਰਨ ਦੱਸਦਾ ਕੀ ਹੈ। ਪਹਿਲੇ ਸਮੇਂ ਵਿੱਚ ਰਾਜੇ ਮਹਾਰਾਜੇ, ਉਹਨਾਂ ਦੇ ਦਰਬਾਰ ਦੇ ਵਿੱਚ ਇੱਕ ਕੋਈ ਧਾਰਮਿਕ ਹਸਤੀ ਐਸੀ ਹੁੰਦੀ ਸੀ ਜਿਸ ਨੂੰ ਰਾਜਗੁਰੂ ਦਾ ਮਾਣ ਪ੍ਰਾਪਤ ਹੁੰਦਾ ਸੀ। ਤੁਸੀਂ ਪੁਰਾਣੇ ਰਾਜੇ ਮਹਾਰਾਜਿਆਂ ਦਾ ਇਤਿਹਾਸ ਪੜ੍ਹ ਲਿਓ, ਤੁਹਾਨੂੰ ਇਸ ਗੱਲ ਦੀ ਜਾਣਕਾਰੀ ਮਿਲੇਗੀ। ਜਿਹੜਾ ਇਹ ਗੁਰੂ ਪਦ ਕਿੱਥੋਂ ਸ਼ੁਰੂ ਹੋਇਆ? ਇਹ ਸ਼ੁਰੂ ਹੋਇਆ ਬਾਬਾ ਸਾਹਿਬ ਸਿੰਘ ਦੀ ਬੇਦੀ ਉਹਨਾਂ ਸਾਹਿਬ ਵਾਲਿਆਂ ਤੋਂ। ਬਾਬਾ ਸਾਹਿਬ ਸਿੰਘ ਦੀ ਬੇਦੀ ਦੇ ਵਰਦਾਨ ਦੇ ਨਾਲ ਮਹਾਰਾਜਾ ਰਣਜੀਤ ਸਿੰਘ ਨੇ ਖਾਲਸਾ ਰਾਜ ਕਾਇਮ ਕੀਤਾ। ਬਾਬਾ ਸਾਹਿਬ ਸਿੰਘ ਜੀ ਨੂੰ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਦੇ ਵਿੱਚ ਉਹ ਮੁਰਾਤਬਾ ਜਾਂ ਉਹ ਮੁਕਾਮ ਹਾਸਲ ਸੀ ਜਿਹੜਾ ਆਮ ਰਾਜ ਦਰਬਾਰਾਂ ਦੇ ਵਿੱਚ ਰਾਜਗੁਰੂਆਂ ਨੂੰ ਪ੍ਰਾਪਤ ਹੁੰਦਾ। ਇਸ ਕਰਕੇ ਪੁਰਾਣੀਆਂ ਰਵਾਇਤਾਂ ਦੇ ਅਨੁਸਾਰ ਉਹਨਾਂ ਦੇ ਨਾਮ ਨਾਲ ਗੁਰੂ ਪਦ ਜੋੜ ਦਿੱਤਾ ਗਿਆ। ਉਹ ਆਪਣੇ ਆਪ ਨੂੰ ਗੁਰੂ ਨਹੀਂ ਸਨ ਕਹਾਉਂਦੇ। ਇਹੋ ਹੀ ਮੁਰਾਤਬਾ ਉਹਨਾਂ ਤੋਂ ਬਾਅਦ ਬਾਬਾ ਵੀਰ ਸਿੰਘ ਜੀ ਨੂੰ ਪ੍ਰਾਪਤ ਹੋਇਆ। ਬਾਬਾ ਵੀਰ ਸਿੰਘ ਜੀ ਤੋਂ ਬਾਅਦ ਬਾਬਾ ਮਹਾਰਾਜ ਸਿੰਘ ਜੀ ਨੂੰ ਪ੍ਰਾਪਤ ਹੋਇਆ। ਪਰ ਇਹਨਾਂ ਨੇ ਆਪਣੇ ਆਪ ਨੂੰ ਗੁਰੂ ਨਹੀਂ ਕਹਾਇਆ। ਪਰ ਗੱਲ ਉੱਥੇ ਕਿ ਜਾ ਕੇ ਉਹਨੇ ਕੁ ਸਮੇਂ, ਉਹਨੇ ਕੁ ਦਾਇਰੇ ਦੇ ਅੰਦਰ ਦੀ ਸੀਮਤ ਰਹੀ। ਜਿੰਨੀ ਦੇਰ ਖਾਲਸਾ ਸਲਤਨਤ, ਖਾਲਸਾ ਰਾਜ ਰਿਹਾ, ਉਨੀ ਦੇਰ ਤੱਕ ਇਸ ਸੰਪਰਦਾਇ ਦੇ ਮਹਾਂਪੁਰਖਾਂ ਨੂੰ ਉਸ ਰਾਜ ਦੇ ਵਿੱਚ ਰਾਜਗੁਰੂ ਹੋਣ ਦਾ ਮਾਣ ਪ੍ਰਾਪਤ ਸੀ। ਇਸ ਕਰਕੇ ਉਹਨਾਂ ਦੇ ਨਾਮ ਦੇ ਨਾਲ ਇਹ ਬਦੋ ਬਦੀ ਗੁਰੂ ਪਦ ਜੋੜ ਦਿੱਤਾ ਗਿਆ। ਹੁਣ ਆਮ ਪ੍ਰਜਾ ਨੂੰ ਕਈ ਵਾਰ ਇਹਨਾਂ ਗੱਲਾਂ ਦੀ ਜਾਣਕਾਰੀ ਨਹੀਂ ਹੁੰਦੀ, ਜਾਂ ਇਤਨੀ ਉਹਨਾਂ ਨੂੰ ਅਵੇਅਰਨੈਸ ਨਹੀਂ ਹੁੰਦੀ, ਕਿਉਂਕਿ ਕਈ ਗੱਲਾਂ 'ਤੇ ਆਪਾਂ ਅੱਜ ਵੀ ਮਹਿਸੂਸ ਕਰਦੇ ਹਾਂ ਵੀ ਆਪਾਂ ਅੱਜ ਬਹੁਤ ਪਿੱਛੇ ਹਾਂ। ਅਜੇ ਸਾਨੂੰ ਵੀ ਅਵੇਅਰਨੈਸ ਦੀ ਜ਼ਰੂਰਤ ਹੈ। ਉਦੋਂ ਤੇ ਕਿਹੋ ਜਿਹਾ ਵਕਤ ਸੀ। ਗੈਰ ਮੈਂ ਬੇਨਤੀ ਤਾਂ ਕਰ ਰਿਹਾ, ਉਹਨਾਂ ਮਹਾਂਪੁਰਖਾਂ ਨੇ ਨਾ ਆਪਣੇ ਆਪ ਨੂੰ ਗੁਰੂ ਕਹਾਉਣਾ ਪਸੰਦ ਕੀਤਾ, ਨਾ ਕਹਾਇਆ। ਉਹਨਾਂ ਦੇ ਨਾਮ ਦੇ ਨਾਲ ਗੁਰੂ ਪਦ ਜੁੜ ਗਿਆ। ਪ੍ਰਜਾ ਨੇ ਵੀ ਉਹਨਾਂ ਨੂੰ ਗੁਰੂ ਕਹਿਣਾ ਸ਼ੁਰੂ ਕਰ ਦਿੱਤਾ। ਜਿਹੜੇ ਰਾਜੇ ਦੇ ਵਜ਼ੀਰ ਅਹਿਲਕਾਰ ਸਨ, ਉਸਦੀਆਂ ਰਾਣੀਆਂ ਜਾਂ ਉਸਦਾ ਬਾਕੀ ਜਿਤਨਾ ਵੀ ਕੁਟੰਬ, ਸਾਰਿਆਂ ਨੇ ਉਹਨਾਂ ਨੂੰ ਗੁਰੂ ਕਹਿ ਕੇ ਮੁਖਾਤਬ ਹੋਣਾ ਸ਼ੁਰੂ ਕਰ ਦਿੱਤਾ। ਜਿਹੜੇ ਉਸ ਵੇਲੇ ਦੇ ਇਤਿਹਾਸਕਾਰ ਸਨ, ਉਹਨਾਂ ਨੇ ਉਸੇ ਤਰ੍ਹਾਂ ਲਿਖਿਆ। ਜਦੋਂ ਬਾਬਾ ਮਹਾਰਾਜ ਸਿੰਘ ਨੂੰ ਅੰਗਰੇਜ਼ ਹਕੂਮਤ ਨੇ ਗ੍ਰਿਫਤਾਰ ਕੀਤਾ, ਉਹਨਾਂ ਨੇ ਵੀ ਜਿਹੜੇ ਉਹਨਾਂ ਦੇ ਸਰਕਾਰੀ ਦਸਤਾਵੇਜ਼, ਡਾਕੂਮੈਂਟਸ, ਉਹ ਵੀ ਤੁਸੀਂ ਪੜ੍ਹ ਸਕਦੇ ਹੋ। ਉਹਦੇ ਵਿੱਚ ਵੀ ਉਸੇ ਤਰ੍ਹਾਂ ਸੁਣਾ ਕੇ ਉਹਨਾਂ ਨੇ ਬਾਬਾ ਮਹਾਰਾਜ ਸਿੰਘ ਨੂੰ ਗੁਰੂ ਕਰਕੇ ਲਿਖਿਆ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਤਾਂ ਕੀਤੀ ਹੈ ਵੀ ਇਸ ਗੱਲ ਨੂੰ ਤੁਸੀਂ ਨਜ਼ਰਅੰਦਾਜ਼ ਕਰਦੇ ਹੋ। ਬਾਕੀ ਜਿਹੜੇ ਉਹ ਇਤਿਹਾਸ ਦੇ ਵਾਕਿਆਤ ਨੇ,
ਇਤਿਹਾਸ ਦੀਆਂ ਘਟਨਾਵਾਂ ਨੇ। ਔਰ ਜਿਹੜੀ ਉਹਨਾਂ ਮਹਾਂਪੁਰਖਾਂ ਨੇ ਸਿੱਖ ਜਗਤ ਦੀ ਸੇਵਾ ਕੀਤੀ, ਜਿਵੇਂ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਮਹਾਰਾਜਾ ਰਣਜੀਤ ਸਿੰਘ ਨੇ ਖਾਲਸਾ ਰਾਜ ਕਾਇਮ ਕੀਤਾ। ਮੈਂ ਇੱਕ ਅਰਜ਼ ਕਰਦੇ ਹਾਂ, ਇਹ ਸਾਡੇ ਸੰਪਰਦਾਇ ਦੇ ਬਾਬਾ ਸਾਹਿਬ ਸਿੰਘ ਦੀ ਬੇਦੀ ਉਹਨਾਂ ਸਾਹਿਬ ਵਾਲੇ ਨਾ ਹੁੰਦੇ, ਮਹਾਰਾਜਾ ਰਣਜੀਤ ਸਿੰਘ ਦਾ ਤਾਂ ਬਚਪਨ ਦੇ ਵਿੱਚ ਹੀ ਉਹਦੇ ਸ਼ਰੀਕਾਂ ਨੇ ਭੋਗ ਪਾ ਦੇਣਾ ਸੀ। ਉਹਦਾ ਪਿਤਾ ਸਰਦਾਰ ਮਹਾਂ ਸਿੰਘ ਜਦੋਂ ਉਹਦਾ ਅਕਾਲ ਚਲਾਣਾ ਹੋਇਆ ਔਰ ਉਹਦੇ ਭੋਗ ਤੇ ਗਏ ਬਾਬਾ ਸਾਹਿਬ ਸਿੰਘ ਦੀ ਬੇਦੀ ਉਹਨਾਂ ਸਾਹਿਬ ਵਾਲੇ, ਜਿਹੜੇ ਕਿਉਂਕਿ ਉਦੋਂ ਆਪਾ ਧਾਪੀ ਤੇ ਚੱਲ ਹੀ ਰਹੀ ਸੀ, ਜਿਹੜੇ ਸ਼ਰੀਕ ਸਨ ਸਰਦਾਰ ਮਹਾਂ ਸਿੰਘ ਦੇ, ਉਹਨਾਂ ਨੇ ਵਿਉਂਤ ਇਹ ਬਣਾਈ ਵੀ ਮਹਾਂ ਸਿੰਘ ਤੇ ਤੁਰ ਗਿਆ, ਇਹਦਾ ਇੱਕ ਬੱਚਾ ਹੈ, ਇੱਕ ਅੱਖੋਂ ਕਾਣਾ ਹੈ, ਵੀ ਲੱਗਦਾ ਤਾਂ ਕਾਣੇ ਦਾ ਕੰਡਾ ਵੀ ਕੱਢ ਦਈਏ, ਸਾਡਾ ਰਸਤਾ ਸਾਫ਼ ਹੋ ਜਾਏਗਾ। ਮਹਾਰਾਜਾ ਰਣਜੀਤ ਸਿੰਘ ਦੀ ਮਾਤਾ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਿਆ, ਉਹ ਆਪਣੇ ਬੱਚੇ ਨੂੰ ਲੈ ਕੇ ਬਾਬਾ ਸਾਹਿਬ ਸਿੰਘ ਜੀ ਦੇ ਪਾਸ ਚਲੀ ਗਈ। ਮਹਾਰਾਜ, ਮੇਰਾ ਬੇਟਾ ਤੁਹਾਡੇ ਹਵਾਲੇ ਹੈ, ਹੁਣ ਇਹ ਤੁਹਾਡੀ ਸ਼ਰਨ ਆ ਗਿਆ ਹੈ, ਸਾਡੇ ਸ਼ਰੀਕ ਤੇ ਇਹਨੂੰ ਮਾਰਨ ਦੀਆਂ ਵਿਉਂਤਾਂ ਬਣਾ ਰਹੇ ਨੇ, ਉਹ ਕਹਿੰਦੇ ਨੇ ਕਾਣੇ ਦਾ ਕੰਡਾ ਕੱਢ ਦਈਏ, ਸਾਡਾ ਰਸਤਾ ਸਾਫ਼ ਹੋ ਜਾਏਗਾ। ਬਾਬਾ ਸਾਹਿਬ ਸਿੰਘ ਜੀ ਮਹਾਰਾਜ ਬੇਦੀ ਉਹਨਾਂ ਸਾਹਿਬ ਵਾਲੇ ਕਹਿਣ ਲੱਗੇ ਵੀ ਜਿਹੜੇ ਟਿਕਾਣੇ ਦਾ ਕੰਡਾ ਕੱਢਣ ਲੱਗੇ ਨੇ ਨਾ, ਇਹ ਟਿਕਾਣੇ ਨੇ ਇੱਕ ਇੱਕ ਕਰਕੇ ਉਹ ਸਾਰੇ ਹੀ ਕੰਡੇ ਚੁੱਕ ਦੇਣੇ ਨੇ। ਉਹ ਸਾਰ ਸਿੰਘ ਤੇ ਵਰਦਾਨ ਸੀ ਬਾਬਾ ਸਾਹਿਬ ਸਿੰਘ ਦੀ ਬੇਦੀ ਦਾ ਉਸ ਬੱਚੇ ਨੂੰ, ਉਸ ਬਾਲਕ ਨੂੰ। ਜਦੋਂ ਇਹ ਵੀ ਪਹੁੰਚ ਗਏ ਮਹਾਂਪੁਰਖਾਂ ਦੇ ਚਰਨਾਂ ਦੇ ਵਿੱਚ, ਕਹਿਣ ਲੱਗੇ ਬਾਬਾ ਜੀ ਇੱਥੇ ਬੱਚਾ ਤੁਹਾਡੇ ਪਾਸ ਆਇਆ, ਕੱਖੋਂ ਕਾਣਾ ਨੂੰ ਸਾਡੇ ਹਵਾਲੇ ਕਰ ਦਿਓ। ਕਹਿਣ ਲੱਗੇ ਭਾਈ ਉਹਨੇ ਕੀ ਗੁਨਾਹ ਕਰ ਦਿੱਤਾ ਹੈ? ਕਹਿਣ ਲੱਗੇ ਬਾਬਾ ਜੀ ਗੁਨਾਹ ਕੋਈ ਨਹੀਂ ਕੀਤਾ, ਇਹ ਰਾਜਨੀਤੀ ਦੀਆਂ ਗੱਲਾਂ ਨੇ, ਤੁਹਾਨੂੰ ਬਾਬਿਆਂ ਨੂੰ ਨਹੀਂ ਪਤਾ ਹੁੰਦਾ। ਬਾਬਾ ਸਾਹਿਬ ਸਿੰਘ ਜੀ ਕਹਿਣ ਲੱਗੇ ਵੀ ਦੱਸੋ ਤੇ ਸਹੀ ਗੱਲ, ਕਾਰਨ ਕੀ ਹੈ? ਕਿ ਵਿਚਾਰਾ ਯਤੀਮ ਹੋ ਗਿਆ, ਤੁਹਾਡਾ ਤੇ ਫਰਜ਼ ਬਣਦਾ ਹੈ ਵੀ ਤੁਸੀਂ ਉਸ ਨੂੰ ਆਪਣੇ ਵੱਲੋਂ ਸਪੋਰਟ ਦਿਓ। ਨਹੀਂ ਬਾਬਾ ਜੀ ਤੁਹਾਨੂੰ ਨਹੀਂ ਇਹਨਾਂ ਗੱਲਾਂ ਦਾ ਪਤਾ, ਅੱਜ ਲੱਗਦੇ ਹੱਥ ਮਾਂ ਸਿੰਘ ਤੇ ਤੁਰ ਗਿਆ, ਇਹਦਾ ਵੀ ਕੀਰਤਨ ਸੋਹਲਾ ਪੜ੍ਹ ਦਈਏ। ਉਹ ਸਾਰ ਸੰਗਤ ਰਣਜੀਤ ਸਿੰਘ ਮਹਾਂਪੁਰਖਾਂ ਦੇ ਪਲੰਘੇ ਹੇਠ ਲੁਕਿਆ ਬੈਠਾ ਸੀ। ਬਾਬਾ ਸਾਹਿਬ ਸਿੰਘ ਜੀ ਨੇ ਵੀ ਫਿਰ ਬੜੀ ਧੜੱਲੇਦਾਰੀ ਦੇ ਨਾਲ ਕਿਹਾ, ਇਹ ਵਿਚਾਰਾ ਡਰਦਾ ਪਲੰਘੇ ਦੇ ਹੇਠਾਂ ਨੂੰ ਵੜ ਰਿਹਾ ਹੈ। ਔਰ ਉਸ ਗ੍ਰੰਥ ਦੇ ਵਿੱਚ ਵੀਰ ਮਰਗੇਸ਼ ਦੇ ਵਿੱਚ ਲਿਖਿਆ ਹੈ ਕਿ ਇਸ ਨੂੰ ਫਿਰ ਬਾਬਾ ਸਾਹਿਬ ਸਿੰਘ ਜੀ ਨੇ ਜੂੜੇ ਤੋਂ ਫੜ ਕੇ ਖਿੱਚਿਆ ਡਰਦੇ ਨੂੰ, ਕਿਉਂਕਿ ਬਾਹਰ ਨਹੀਂ ਸੀ ਨਿਕਲ ਰਿਹਾ। ਇਹਨੂੰ ਘੜੀਸ ਕੇ ਕੱਢਿਆ ਆਪਣੇ ਪਲੰਘੇ ਦੇ ਹੇਠੋਂ ਔਰ ਲਲਕਾਰ ਕੇ ਕਹਿਣ ਲੱਗੇ ਵੀ ਆਓ, ਜਿਹੜਾ ਇਸ ਕਾਣੇ ਦਾ ਕੰਡਾ ਕੱਢਣ ਵਾਸਤੇ ਆਇਆ ਹੈ ਉਹ ਪਹਿਲਾਂ ਸਾਡੇ ਨਾਲ ਦੋ ਹੱਥ ਕਰੇ। ਉਹ ਸਾਰ ਸੰਗਤ ਇੱਕਦਮ ਸਾਰੇ ਹੀ ਤਰਬ ਕੇ ਬੈਠ ਗਏ। ਬਾਬਾ ਸਾਹਿਬ ਸਿੰਘ ਜੀ ਨੇ ਫਿਰ ਉਹਨਾਂ ਨੂੰ ਮੁਖਾਤਬ ਹੋ ਕੇ ਇਹ ਵਚਨ ਕੀਤਾ ਵੀ ਯਾਦ ਰੱਖੋ, ਜਿਹਨੂੰ ਤੁਸੀਂ ਕਾਣਾ ਕਹਿ ਰਹੇ ਹੋ ਨਾ, ਇਹਦਾ ਅੱਜ ਕੰਡਾ ਕੱਢਣਾ ਹੈ, ਇਹਨੇ ਤੁਹਾਡੇ ਸਾਰੇ ਕੰਡੇ ਚੁੱਕ ਦੇਣੇ ਨੇ। ਅਸੀਂ ਸਾਰੇ ਗਹਿਣੇ ਘੜ ਕੇ ਇੱਕ ਹੰਸ ਬਣਾਇਆ ਹੈ ਸਿੱਖ ਕੌਮ ਵਾਸਤੇ। ਸਾਰੀ ਸੰਗਤ ਉਹਨਾਂ ਮਹਾਂਪੁਰਖਾਂ ਦੀ ਬਖਸ਼ਿਸ਼ ਕਹਿ ਲਓ ਜਾਂ ਫਿਰ ਉਹਨਾਂ ਦਾ ਵਰਦਾਨ ਕਹਿ ਲਓ। ਉਹਨਾਂ ਦੇ ਵਰਦਾਨ ਦੇ ਨਾਲ ਹੀ ਫਿਰ ਮਹਾਰਾਜਾ ਰਣਜੀਤ ਸਿੰਘ ਨੇ ਖਾਲਸਾ ਰਾਜ ਕਾਇਮ ਕੀਤਾ। ਔਰ ਜੇ ਬਾਬਾ ਸਾਹਿਬ ਸਿੰਘ ਜੀ ਉਸ ਬੱਚੇ ਦੀ ਬਾਂਹ ਨਾ ਫੜਦੇ ਫਿਰ ਸ਼ਾਇਦ ਸਾਡਾ ਖਾਲਸਾ ਰਾਜ ਦਾ ਸੁਪਨਾ ਅਧੂਰਾ ਹੀ ਰਹਿ ਜਾਣਾ ਸੀ। ਯਾਰ ਕਹਿਣ ਤੋਂ ਭਾਵ ਇਸ ਸੰਪਰਦਾਇ ਦੇ ਮਹਾਂਪੁਰਖਾਂ ਦੀ ਇਸ ਖੇਤਰ ਦੇ ਵਿੱਚ ਵੀ ਸੇਵਾ ਹੈ। ਫਿਰ ਹਿੰਦੁਸਤਾਨ ਨੂੰ ਗੁਲਾਮੀ ਤੋਂ ਛੁਟਕਾਰਾ ਦਿਵਾਉਣ ਵਾਸਤੇ ਬਾਬਾ ਮਹਾਰਾਜ ਸਿੰਘ ਜੀ ਨੇ ਕਿਤਨੀ ਵੱਡੀ ਕੁਰਬਾਨੀ ਕੀਤੀ। ਅੱਜ ਜਿਹੜੇ ਦਾਅਵੇ ਕਰਦੇ ਨੇ ਨਾ ਵੀ ਅਸੀਂ ਹਿੰਦੁਸਤਾਨ ਨੂੰ ਆਜ਼ਾਦੀ ਦਿਵਾਈ ਹੈ, ਉਦੋਂ ਜੰਮੇ ਵੀ ਨਹੀਂ ਸਨ ਜਦੋਂ ਬਾਬਾ ਮਹਾਰਾਜ ਸਿੰਘ ਜੀ ਅੰਗਰੇਜ਼ ਹਕੂਮਤ ਦੇ ਨਾਲ ਲੜਦੇ ਹੋਏ ਗ੍ਰਿਫਤਾਰ ਹੋ ਕੇ ਸਿੰਗਾਪੁਰ ਦੀ ਜੇਲ੍ਹ ਦੇ ਵਿੱਚ ਤੁਸੀਂ ਇਹ ਕੱਟ ਰਹੇ ਸਨ। ਵੱਡਾ ਭਾਰੀ ਇਨਸਾਫ ਕੀਤਾ ਹਿੰਦੁਸਤਾਨ ਦੇ ਇਤਿਹਾਸਕਾਰਾਂ ਨੇ, ਇਤਿਹਾਸ ਦੇ ਨਾਲ, ਸੱਚਾਈ ਦੇ ਨਾਲ ਔਰ ਬਾਬਾ ਮਹਾਰਾਜ ਸਿੰਘ ਜੀ ਦੀ ਕੁਰਬਾਨੀ ਦੇ ਨਾਲ। ਬਹੁਤ ਵੱਡੀ ਸੇਵਾ
ਸਮੇਂ ਜਿਹੋ ਜਿਹੀ ਵੀ ਜ਼ਰੂਰਤ ਸਮਝੀ ਜਾਏ, ਜਿਹੋ ਜਿਹੀ ਜ਼ਰੂਰਤ ਸੀ ਪੰਥ ਨੂੰ, ਕੌਮ ਨੂੰ, ਇਸ ਸੰਪਰਦਾਇ ਦੇ ਮਹਾਂਪੁਰਖ ਕਰਦੇ ਰਹੇ। ਪਰ ਵੱਡੀ ਸੇਵਾ ਔਰ ਮੁੱਖ ਸੇਵਾ ਇੱਕ ਤਾਂ ਗੁਰੂ ਕੇ ਨਿਮਿਤ ਲੰਗਰ ਚਲਾਉਣ ਦੀ, ਔਰ ਇੱਕ ਗੁਰਬਾਣੀ ਦਾ, ਗੁਰਮਤਿ ਦਾ ਪ੍ਰਚਾਰ ਕਰਨ ਦੀ, ਖੰਡੇ ਬੈਠੇ ਦਾ ਅੰਮ੍ਰਿਤ ਛਕਾਉਣ ਦੀ ਸੰਗਤਾਂ ਨੂੰ ਪ੍ਰੇਰਨਾ ਦੇ ਕੇ ਇਹ ਸੇਵਾਵਾਂ ਸਾਡੀ ਸੰਪਰਦਾਇ ਦੇ ਮਹਾਂਪੁਰਖਾਂ ਨੇ ਕੀਤੀਆਂ। ਬਾਬਾ ਰਾਮ ਸਿੰਘ ਜੀ ਵਿਰਗਤ ਨਰੰਗਾਬਾਦ ਵਾਲੇ, ਕਿਉਂਕਿ ਖਾਲਸਾ ਰਾਜ ਉਹ ਅੰਗਰੇਜ਼ ਨੇ ਆਪਣੇ ਜਿਹੜਾ ਉਹਨਾਂ ਦਾ ਦਿੱਲੀ ਦੀ ਹਕੂਮਤ ਵਾਲਾ ਰਾਜ ਸੀ, ਈਸਟ ਇੰਡੀਆ ਕੰਪਨੀ ਤੋਂ ਸ਼ੁਰੂ ਹੋਇਆ, ਜਿਹਨੂੰ ਆਪਾਂ ਬ੍ਰਿਟਿਸ਼ ਰਾਜ ਕਰਕੇ ਜਾਣਦੇ ਹਾਂ। ਮਰਜ਼ ਕਰ ਲਿਆ ਪੰਜਾਬ ਨੂੰ ਉਹਨਾਂ ਨੇ ਆਪਣੇ ਵਿੱਚ, ਫਿਰ ਉਹ ਖਾਲਸਾ ਦਰਬਾਰ ਵਾਲੀ ਗੱਲ ਹੀ ਨਾ ਰਹੀ। ਉਸ ਤੋਂ ਬਾਅਦ ਜਿਹੜਾ ਇਸ ਸੰਪਰਦਾਇ ਦੇ ਮਹਾਂਪੁਰਖਾਂ ਦੇ ਨਾਮ ਨਾਲ ਗੁਰੂ ਪਦ ਲੱਗਿਆ, ਜੋੜ ਦਿੱਤਾ ਜਾਂਦਾ ਸੀ, ਉਹ ਪਦ ਵੀ ਲੈ ਗਿਆ। ਉਸ ਤੋਂ ਬਾਅਦ ਦੇ ਮਹਾਂਪੁਰਖ ਬਾਬਾ ਰਾਮ ਸਿੰਘ ਜੀ ਜਿਹੜੇ ਵਿਰਾਗਤ ਸਨ, ਥਾਂ ਤੇ ਵਿਚਰ ਕੇ, ਉਹਨਾਂ ਨੇ ਕੋਈ ਆਪਣਾ ਡੇਰਾ ਨਹੀਂ ਸੀ ਬਣਾਇਆ ਪੱਕਾ, ਕਿਉਂਕਿ ਬਾਬਾ ਮਹਾਰਾਜ ਸਿੰਘ ਦੇ ਨਾਲ ਰਹਿ ਕੇ ਉਹਨਾਂ ਨੇ ਉਹਨਾਂ ਦਾ ਸਹਿਯੋਗ ਕੀਤਾ। ਇਸ ਕਰਕੇ ਉਹਨਾਂ ਦੇ ਵਾਰੰਟ ਇਸ਼ੂ ਹੋਏ ਸਨ, ਉਹਨਾਂ ਦੀ ਗ੍ਰਿਫਤਾਰੀ ਵਾਸਤੇ ਇਨਾਮ ਰੱਖਿਆ ਹੋਇਆ ਸੀ। ਇਸ ਕਰਕੇ ਉਹਨਾਂ ਨੂੰ ਕੋਈ ਆਪਣਾ ਪੱਕਾ ਠਿਕਾਣਾ ਤੇ ਭਾਵੇਂ ਨਹੀਂ ਬਣਾਇਆ, ਪਰ ਵਿਚਰ ਕੇ ਉਹ ਗੁਰਮਤਿ ਦਾ ਪ੍ਰਚਾਰ ਕਰਦੇ ਰਹੇ। ਸੰਤ ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਵਾਲੇ, ਜਿਨ੍ਹਾਂ ਨੇ ਹੋਤੀ ਮਰਦਾਨ ਨੂੰ ਉਸ ਪੋਠੋਹਾਰ ਦੇ ਇਲਾਕੇ ਦੇ ਵਿੱਚ ਗੁਰਮਤਿ ਦਾ ਬਹੁਤ ਵੱਡਾ ਕੇਂਦਰ ਸਥਾਪਿਤ ਕਰ ਦਿੱਤਾ, ਜਿੱਥੇ ਖੂੰਖਾਰ ਬੁੱਧੀਆਂ ਵਾਲੇ ਪਠਾਨ ਰਹਿੰਦੇ ਸਨ। ਉਸ ਇਲਾਕੇ ਦੇ ਵਿੱਚ ਵੀ ਆਪ ਨੇ ਇਹ ਸਿੱਖੀ ਨੂੰ ਬਰਕਰਾਰ ਰੱਖਿਆ। ਸੰਤ ਬਾਬਾ ਤਰ ਸਿੰਘ ਜੀ ਰੇਰੂ ਸਾਹਿਬ ਵਾਲੇ ਮਹਾਂਪੁਰਖ, ਅੱਗੇ ਫਿਰ ਉਹਨਾਂ ਤੋਂ ਵਰਸਾਏ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਔਰ ਸੰਤ ਬਾਬਾ ਕਿਸ਼ਨ ਸਿੰਘ ਜੀ ਮਹਾਰਾਜ, ਜਿਨ੍ਹਾਂ ਦੀ ਬਰਸੀ, ਜਿਨ੍ਹਾਂ ਦੀ ਸਾਲਾਨਾ ਯਾਦ ਆਪ ਸਾਰੇ ਗੁਰਮੁਖ ਮਾਈ ਭਾਈ ਰਲ ਕੇ ਬੜੀ ਸ਼ਰਧਾ ਔਰ ਬੜੇ ਸਤਿਕਾਰ ਦੇ ਨਾਲ ਮਨਾ ਰਹੇ ਹੋ। ਸੋ ਮੈਂ ਇਸ ਤੋਂ ਜ਼ਿਆਦਾ ਇੰਨੇ ਨਿਯਤ ਸਮੇਂ ਦੇ ਵਿੱਚ ਤੁਹਾਡੇ ਅੱਗੇ ਬਿਆਨ ਨਹੀਂ ਕਰ ਸਕਦਾ। ਇਸ ਕਰਕੇ ਮੇਰੀ ਤਾਂ ਇਹ ਇੱਛਾ ਸੀ ਵੀ ਤੁਹਾਡਾ ਕਿਸੇ ਦਾ ਕੋਈ ਕੁਐਸਚਨ ਹੁੰਦਾ ਨਾ ਇਸ ਸੰਪਰਦਾਇ ਦੇ ਮਹਾਂਪੁਰਖਾਂ ਜਾਂ ਇਸ ਸੰਪਰਦਾਇ ਦੀਆਂ ਸੇਵਾਵਾਂ ਦੀ ਬਾਬਤ, ਫਿਰ ਮੇਰੇ ਵਾਸਤੇ ਆਸਾਨ ਰਹਿ ਜਾਣਾ। ਇਹ ਕੁਐਸਚਨ ਬੋਲਿਆ ਫਿਰ ਜਿਹੜਾ ਤੁਸੀਂ ਕਹਿ ਰਹੇ ਹੋ, ਇਹਨਾਂ ਨੇ ਕੀਤਾ ਸੀ, ਇਹ ਕੁਐਸਚਨ ਕੀਤਾ ਹੋਇਆ ਸੀ। ਇਸ ਜੋ ਵੀ ਹੋਵੇ, ਚਲੋ ਪਹਿਲਾਂ ਕੀਤਾ, ਜੇ ਤਾਂ ਤੁਹਾਡੀ ਤਸੱਲੀ ਹੋਗੀ ਤਾਂ ਦੱਸੋ, ਜੇ ਅਜੇ ਵੀ ਕੋਈ ਕਸਰ ਹੈ ਮੈਂ ਆਪਣੀ ਵੱਲੋਂ ਕੋਸ਼ਿਸ਼ ਕਰ ਲੈਂਦਾ। ਹਾਂਜੀ ਰੀਨੀ ਹਾਜ਼ਰੀ ਪ੍ਰਵਾਨ ਕਰਨੀ, ਨਾਜ਼ੁਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਉਹ ਵੀਰ ਮਿਰਗੇਸ਼ ਮੈਂ ਬੇਨਤੀ ਕਰਦਾ ਵੀ ਜ਼ਰੂਰ ਪੜ੍ਹਿਓ। ਇੱਕ ਤਤਸਾਰ ਵੀਰ ਮਿਰਗੇਸ਼ ਨਾਮ ਦਾ ਗ੍ਰੰਥ ਗਿਆਨੀ ਈਸ਼ਰ ਸਿੰਘ ਜੀ ਨਾਰਾ ਨੇ ਲਿਖਿਆ ਹੈ। ਉਹ ਸਾਰਾ ਵੀਰ ਮਿਰਗੇਸ਼ ਪੜ੍ਹਨ ਦੀ ਜ਼ਰੂਰਤ ਨਹੀਂ, ਉਹਦੀ ਸਮਰੀ ਹੈ, ਉਹ ਹੀ ਪੜ੍ਹ ਲਿਓ, ਤੁਹਾਡੀ ਤਸੱਲੀ ਹੋ ਜਾਏਗੀ।